निर्वैर अकाल मूर्त अजूनी साहब भंग राग बाणी भगतां की। कबीर जीओ, नाम दियो जीओ, रविदास जीओ, आसा श्री कबीर जीओ। गुर चरण लाग हम बिन बता, पूछत कह जी उपाया। कवन काज जग उपजे बिन से, कहो मोहे समझाया। गुर चरण लाग हम बिन बता। मैं पहला कबीर वाला फेरदा, असल धर्म का विशा की है? ये धर्म का विशा जरा राहुल दसिया, इस विषय की कोई गल नहीं करता, इस विषय से कोई सारे धर्म चुप ब्लैकमेलिंग कर रहे हैं। असल विषय ही धर्म का है। गुरचरण लाग हम बिरमता, मैं बेनती की गुरचरणा के नाल लग के गुरु को जाके भी मैं ये दसो, ये जीव जो पैदा किया क्यों पैदा किया, की कारण पैदा होने की लोड़ सी, जन्म लैण साड़ी जन्म लैण की लोड़ की सी, संसार पैदा करन की लोड़ की सी, ये सवाल है। यदा जवाब देना धर्म ने, सारे धर्म चुप ने। होर होर देर लै जी माड़ा फट जी नाम, वह लै लिया वह लै लिया, दर्शन कराते, ऐसा झमेला पाया ना लोगों ने। असल मुद्दा धर्म का किसी ज्ञान नहीं, धर्म का मुद्दा खड़ा किया कबीर ने, आ धर्म ये मुद्दे से दसो कि धर्म खरा उतरता, कोई नहीं जवाब दे रहा। गुरमत इस धर्म के जवाब दे रही है, गुरमत सिर्फ इन्होंने गलों का जवाब दे रही है, बाकी धर्म सिर्फ चुप है। कहानियां साखियां झमेले आ कुछ है धर्म, उ दुकानदारियां हम बनाई फिरते हैं, संत पखंड 300 साल गुरु के नाल अमृत नाल जोड़ो जी, दस्तार मुकाबले जी, फलाने जी, केस रखाओ जी, नशे सब बकवास। मुद्दा ही नहीं है धर्म का, है धर्म का मुद्दा केवल है, खुद नहीं पता उन्होंने लोगों को, खुद धार्मिक नहीं है जो रौला पाते हैं। हाँ बिजनेसमैन ने धर्म के नाम से मशहूरी करते हैं, अपनी रोटी खाते हैं, ऐश करते धर्म के नाम, धंधा बनाया है। धर्म का ज्ञान किसी को नहीं, ना उन्होंने मुद्दा भी नहीं धर्म है, सब बकवास है। वो कहना मैं तो जाके उस सतगुरु दे अगे ये बेनती की, मैनू तो यह दसो सिर्फ ये जो जीव पैदा किया है ये क्यों पैदा किया, कारण की कारण है कि जग उपजे बिन से, कबर काज जग उपजे बिन से, की लोड़ है जग की पैदा होने की मरण की। उस परमेश्वर ने एडा बड़ा पैदा करके संसार अपने आप विपता छिड़ी पी है, सबकी चिंता अपने उपर लई हुई है, की लोड़ पई सी उन्हों, अगर क्यों यह सारा सिस्टम खड़ा किया, लोड़ की सी इस गल, ये सारा सवाल का जवाब है। एक हस्पताल असं बनाने बहुत बड़ा, क्यों बनाने, उसके पिछे कोई कारण है, बहुत सारे मरीज ने, कोई बीमारियां ने, वो ठीक करने की लोड़ है, उसकी इवें संसार की भी कोई लोड़ है, की लोड़ है, की लोड़ है, ट्यूबवैल लाने, खेती करते, ट्रैक्टर बनाने, की लोड़ है, भुख लगती है आदमी, अन्न चाहिए ना, खाण पीन चाहिए, सब्जियां चाहिए ने, फल फ्रूट चाहिए ने, बाग लाने, लोड़ते बिना असं कुछ नहीं करते, इस करके लोड़ते बिना संसार नहीं पैदा किया। वो लोड़ का नहीं जवाब दे रहा कोई, की सानू इस जब सानू उस लोड़ का ही नहीं पता साढ़े जन्म का, फिर असं तो करन की है, करांगे की, आगे भी की करांगे। एक आदमी नौकर रख लिया किसी ने, उन्होंने पता ही नहीं मैंने नौकर क्यों रखे है, काम की करूंगा, की काम करूंगा, जाके मेला बैठ के आ जाया करूंगा, वेला बनाने वास्ते नहीं रखे, वह किस काम रखे उन्होंने,
ਉਹਨੂੰ ਦੱਸਿਆ ਜਾਂਦਾ ਵੀ ਆਹ ਕੰਮ ਹੈ ਭਾਈ ਤੇਰੀ, ਆਹ ਡਿਊਟੀ ਹੈ, ਤਾਂ ਕੁਛ ਕਰਨਾ। ਧਰਮ ਸਾਨੂੰ ਜੇ ਪਰਮੇਸ਼ਰ ਨੇ ਪੈਦਾ ਕੀਤਾ, ਪਰਮੇਸ਼ਰ ਨੇ ਧਰਮ ਬਣਾ ਕੇ ਆਪ ਸਾਨੂੰ ਦੱਸਿਆ ਵੀ ਤੁਸੀਂ ਆਹ ਕਰਨਾ ਸੰਸਾਰ 'ਚ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣਾ ਹੈ ਤੂੰ, ਲਾਹਾ ਨਹੀਂ ਲੈ ਰਿਹਾ ਕੋਈ। ਲਾਹਾ ਹੁੰਦਾ ਕੀ ਹੈ? ਅੰਮ੍ਰਿਤ ਛਕ ਲੈਣਾ, ਪੌਣ ਲੈ ਲੈਣੀ, ਲਾਹਾ ਨਹੀਂ ਹੈ। ਪਾਠ ਕਰਨਾ ਸਵੇਰੇ ਉੱਠ ਕੇ, ਲਾਹਾ ਨਹੀਂ ਹੈ। ਰੋਜ਼ ਗੁਰਦੁਆਰੇ ਜਾਣਾ, ਲਾਹਾ ਨਹੀਂ ਹੈ। ਕਿਉਂਕਿ ਲਾਹਾ ਉਹਨਾਂ ਕੋਲ ਨਹੀਂ ਜਿਹੜੇ ਤੁਹਾਨੂੰ ਉੱਥੇ ਬੈਠੇ ਨੇ ਗੁਰਦੁਆਰੇ 'ਚ, ਉਹ ਨਹੀਂ ਲਾਹਾ ਲੈ ਰਹੇ, ਤੁਸੀਂ ਕਿਵੇਂ ਲੈ ਲਓਗੇ? ਜਿਹੜੇ ਖੁਦ ਲਾਹਾ ਲੈ ਰਹੇ ਨੇ ਉਹਨਾਂ ਕੋਲ ਜਾਓ, ਉੱਥੋਂ ਲਾਹਾ ਤੁਹਾਨੂੰ ਮਿਲੂਗਾ। ਜਿਹੜੇ ਖੁਦ ਹੀ ਨਹੀਂ ਧਰਮ ਦੇ ਵਿੱਚ ਲਾਹਾ ਲੈ ਰਹੇ, ਤੁਸੀਂ ਉਹਨਾਂ ਦੀ ਸੰਗਤ ਕਰਕੇ ਤੁਸੀਂ ਲਾਹਾ ਕੀ ਲੈ ਲਓਗੇ? ਉਹ ਤਾਂ ਖੁਦ ਹੀ ਨਹੀਂ ਲਾਹਾ ਲੈ ਰਹੇ। ਜਿਹਨਾਂ ਦੀ ਖੁਦ ਦੀ ਜੇਬ ਖਾਲੀ ਹੈ ਸਾਰੀ ਜ਼ਿੰਦਗੀ 'ਚ, ਤੁਹਾਡੀ ਜੇਬ ਕਿਵੇਂ ਭਰ ਦੇਣਗੇ ਉਹ? ਜਿਹੜੇ ਕੰਮ 'ਚ ਉਹਨਾਂ ਦੀ ਜੇਬ ਖਾਲੀ ਰਹਿ ਗਈ, ਤੁਹਾਡੀ ਜੇਬ ਉੱਥੋਂ ਕਿਵੇਂ ਭਰੀ ਜਾਊਗੀ? ਅੰਨੇ ਹੋਏ ਨੇ ਬਸ ਤੁਰੀ ਜਾ। ਜਗ ਕੀ ਭੇਡਾ ਚਾਲ ਹੈ, ਚਲਤੇ ਕੇ ਪਾਛੇ ਚਲੇ। ਭੇਡਾ ਚਾਲ ਹੈ, ਕੋਈ ਸਰਸੇ ਵਾਲਾ ਨਾ ਫਿਰਦਾ, ਕੋਈ ਕਿਤੇ ਫਿਰਦਾ, ਕੋਈ ਰਾਜਾ। ਸਿਰਫ਼ ਕੀ ਇਹ ਧੜੇ ਨੇ, ਧੜੇ ਧਰਮ ਨਹੀਂ ਹੈ, ਸਭ ਧੜੇ ਨੇ ਬਣਾਏ ਹੋਏ। ਇਹ ਤਾਂ ਧੜੇ ਨੇ, ਧਰਮ ਥੋੜ੍ਹੀ ਹੈ, ਗਰੁੱਪ ਨੇ ਆਪਣੇ ਆਪਣੇ ਬਣਾਏ। ਗਰੁੱਪਾਂ ਦਾ ਸਿਆਸੀਲਾ ਹੈ, ਸਿਆਸੀਲਾ ਹੈ। ਸੰਸਾਰ ਦੇ ਵਿੱਚ ਉਹਦਾ ਲਾਭ ਹੈ, ਹੋ ਸਕਦਾ, ਪਰ ਜੋ ਲਾਭ ਕੀ ਹੁੰਦਾ? ਲਾਹਾ ਕੀ? ਲਾਹਾ ਉਹ ਹੈ ਜਿਹੜਾ ਮਰਨ ਤੋਂ ਬਾਅਦ ਸਾਡੇ ਨਾਲ ਜਾਵੇ, ਉਹ ਲਾਹਾ। ਜਿਹੜਾ ਇੱਥੇ ਕਮਾਇਆ ਇੱਥੇ ਰਹਿ ਜਾਣਾ, ਲਾਹਾ ਹੈ ਹੀ ਨਹੀਂ। ਇੱਥੇ ਕਮਾਇਆ ਖਾ ਲਿਆ ਹੈ, ਇੱਥੇ ਰਹਿ ਗਿਆ, ਉਹ ਨਹੀਂ ਲਾਹਾ ਹੈ। ਲਾਹਾ ਲੈਣ ਆਇਆ ਨਾ, ਲੈਣ ਦਾ ਮਤਲਬ ਲੈ ਕੇ ਜਾਣਾ, ਜੋ ਉਹੀ ਲਾਹਾ ਨਾ। ਜੋ ਲੈ ਕੇ ਜਾ ਨਹੀਂ ਸਕਦਾ, ਲਾਹਾ ਕਿਵੇਂ? ਪਰ ਅਸੀਂ ਲਾਹਾ ਉਹਨਾਂ ਚੀਜ਼ਾਂ ਨੂੰ ਮੰਨਿਆ ਹੋਇਆ ਡਿਕਸ਼ਨਰੀ ਵਿੱਚ, ਜਿਹੜੀਆਂ ਚੀਜ਼ਾਂ ਅਸੀਂ ਇੱਥੇ ਹੀ ਛੱਡ ਜਾਂਦੇ ਹਾਂ, ਉਹ ਲਾਹਾ ਮੰਨਿਆ ਹੋਇਆ ਅਸੀਂ ਆਪਣੀ ਬੋਲੀ 'ਚ। ਗੁਰਬਾਣੀ ਉਹਨੂੰ ਲਾਹਾ ਨਹੀਂ ਮੰਨਦੀ, ਉਹ ਲਾਹਾ ਨਹੀਂ ਹੈ। ਇੱਥੇ ਆ ਕੇ ਸਾਡੀ ਸੰਸਾਰ ਦੀ ਬੋਲੀ ਔਰ ਗੁਰਬਾਣੀ ਦੀ ਬੋਲੀ ਦਾ ਫਰਕ ਪੈ ਗਿਆ, ਭਾਸ਼ਾ ਦਾ ਫਰਕ ਪੈ ਗਿਆ। ਗੁਰਬਾਣੀ ਨੂੰ ਵਿਦਵਾਨ ਕਿਵੇਂ ਸਮਝਣ? ਜਿਹਨੂੰ ਸੰਸਾਰ ਜੋ ਮੰਨਦਾ, ਗੁਰਬਾਣੀ ਉਹਨੂੰ ਮੰਨਦੀ ਹੋਈ ਨਹੀਂ ਹੈ। ਲਾਹਾ ਨਹੀਂ ਹੈ, ਲਾਹਾ ਉਹ ਹੈ ਜਿਹੜਾ ਅਸੀਂ ਲੈ ਕੇ ਜਾਣਾ ਇੱਥੋਂ। ਜੋ ਲਿਜਾ ਸਕਦੇ ਹੋ ਲਾਹਾ, ਜੋ ਲਿਜਾ ਨਹੀਂ ਸਕਦੇ ਲਾਹਾ ਨਹੀਂ। ਕਦ ਲਾਹ ਲਾਹਾ ਕੀ ਕਾਰਨ ਹੈ? ਜਗ ਉਪਜੇ ਬਿਨਸੇ, ਸੰਸਾਰ ਦੇ ਪੈਦਾ ਹੋਣ ਦਾ, ਜੀਵ ਦੇ ਜਨਮ ਧਾਰਨ ਦਾ, ਮਰ ਜਾਣ ਦਾ, ਜੰਮਣ ਮਰਨ ਦੇ ਪਿੱਛੇ ਕਾਰਨ ਕੀ ਹੈ? ਉਹ ਇਹ ਕਹੋ, ਸਮਝਾਇਆ ਮੈਨੂੰ, ਸਮਝਾ ਕੇ ਦੱਸੋ। ਇਹ ਇਹ ਹੈ ਵਿਸ਼ਾ ਧਰਮ ਦਾ, ਸਮਝਾ ਕੋਈ ਨਹੀਂ ਰਿਹਾ। ਆ ਜਾ ਤੂੰ ਸਾਡਾ, ਤੂੰ ਅੰਮ੍ਰਿਤ ਛਕ ਲੈ, ਤੂੰ ਉਹ ਕਰ ਲੈ, ਉਹ ਕਰ ਲੈ, ਸਾਰੇ ਹੀ ਰੌਲਾ ਪਾਈ ਜਾਂਦੇ। ਕਿਸੇ ਆਦਮੀ ਕੋਲ ਇਸ ਗੱਲ ਦਾ ਜਵਾਬ ਨਹੀਂ। ਹਾਲਾਂਕਿ ਗੁਰਬਾਣੀ ਜਵਾਬ ਹੈ, ਗੁਰਬਾਣੀ 'ਚੋਂ ਜਵਾਬ ਖੋਜਣਾ ਸੀ, ਇਹੀ ਖੋਜਣਾ ਸੀ। ਜਿਹੜਾ ਖੋਜ ਹੈ ਨਾ ਸ਼ਬਦ ਮਿਲੇ, ਆਹੀ ਗੱਲ ਖੋਜਣੀ ਸੀ ਕਿ ਜਵਾਬ ਦਿੱਤਾ ਹੈ, ਜਵਾਬ ਖੋਜਣਾ ਸੀ। ਤਾਂ ਖੋਜਿਆ ਹੀ ਨਹੀਂ, ਜਵਾਬ ਤਾਂ ਖੋਜਿਆ ਹੀ ਨਹੀਂ ਹੈ। ਗੁਰ ਚਰਨ ਲਾਗ ਹਮ ਬਿਨਵਤਾ ਪੁਸਤ ਕਹਿ ਜੀ ਉਪਾਇਆ। ਪੁੱਛਿਆ ਗੁਰ ਚਰਨ ਲਾ ਕੇ, ਗੁਰਬਾਣੀ ਦੇ ਕੋਲ ਜਾ ਕੇ, ਗੁਰੂ ਕੋਲ ਜਾ ਕੇ, ਗੁਰਦੁਆਰੇ ਜਾ ਕੇ, ਗੁਰਬਾਣੀ ਨੂੰ ਪੜ੍ਹਨ ਤੋਂ ਪਹਿਲਾਂ ਇਹ ਪੁੱਛੋ ਕਿ ਇਹ ਸਵਾਲ ਮੈਂ ਗੁਰਬਾਣੀ ਤੋਂ ਪੁੱਛਣਾ ਕਿ ਮੈਨੂੰ ਪੈਦਾ ਕਿਉਂ ਕੀਤਾ ਹੈ ਪਰਮੇਸ਼ਰ ਨੇ? ਜੀਵ ਦੇ ਪੈਦਾ ਕਰਨ ਦਾ ਕਾਰਨ ਕੀ ਹੈ? ਕਹਿ ਜੀ ਉਹ ਉਪਾਇਆ। ਕਵਨ ਕਾਜ ਜਗ ਉਪਜੇ ਬਿਨਸੇ, ਇਹ ਜਿਹੜਾ ਜਗ ਹੈ ਕੀ ਗੱਲ ਹੈ ਉਪਜਦਾ ਬਿਨਸੇ? ਕਹੋ ਮੋਹੇ ਸਮਝਾਇਆ, ਇਹ ਮੈਨੂੰ ਸਾਰੀ ਗੱਲ ਸਮਝਾਓ, ਦੱਸੋ ਨਹੀਂ ਸਮਝਾਓ, ਦੱਸ ਦੇਣੀ ਹੋਰ ਗੱਲ ਹੈ, ਸਮਝਾਉਣੀ ਹੋਰ ਗੱਲ ਹੈ। ਨਾਮ ਸਮਝਾਉਣ ਦਾ ਵਿਸ਼ਾ, ਸਮਝਣ ਦਾ ਵਿਸ਼ਾ, ਸੁਣਨ ਦਾ ਵਿਸ਼ਾ ਨਹੀਂ ਹੈ। ਜਿਹੜੀ ਗੱਲ ਸੁਣ ਲਈ ਸਮਝ ਨਾ ਆਈ, ਗੁਰਬਾਣੀ ਸੁਣਦੇ ਆ ਸਮਝ ਆਉਂਦੀ ਨਹੀਂ, ਕੋਈ ਲਾਭ ਨਹੀਂ। ਸਕੂਲ ਗਿਆ ਬੱਚਾ ਪੜ੍ਹਦਾ ਸਾਰੀ ਉਮਰ, ਸਮਝਿਆ ਕੁਛ ਵੀ ਨਹੀਂ, ਪਰਚੇ 'ਚ ਕੀ ਲਿਖੂ, ਕੁਛ ਵੀ ਨਹੀਂ, ਕੀ ਲਿਖੂਗਾ? ਜੋ ਸਮਝਿਆ ਉਹੀ ਸਾਡਾ ਹੈ, ਜੋ ਸਮਝ ਲਿਆ ਉਹੀ ਸਾਡਾ ਹੈ, ਉਹੀ ਨਾਲ ਜਾਣਾ ਸਾਡੇ।
ਜੋ ਸਮਝ ਨਹੀਂ ਆਇਆ ਉਹ ਸੁਣਿਆ ਨਾ ਸੁਣਿਆ ਬਰਾਬਰ ਹੈ, ਉਹਦਾ ਕੀ ਸੁਣ ਵੀ ਲਿਆ ਨਾ ਸੁਣਿਆ ਬਰਾਬਰ ਹੈ। ਹਾਂ ਸਮਝਾਇਆ ਅੱਗੇ, ਦੇਵ ਕਰੋ ਦਿਆ, ਦੇਵ ਕਰੋ ਦਿਆ, ਮੋਹੇ ਮਾਰਗ ਲਾਵੋ, ਮੋਹੇ ਮਾਰਗ ਲਾਵੋ, ਆ ਹੈ ਮਾਰਗ ਜਿੱਦ ਪੈ ਬੰਦਨ, ਇਹਨੂੰ ਕਹਿੰਦੇ ਨੇ ਸੱਚ ਦਾ ਮਾਰਗ। ਇਹਦਾ ਤਾਂ ਜ਼ਿਕਰ ਨਹੀਂ ਕੀਤਾ ਕਾਲੇ ਫਾਲੇ ਦਸਾਂ ਕਿਤਾਬਾਂ 'ਚ, ਦਸਾਂ ਹੀ ਕਿਤਾਬਾਂ 'ਚ ਇਹ ਗੱਲ ਦਾ ਜ਼ਿਕਰ ਨਹੀਂ ਕੀਤਾ, ਉਹਨੂੰ ਕੋਈ ਪਤਾ ਮਾਰਗ ਕੀ ਹੁੰਦਾ। ਮੋਹੇ ਮਾਰਗ ਲਾਵੋ, ਆ ਹੈ ਮਾਰਗ, ਉਹ ਸਵਾਲ ਦਾ ਜਵਾਬ ਦਸਾਂ ਕਿਤਾਬਾਂ 'ਚ ਨਹੀਂ ਹੈ। ਆਹੀ ਚਾਹੀਦਾ ਸੀ, ਇਹ ਮਾਰਗ ਹੈ, ਉਹ ਮਾਰਗ ਲਾਭੋ ਜੇ ਸੱਚ ਮਾਰਗ ਹੈ। ਜਿੱਦ ਭੈ ਬੰਧਨ ਟੁੱਟੇ, ਜਿੱਦ ਭੈ ਬੰਧਨ ਟੁੱਟੇ, ਜਿੱਥੋਂ ਭੈ ਮੁਕਤ ਹੋ ਜਾਏ, ਭਰਮ ਗਏ ਬਿਨਾਂ ਭੈ ਨਹੀਂ ਨਾ ਸੁਣੀ, ਅੱਧ ਗੱਲੇ ਨਹੀਂ ਦੱਸੀ ਉਹਨੇ। ਦਸਾਂ ਕਿਤਾਬਾਂ 'ਚ ਕਦੇ ਜ਼ਿਕਰ ਨਹੀਂ, ਕਾਲੇ ਬਖਾਨੇ ਨੇ ਕਿਹਾ, ਕਿਸੇ ਨੇ ਵੀ ਨਹੀਂ ਜ਼ਿਕਰ ਕੀਤਾ, ਸਪੋਕਸਮੈਨ ਨੇ ਵੀ ਨਹੀਂ ਜ਼ਿਕਰ ਕੀਤਾ, ਕਦੇ ਬਿਸ਼ਲੀ ਵਾਲਿਆਂ ਨੇ ਕਦੇ ਜ਼ਿਕਰ ਨਹੀਂ ਕੀਤਾ ਉਹਨਾਂ ਗੱਲਾਂ ਨੂੰ। ਗੱਲ ਆਹ ਹੈ, ਤੁਸੀਂ ਜ਼ਿਕਰ ਉਹਦਾ ਕਰਦੇ ਨਹੀਂ, ਰੌਲਾ ਪਾਈ ਜਾਂਦੇ ਹੋ। ਕਿਹੜੀ ਗੱਲ ਦਾ ਰੌਲਾ ਪਾਉਂਦੇ ਹੋ, ਕਿਹੜੀ ਗੱਲ ਦਾ ਰੌਲਾ ਪਾਉਂਦਾ, ਜਾਂ ਤੁਹਾਨੂੰ ਪਤਾ ਹੀ ਕੁਛ ਨਹੀਂ ਹੈ। ਗੁਰਬਾਣੀ ਨੇ ਤਾਂ ਸਾਰਿਆਂ ਦੇ ਪਰਦੇ ਚੱਕ ਦੇਣੇ ਨੇ, ਹੁਣ ਤੁਸੀਂ ਕੀ ਕਰਦੇ ਰਹੇ ਹੋ, ਕੀ ਤੁਹਾਡੇ ਪੱਲੇ ਆ, ਕਿਸੇ ਦਾ ਪਰਦਾ ਬਚਿਆ ਰਹਿਣਾ ਹੀ ਨਹੀਂ, ਬਚਿਆ ਉਹਨਾਂ ਚਿਰ ਸੀ ਜਿੰਨਾ ਚਿਰ ਇਹਦੀ ਵਿਆਖਿਆ ਨਹੀਂ ਹੋਈ। ਸਾਰੇ ਢਕੇ ਦੇ ਢੋਲ, ਸਾਰੇ ਢੋਲ ਲੰਘੇ ਹੋ ਜਾਣੇ ਨੇ, ਢੋਲ ਦੀ ਪੋਲ ਖਾਲੀ, ਢੋਲ ਦਾ ਪੋਲ ਕੀ ਹੁੰਦਾ, ਜੇ ਢੋਲ ਖਾਲੀ ਹੋਵੇ ਪੋਲ ਹੁੰਦੀ ਹੈ, ਢੋਲ ਤਾਂ ਬੜਾ ਡਰੰਬ ਢਕਿਆ ਹੋਇਆ, ਜੇ ਚੱਕਦੀ ਪਤਾ ਲੱਗ ਜੂ ਹੈ ਕੀ। ਸਾਰਿਆਂ ਦੇ ਸੰਤਾਂ ਦੇ, ਸਾਰੇ ਪ੍ਰਚਾਰਕਾਂ ਦੇ, ਸਾਰੇ ਮਿਸ਼ਨਰੀਆਂ ਦੇ, ਜਿੰਨੇ ਵੀ ਸਿੱਖਾਂ ਦੇ ਅਦਾਰੇ ਨੇ, ਸਾਰਿਆਂ ਦੇ ਪਰਦੇ ਚੱਕੇ ਜਾਣੇ ਨੇ। ਗੁਰਬਾਣੀ ਦੀ ਵਿਆਖਿਆ ਹੁੰਦੀ, ਸਾਰੇ ਰਹਿਣਾ ਕਿਸੇ ਦੇ ਪੱਲੇ ਕੱਖ ਨਹੀਂ। ਚਾਹੇ ਕੋਈ 2 ਵਜੇ ਉੱਠਦੇ ਨੇ, ਚਾਹੇ 2:30 ਵਜੇ ਉੱਠਦੇ ਨੇ, ਚਾਹੇ ਦੁੱਧ ਨਾਲ ਕੋਈ ਜਗ੍ਹਾ ਧੋਂਦੇ ਨੇ, ਚਾਹੇ ਪਾਣੀ ਨਾਲ ਧੋਂਦੇ ਨੇ, ਸਾਰਿਆਂ ਦੇ ਪਰਦੇ ਚੱਕੇ ਜਾਣੇ ਨੇ, ਵੀ ਕੁਛ ਨਹੀਂ ਗਏ ਸਰ। ਇਹ ਕੀ ਹੈ ਜੋ ਹਿੰਦੂ ਕਰ ਰਹੇ ਤੇ, ਉਹ ਇਹ ਕਰ ਰਹੇ ਨੇ, ਉਹ ਵੀ ਤਾਂ ਕਰ ਰਹੇ ਤੇ, ਮੂਰਤੀਆਂ ਨੂੰ ਨਹਾ ਰਹੇ ਤੇ, ਉਹ ਮੂਰਤੀਆਂ ਨੂੰ ਨਹਾ ਰਹੇ ਤੇ, ਥੜਿਆਂ ਨੂੰ ਨਹਾਉਣ ਲੱਗ ਗਏ, ਕੁਛ ਨਹੀਂ ਹੈ, ਸਭ ਬਕਵਾਸ ਹੈ। ਜਾਂ ਦੱਸਣ ਵੀ ਕੀ ਹੈ, ਜਾਂ ਉਹ ਦੱਸਣ ਵੀ, ਇਹਦੇ ਨਾਲ ਆਹ ਗੱਲ ਹੈ। ਗੁਰਬਾਣੀ ਆਪਣੀ ਜਗ੍ਹਾ ਖੜੀ ਹੈ, ਇਹਨੂੰ ਉਹ ਵੀ ਮੰਨਦੇ ਨੇ, ਜਾਂ ਉਹ ਕਲੈਰੀਫਾਈ ਕਰਨ ਵੀ, ਆਹ ਇਹਦਾ ਫਾਇਦਾ ਜੋ ਅਸੀਂ ਕਰ ਰਹੇ, ਦੱਸਣ ਕੀ ਫਾਇਦਾ ਹੋਇਆ। ਗੁਰਬਾਣੀ ਤੁਸੀਂ ਪੜ੍ਹਦੇ ਨਹੀਂ, ਸਮਝਦੇ ਨਹੀਂ, ਹੋਰੇ ਕੰਮ ਲੱਗੇ ਹੋਏ ਹੋ, ਇਹ ਤਾਂ ਗੁਰਬਾਣੀ ਨੂੰ ਮੰਨਣਾ ਤੁਸੀਂ ਵੀ ਨਹੀਂ ਚਾਹੁੰਦੇ, ਇਹਨੂੰ ਢਕੀਓ, ਰਹਿਣ ਦੋ ਢੋਲ ਨੂੰ, ਜੇ ਪੜਦਾ ਚੱਕਦਾ ਸਾਨੂੰ ਮੰਨਣਾ ਪਊਗਾ ਬਾਣੀ ਨੂੰ, ਜਾਂ ਤਾਂ ਫਿਰ ਇਹ ਗੱਲ ਹੈ। ਜਾਂ ਤੁਸੀਂ ਮੂਹੀ ਬੁੱਧੀਹੀਨ ਹੋ, ਬੁੱਧੀਹੀਨ ਹੋ, ਬੁੱਧਵਾਨ ਬਣੇ ਬੈਠੇ ਹੋ, ਬੁੱਧੀਹੀਨ ਵੀ ਤਾਂ ਬੁੱਧਵਾਨ ਬਣ ਜਾਂਦੇ ਨੇ, ਉਹ ਕਾਗਜ਼ ਲੱਭ ਗਿਆ ਕਿੱਦਾਂ ਨੰਬਰਦਾਰ ਬਣ ਗਿਆ ਸੀ ਨਾ, ਕਹਿੰਦਾ ਹੁਣ ਨੰਬਰਦਾਰੀ ਮੇਰੇ ਕੋਲ ਹੈ ਪਿੰਡ ਦੀ, ਤੁਸੀਂ ਐਵੇਂ ਨੰਬਰਦਾਰ ਬਣ ਗਏ ਧਰਮ ਦੇ, ਚੌਰ ਕਰ ਕਰਕੇ ਨੰਬਰਦਾਰ ਬਣ ਗਏ, ਰੁਮਾਲੇ ਸਜਾ ਕੇ ਨੰਬਰਦਾਰ ਬਣ ਗਏ, ਪ੍ਰਕਾਸ਼ ਕਰਨਾ ਸਿੱਖ ਲਿਆ, ਇਹਦੇ ਨਾਲ ਅਰਦਾਸ ਕਰਨੀ ਸਿੱਖ ਲਈ, ਪ੍ਰਕਾਸ਼ ਕਰਨਾ ਸਿੱਖ ਲਿਆ, ਪਾਠ ਕਰਨਾ ਸਿੱਖ ਲਿਆ, ਨੰਬਰਦਾਰੀ ਆ ਗਈ ਹੱਥ, ਇਹ ਨਹੀਂ ਰਹਿਣੀ ਹੈਗੀ ਹੁਣ, ਇਹ ਤਾਂ ਕੋਈ ਸਿੱਖ ਸਕਦਾ, ਇਹਦਾ ਕੀ ਹੈ। ਹਾਂਜੀ, ਦੇਵ ਕਰੋ ਦਿਆ, ਮੋਹੇ ਮਾਰਗ ਲਾਭੋ, ਮੋਹੇ ਮਾਰਗ ਲਾਭੋ, ਜਿੱਤ ਭੈ ਬੰਧਨ ਟੁੱਟੇ, ਨਿਰਭੈ ਪਦ ਦੀ ਪ੍ਰਾਪਤੀ ਹੋ ਜਾਏ, ਭੈ ਪਦ ਦੀ ਪ੍ਰਾਪਤੀ ਹੋ ਜਾਏ, ਮੌਤ ਦਾ ਵੀ ਭੈ ਨਾ ਰਹੇ। ਇੱਥੇ ਆ ਕੇ ਮਨ ਕਬੂਲ ਕੀਤਾ ਸੀ, ਭੈ ਬੰਧਨ ਪਹਿਲਾਂ ਟੁੱਟ ਗਏ, ਖਾਲਸਾ ਬਾਅਦ ਤਿਆਰ ਹੋਏ। ਜਿਹਨਾਂ ਨੇ ਸਿਰ ਦਿੱਤੇ ਤੇ ਉੱਠ ਕੇ ਉਹ ਅਵਸਥਾ ਨੂੰ ਪਾਰ ਕਰੇ ਹੋਏ ਤੇ, ਪਹਿਲਾਂ ਸਿੱਖੀ ਉੱਥੋਂ ਸਟਾਰਟ ਨਹੀਂ ਹੁੰਦੀ, ਇੱਥੇ ਆ ਕੇ ਸਿੱਖੀ ਖਤਮ ਹੁੰਦੀ ਹੈ। ਸਿੱਖੀ ਦੀ ਲਕੀਰ ਟੱਪ ਜਾਂਦਾ, ਸੰਸਾਰ ਨੂੰ ਜਿੱਤ ਲੈਂਦਾ ਇੱਥੇ ਆ ਕੇ, ਜਾਂ ਭੈ ਬੰਧਨ ਟੁੱਟ ਗਿਆ, ਭੈ ਬੰਧਨ ਟੁੱਟੇ ਦੇ ਬਾਅਦ ਉੱਠਿਆ ਸਿਰ ਦੇਣ ਨੂੰ, ਇਹਦਾ ਮਤਲਬ ਗੁਰਬਾਣੀ ਉਹਨੇ ਮੰਨ ਲਈ ਸਾਰੀ, ਪੜ੍ਹ ਲਈ, ਸਮਝ ਲਈ। ਖਾਲਸਾ ਸਿੱਖ ਨਹੀਂ ਹੈ, ਪਾਸ ਹੋਇਆ ਹੋਇਆ ਸਿੱਖ ਹੈ, ਜਿਹੜਾ ਸਕੂਲ ਕਾਲਜ ਛੱਡ ਜਾਂਦਾ ਨਾ, ਉਹ ਅਵਸਥਾ ਉਹਦੀ, ਜੋ ਪੜ੍ਹਨਾ ਸੀ ਪੜ੍ਹ ਲਿਆ ਸੰਸਾਰ 'ਚ, ਤਾਂ ਉਹ ਅਵਸਥਾ ਉਹਦੀ, ਉਹ ਫਿਰ ਪੜ੍ਹਾਉਣ ਲੱਗਦਾ। ਇਸ ਕਰਕੇ ਖਾਲਸਾ ਗੁਰੂ ਹੈ, ਗੁਰੂ ਉਹਨਾਂ ਨਾਲ, ਉਹ ਪੰਜ ਪਿਆਰੇ ਗੁਰੂ ਵਾਲੀ ਜੋ ਜ਼ਿੰਮੇਵਾਰੀ ਸੀ, ਉਹ ਝੰਡਾ ਵਰਦਾਨ ਨੇ ਧਰਮ ਪ੍ਰਚਾਰ ਦੇ,
ਇੱਕ ਨੂੰ ਨਹੀਂ ਦਿੱਤੀ, ਉਹਨਾਂ ਨੇ ਜ਼ਿੰਮੇਵਾਰੀ ਪੰਜ ਨੂੰ ਦਿੱਤੀ ਹੈ। ਇੱਕ ਤਾਂ ਆਪਣੀ ਮਰਜ਼ੀ ਕਰ ਲੈਂਦਾ, ਗਲਤ ਸਮਝ ਲੈਂਦਾ, ਗਲਤ ਪ੍ਰਚਾਰ ਕਰ ਦਿੰਦਾ, ਬੰਦਾ ਵਾ ਬਾਅਦ ਰੁਪਏ ਕੱਲਾ ਹੀ ਪੈ ਗਿਆ। ਮੈਨੂੰ ਦਿੱਤੀ ਹੈ ਜਾਂ ਪੰਜ ਪਹਿਰੇ ਤਾਂ ਪਹਿਲਾਂ ਬਣਾ ਤੇ, ਤੈਨੂੰ ਇੱਕ ਮੁਹਿੰਮ ਤੇ ਜਾਣ ਨੂੰ ਭੇਜਿਆ। ਜੇ ਇੱਕ ਮੁਹਿੰਮ ਤੇ ਰਾਜਾ ਕਿਸੇ ਨੂੰ ਭੇਜਦਾ, ਰਾਜ ਨਹੀਂ ਦਿੰਦਾ ਹੁੰਦਾ, ਉਹਨੂੰ ਰਾਜ ਦਿੱਤਾ ਤੈਨੂੰ, ਮੁਹਿੰਮ ਤੇ ਭੇਜਿਆ, ਇੱਕ ਤੇ ਇੱਕ ਲੜਾਈ ਤੇ ਭੇਜਿਆ, ਲੜਾਈ ਸੰਸਾਰੀ ਸੀ, ਉਹ ਸੰਸਾਰੀ ਸੀ, ਬੰਗਲਾਦੇਸ਼ ਦੀ ਲੜਾਈ ਤੇ ਭੇਜਿਆ ਸੀ ਇੱਕ ਫੌਜ। ਫੌਜ ਦਾ ਹਿੰਦੁਸਤਾਨ ਤੇ ਰਾਜ ਥੋੜੀ ਹੋ ਗਿਆ, ਤਾਂ ਸਾਰਾ ਰਾਸ਼ਟਰਪਤੀ ਉੱਤੇ ਥੋੜੀ ਹੋ ਗਿਆ, ਜਿਹੜਾ ਜਰਨੈਲ ਭੇਜਿਆ ਸੀ ਉਹਦੇ ਅੰਡਰ ਲੜੂਗਾ, ਫਿਰ ਵੀ ਲੜੂ ਤਾਂ ਮਾਲਕ ਦੇ ਅੰਡਰ, ਜੇ ਉਹੀ ਆਕੀ ਹੋ ਜਾਵੇ, ਜੇ ਬਾਗੀ ਹੋ ਜਾਵੇ ਫਿਰ ਉਹ ਬਾਗੀ ਹੈ, ਉਹ ਬੰਦਾ ਬਹਾਦਰ ਬਾਗੀ ਹੋ ਗਿਆ ਸੀ, ਬਾਅਦ 'ਚ ਖਾਲਸੇ ਨੇ ਤਾਂ ਰਿਜੈਕਟ ਕੀਤਾ, ਉਹ ਤਾਂ ਮਾਲਕ ਤੋਂ ਹੀ ਬਾਗੀ ਹੋ ਗਿਆ, ਜਿਹਨੇ ਭੇਜਿਆ ਉਸੇ ਤੋਂ ਬਾਗੀ ਹੋ ਗਿਆ, ਜੋ ਕੁਛ ਕਿਹਾ ਉਹ ਗੱਲਾਂ ਤੋਂ ਹੀ ਬਾਗੀ ਹੋ ਗਿਆ। ਇਹ ਖੁਦ ਬਾਗੀ ਨੇ ਜਿਹੜੇ ਉਹਨੂੰ ਮਨਾਉਂਦੇ ਨੇ, ਆਪ ਵੀ ਬਾਗੀ ਨੇ ਨਾ, ਅਸਲ 'ਚ ਅਸੀਂ ਆਪ ਬਾਗੀ ਹਾਂ ਜਗੁਰੂ ਤੋਂ, ਜਿਹਨਾਂ ਨੂੰ ਬੰਦਾ ਬਹਾਦਰ ਚੰਗਾ ਲੱਗਦਾ ਉਹ ਆਪ ਬਾਗੀ ਨੇ, ਬਾਕੀਆਂ ਨੂੰ ਬਾਕੀ ਚੰਗੇ ਹੀ ਲੱਗਦੇ ਹੁੰਦੇ, ਅੱਤਵਾਦੀ ਚਾਹੇ ਮੁਸਲਮਾਨ ਹੈ ਚਾਹੇ ਮਾਓਵਾਦੀ ਹੈ ਚਾਹੇ ਉਹ ਸਿੱਖਾਂ ਦੇ ਨੇ, ਉਹ ਸਾਰੇ ਇੱਕੋ ਹੋ ਜਾਂਦੇ ਹੁੰਦੇ ਨੇ, ਗਾਹਾਂ ਜਾ ਕੇ ਇੰਟਰਸਟ ਉਹਨਾਂ ਦਾ ਸਾਂਝਾ, ਉਹ ਵੀ ਬਾਗੀ ਉਹ ਵੀ ਬਾਗੀ, ਬਾਗੀ ਬਾਗੀ ਇੱਕ ਹੋ ਜਾਂਦੇ ਨੇ, ਉੱਧਰ ਥੱਲੇ ਵਾਲੀਆਂ ਸਰਕਾਰਾਂ ਇੱਕ ਹੋ ਜਾਂਦੀਆਂ ਨੇ, ਜਿਨ੍ਹਾਂ ਨਾਲ ਅੱਤਵਾਦੀ ਲੜਦੇ ਨੇ ਉੱਧਰ ਤੋਂ ਮੇਲ ਕਰ ਲੈਂਦੇ ਨੇ, ਉੱਧਰੋਂ ਅੱਤਵਾਦੀ ਆਪਸ ਵਿੱਚ ਹੀ ਮੇਲ ਕਰ ਲੈਂਦੇ, ਦੋ ਧੜੇ ਬਣ ਗਏ। ਗੁਰੂ ਤੋਂ ਸਿੱਖ ਵੀ ਬਾਗੀ ਅੱਜ ਦਾ, ਉਹ ਬੰਦਾ ਬਹਾਦਰ ਵੀ ਬਾਗੀ ਸੀ, ਉਹ ਚੰਗਾ ਲੱਗਦਾ, ਵਿਦਵਾਨ ਤਾਂ ਬਾਗੀ ਪਹਿਲਾਂ ਹੀ ਨੇ, ਗੁਰਮੁਖ ਨਹੀਂ ਬਾਗੀ ਹੋ ਸਕਦਾ, ਖਾਲਸਾ ਨਹੀਂ ਬਾਗੀ ਹੋ ਸਕਦਾ, ਜਿਹੜੇ ਨਹੀਂ ਸੀ ਬਾਗੀ, ਜਿਹੜੇ ਨਹੀਂ ਬਾਗੀ ਉਹਨਾਂ ਨੂੰ ਬੰਦਾ ਬਹਾਦਰ ਬਾਗੀ ਲੱਗਦਾ ਹੈ ਹੁਣ ਵੀ, ਉਹ ਮਨਮੁਖ ਸੀ, ਮਨਮੁਖ ਹੋ ਗਿਆ ਸੀ, ਉਹਦਾ ਖਿਲਾਰਾ ਬਾਅਦ ਹੁਣ ਉੱਥੇ ਕੰਡੇ ਚੁੱਕਦੇ ਨੇ, ਉਹਦੇ ਵੀ ਜੇ ਨੇ ਕੰਡੇ ਇਹ ਜਿਹੜੇ ਨੇ ਹੁਣ ਚੁੱਕਦੇ ਆ, ਹੁਣ ਕੱਢੇ ਜਾਣੇ ਸਾਰੇ ਕੰਡੇ ਬਾਹਰ। ਹਾਂਜੀ, ਜਨਮ ਮਰਨ ਦੁੱਖ ਫੇੜ ਕਰਮ ਸੁੱਖ ਜੀ ਜਨਮ ਤੇ, ਜਿਹੜੀਆਂ ਪ੍ਰਕਰਮਾਂ ਚ ਮੂਰਤੀਆਂ ਆਈਆਂ ਨੇ ਬੰਦੇ ਬਹਾਦਰ ਦੀ ਦੇਣ, ਉੱਥੋਂ ਸ਼ੁਰੂ ਹੋਇਆ ਡੋਗਰਿਆਂ ਦੀ ਦੇਣ, ਇਹ ਉਹ ਪਿੱਛੋਂ ਚੱਲੀ ਹੋਈ ਆ ਗੱਲ, ਵਿੱਚੇ ਮਿਸਲਾਂ ਵਾਲੇ ਵੀ ਉਹਨਾਂ ਦੀ ਔਲਾਦ ਹੈ ਗਾਹਾਂ, ਮਿਸਲਾਂ ਵਾਲੇ ਕੌਣ ਸੀ, ਸਭ ਰਾਜ ਕਰੇਗਾ ਖਾਲਸਾ ਵਾਲੇ, ਸਮੇਂ ਸਮੇਂ ਸਿਰ ਰੂਪ ਪਟਾਏ ਆਏ ਹੋਏ ਨੇ, ਹਾਈਬ੍ਰਿਡ ਬੀਜ ਹੋ ਜਾਂਦੇ ਨੇ ਨਾ, ਆ ਸਿੱਖ ਤਾਂ ਅਕਾਲੀ ਹਾਈਬ੍ਰਿਡ ਨੇ, ਅੰਦਰੋਂ ਹਿੰਦੂ ਨੇ ਉੱਪਰੋਂ ਸਿੱਖ ਨੇ, ਹਾਈਬ੍ਰਿਡ ਨੇ ਨਾ, ਹਾਈਬ੍ਰਿਡ ਨੇ ਸਿੱਖ, ਇਹ ਦੋ ਚੀਜ਼ਾਂ ਰਲ ਕੇ ਹਾਈਬ੍ਰਿਡ ਕਰਦੇ ਨੀ, ਇਹ ਤਾਂ ਹਾਈਬ੍ਰਿਡ ਹੋਈ ਹੋਈ ਹੈ, ਅਸਲੀ ਨਹੀਂ ਹੈ, ਅਸਲੀ ਹੋਰ ਚੀਜ਼ ਆ, ਇਹ ਹਾਈਬ੍ਰਿਡ ਹੈ, ਇਤਿਹਾਸ ਤੇ ਖੜੇ ਨੇ ਹਾਈਬ੍ਰਿਡ ਵਾਲੇ, ਜ਼ਿਆਦਾ ਇਤਿਹਾਸ ਹੈ ਇਹਨਾਂ ਕੋਲ, ਇਤਿਹਾਸ ਤੇ ਜ਼ਿਆਦਾ ਗੁਰਬਾਣੀ ਛੱਡਤੀ, ਇਤਿਹਾਸ ਲੈ ਲਿਆ ਇਹਨਾਂ ਨੇ, ਇਤਿਹਾਸ ਵੀ ਸੱਚਾ ਨਹੀਂ ਹੈ ਇਹਨਾਂ ਕੋਲ, ਤਾਂ ਹਾਈਬ੍ਰਿਡ ਖਾਲਸਾ ਸਾਰੇ ਸਿੱਖ ਨੇ, ਜੋ ਪਿਓ ਚੜਾ ਲੈਂਦੇ ਨੇ, ਜੜ ਹਿੰਦੂ ਬਣਦੀ ਹੈ ਥੱਲੇ, ਉੱਤੇ ਢਾਣੀ ਸੂਈ ਲਾਈ ਹੋਈ ਹੈ, ਉੱਤੇ ਵਾਣਾ ਵਾਣਾ ਹੀ ਹੈ, ਅੰਦਰ ਜੜ ਤਾਂ ਉਹੀ ਹੈ, ਉਹ ਮੂਰਤੀਆਂ ਧੋਈ ਜਾਂਦੇ ਤੇ ਥੜੇ ਧੋਈ ਜਾਂਦੇ ਨੇ, ਫਰਸ਼ ਧੋਈ ਜਾਂਦੇ ਨੇ, ਕੀ ਫਰਕ ਹੈ। ਦੇਵ ਕਰੋ ਦਿਆ ਮੋਹੇ ਮਾਰਗ ਲਾਵੋ, ਜਿੱਤ ਪੈ ਬੰਧਨ, ਜਿੱਤ ਪੈ ਬੰਧਨ ਟੁੱਟੇ, ਆ ਪੈ ਬੰਧਨ ਟੁੱਟਣਾ ਸੀਗਾ, ਕਿਸੇ ਦਾ ਨਹੀਂ ਟੁੱਟਿਆ ਹੋਇਆ ਪੈ ਬੰਧਨ, ਪੈ ਬੰਧਨ ਟੁੱਟੇ ਤੋਂ ਬਾਅਦ ਹੀ ਉਬਲਦੀ ਦੇਗ ਚ ਬਹਿ ਸਕਦਾ, ਉਹ ਤੋਂ ਬਾਅਦ ਹੀ ਸੱਤੇ ਆਰਾ ਚਲਵਾ ਸਕਦਾ, ਉਹ ਤੋਂ ਬਾਅਦ ਹੀ ਖੋਪਰੀ ਲੈ ਸਕਦੀ ਹੈ, ਉਹ ਤੋਂ ਬਾਅਦ ਹੀ ਤੱਤੀ ਤਵੀ ਤੇ ਬੈਠ ਸਕਦਾ, ਉਹ ਤੋਂ ਬਾਅਦ ਹੀ ਨਿਵਾਂ ਚ ਖੜ ਸਕਦਾ, ਉਹ ਤੋਂ ਪਹਿਲਾਂ ਨਹੀਂ ਖੜ ਸਕਦਾ, ਉਹ ਤੋਂ ਬਾਅਦ ਹੀ ਪੰਜ ਪੰਜ ਦੇ ਜਥੇ ਕਰਕੇ ਜਥਿਆਂ ਚ ਲੜ ਸਕਦਾ, ਲੱਖਾਂ ਦੀ ਫੌਜ ਨਾਲ ਪੰਜ ਸਿੰਘ ਚਮਕੌਲ ਦੀ ਗੜੀ ਚ ਭੈ ਮੁਕਤ ਹੋ ਕੇ ਜਾ ਸਕਦੇ ਨੇ, ਜਿਹਨਾਂ ਨੂੰ ਮਰਨ ਨਹੀਂ ਪਾਇਆ ਉਹ ਨਹੀਂ ਜਾਂਦੇ ਹੁੰਦੇ, ਇੱਕ ਦੂਏ ਤੇ ਮੂਹਰੇ ਜਾਂਦੇ ਨੇ, ਕਹਿੰਦੇ ਮੈਂ ਪਹਿਲਾਂ ਜਾਣਾ, ਉਹ ਕਹਿੰਦੇ ਸਾਡੀ ਡਿਊਟੀ ਐਤਕੀ ਲਾਓ, ਪੈ ਹੈ ਨਹੀਂ, ਪੈ ਕਾਹਦੀ,
ਜਨਮ ਮਰਨ ਦੁੱਖ ਫੇੜ ਕਰਮ ਸੁਖ ਜੀ ਜਨਮ ਤੇ ਛੁੱਟੇ। ਜਨਮ ਮਰਨ ਦੁੱਖ, ਜਨਮ ਮਰਨ ਦਾ ਦੁੱਖ ਹੈ, ਜਨਮ ਮਰਨ ਤੇ ਦੁੱਖ ਹੈ ਨਾ। ਜਨਮ ਪਹਿਲਾਂ ਲਿਖਿਆ, ਮਰਨ ਬਾਅਦ ਚ ਲਿਖਿਆ, ਕਿਉਂਕਿ ਜਨਮ ਪਹਿਲਾਂ ਹੋਇਆ। ਜਨਮ ਮਰਨ ਤਾਂ ਹੀ ਹੈ, ਜੇ ਜਨਮ ਹੀ ਮਰਨ ਕਿੱਥੇ ਹੈ। ਜਨਮ ਮਰਨ ਦੁੱਖ ਫੇੜ, ਫੇੜ ਕੀ ਹੈ, ਫੇੜ ਉਹਨਾਂ ਦਾਲ ਹੋ ਜਾਣਾ, ਫੇੜ ਕਹਿੰਦੇ ਨੇ ਇਹਨੂੰ ਦਾਲ ਹੋ ਜਾਣਾ, ਇਹ ਹੁਕਮ ਨਾਲ ਵਿਰੋਧ ਹੋ ਜਾਣਾ। ਆਪਾਂ ਕਹਿੰਦੇ ਫੇੜ ਵਿੱਚ ਆ ਗਿਆ, ਫੇੜ ਕੀ ਕਿਵੇਂ ਆਉਂਦਾ, ਫੇੜ ਕਿਵੇਂ ਲੱਗਦੀ ਹੈ। ਹਾਂ, ਫੇੜ ਤਾਂ ਲੱਗਦੀ ਹੈ, ਉਹਦੀ ਸਪੀਡ ਹੋਰ ਹੁੰਦੀ, ਉਹਦੀ ਹੋਰ ਹੁੰਦੀ ਹੈ, ਸਪੀਡ ਦਾ ਫਰਕ ਹੁੰਦਾ ਦੋਹਾਂ ਦੀ ਦਾ, ਚਾਹੇ ਇੱਕੋ ਦੇਸ਼ ਆ ਜਾਂਦੇ ਹੋਣ। ਮੂਹਰੇ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਦੇ ਤਾਂ ਰਿਹਾ ਪਰਮੇਸ਼ਰ, ਤੇਜ਼ੀ ਨਾਲ ਮੂਹਰੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਮਨ, ਮੈਨੂੰ ਜ਼ਿਆਦਾ ਅਮੀਰ ਹੋ ਜਾਂ, ਫੇੜ ਲੱਗਦੀ ਹੈ ਫਿਰ। ਫਿਰ ਤੇਜ਼ੀ ਨਾਲ ਲਗੂ ਹੈ, ਚੀਜ਼ ਹੌਲੀ ਜਾਂਦੀ ਹੈ, ਉਹ ਪਾਸ ਕਰ ਰਿਹਾ ਤੇਜ਼ੀ ਨਾਲ, ਵਜ਼ਨਦਾਰ ਚੀਜ਼ ਹੈ, ਫੇੜ ਲੱਗ ਹੀ ਡਿੱਪਿਆ, ਟੋਇਆ ਚਲਿਆ ਗਿਆ, ਖਾਈ ਚਲਿਆ ਗਿਆ। ਫੇੜ ਹੁੰਦਾ ਫਟਾਓ, ਫਟ ਜਾਣ, ਟਕਰਾਓ ਹੋ ਜਾਣ, ਇਹ ਫੇੜ ਹੈ। ਫੇੜ ਕਾ ਦੁੱਖ ਸਹਿ ਜੀਓ, ਜੀਓ ਆਪਣੇ ਮੂਲ ਤੋਂ ਅੱਡ ਹੋਇਆ ਹੋਇਆ। ਫੇੜੇ ਕਾ ਦੁੱਖ ਸਹਿ ਜੀਓ, ਜੀਓ ਅੱਡ ਹੋਏ ਦਾ ਦੁੱਖ ਸਹਿੰਦਾ ਅੱਡ ਹੋ ਕੇ ਆਪਣੇ ਮੂਲ ਨੂੰ। ਦਾਲ ਹੋ ਗਈ, ਹਾਂਜੀ। ਜਨਮ ਮਰਨ ਦੁੱਖ ਫੇੜ, ਫੇੜ ਕਰਮ, ਕਰਮ ਸੁੱਖ ਜੀ ਜਨਮ ਤੇ ਛੁੱਟੇ। ਕਰਮ ਸੁੱਖ, ਫੇੜ ਕਾਹਦਾ, ਫੇੜੇ ਦੀ ਆਪਣੀ ਸੋਚ ਦਾ, ਹੋਰ ਕਾਹਦਾ ਫੇੜ। ਪਰ ਪਰਮੇਸ਼ਰ ਦਾ ਜਿਹੜਾ ਕਰਮ ਹੈ ਉਹਦਾ ਕੀ ਹੈ, ਉਹਦਾ ਸੁੱਖ ਹੈ। ਆਪਣਾ ਇਹਦਾ ਕਰਮ ਫੇੜ ਹੈ, ਜਿਹੜਾ ਸਾਡਾ ਕਰਮ ਹੈ ਉਹਦੇ ਨਾਲ ਤਾਂ ਫੇੜ ਹੈ, ਫਟਾਓ ਹੁੰਦਾ, ਅੱਡ ਹੁੰਦਾ, ਹੁਕਮ ਦਾ ਵਿਰੋਧ ਕਰਦਾ ਹੈ, ਉਹਦੇ ਨਾਲ ਤਾਂ ਹੁਕਮ ਦਾ ਵਿਰੋਧ ਕਰਦਾ। ਪਰ ਜਿਹੜਾ ਹੁਕਮ ਦੇ ਵਿੱਚ ਰਹਿੰਦਾ, ਉਹਦੀ ਕਿਰਪਾ ਦੇ ਵਿੱਚ ਰਹਿੰਦਾ, ਉੱਥੇ ਸੁੱਖ ਹੈ। ਕਰਮ ਸੁੱਖ, ਉਹਦਾ ਕਰਮ ਸੁੱਖ ਹੈ। ਫੇੜਾ ਜਿਹੜਾ, ਫੇੜੇ ਕਾ ਦੁੱਖ ਸਹਿ ਜੀਓ, ਫੇੜਾ ਦੁੱਖ ਹੈ, ਕਰਮ ਸੁੱਖ। ਕਰਮ ਆਪਣਾ ਨਹੀਂ, ਕਰਮ ਕਰਮ ਪਰਮੇਸ਼ਰ ਦਾ ਹੈ। ਉਹਦੀ ਕਿਰਪਾ ਦੇ ਵਿੱਚ ਚੱਲਣਾ, ਉਹਦੇ ਹੁਕਮ ਦੇ ਵਿੱਚ ਚੱਲਣਾ ਸੁੱਖ ਹੈ, ਆਪਣੀ ਮਰਜ਼ੀ ਨਾਲ ਚੱਲਣਾ ਇਹ ਦੁੱਖ ਹੈ। ਜੀ ਜਨਮ ਤੇ, ਜੀ ਜਨਮ ਦੁੱਖ ਫੇੜ ਕਰਮ ਸੁੱਖ ਜੀ ਜਨਮ ਤੇ ਛੁੱਟੇ। ਹਾਂ, ਜੀ ਜਨਮ ਤੇ ਛੁੱਟੇ। ਜੇ ਕਰਮ ਦੇ ਵਿੱਚ ਰਹੇ, ਉਹਦੀ ਕਿਰਪਾ ਚ ਉਹਦੀ ਚ ਰਹੇ, ਭਾਣੇ ਚ ਰਹੇ, ਜੀ ਜਨਮ ਤੇ ਛੁੱਟੇ, ਫਿਰ ਜੀ ਜਨਮ ਤੋਂ ਛੁੱਟ ਜਾਂਦਾ। ਜੇ ਫੇੜੇ ਦਾ ਰਹੇ, ਜੇ ਤਾਂ ਹੁਕਮ ਦਾ ਕਰਦਾ ਰਹੇ ਵਿਰੋਧ, ਅੰਤਰਾਤਮਾ ਦਾ ਕਰਦਾ ਰਹੇ ਵਿਰੋਧ, ਅੰਤਰਾਤਮਾ ਨਾਲ ਟਕਰਾਉਂਦਾ ਰਹੇ, ਫਿਰ ਤਾਂ ਰਹਿੰਦਾ ਦੁੱਖ। ਜੇ ਭਾਣੇ ਵਿੱਚ ਚੱਲੇ, ਫਿਰ ਜੀ ਜਨਮ ਤੋਂ ਛੁੱਟ ਜਾਂਦਾ, ਨਾਲੇ ਸੁੱਖ ਰਹਿੰਦਾ, ਜਿਉਂਦੇ ਨੂੰ ਵੀ ਸੁੱਖ ਰਹਿੰਦਾ, ਜੀ ਜਨਮ ਤੋਂ ਵੀ, ਅਗਲਾ ਜਨਮ ਨਹੀਂ ਹੁੰਦਾ। ਹੁਣ ਵੀ ਸੁੱਖ, ਲੋਕ ਸੁਖੀ, ਲੋਕ ਸਹੇਲੇ, ਇਹ ਲੋਕ ਦੇ ਵੀ ਸੁਖੀ ਰਹਿੰਦਾ, ਅੱਗੇ ਵਾਸਤੇ ਸਹੇਲਾ ਬਿਲਕੁਲ ਖਤ ਜਨਮ ਨਹੀਂ ਹੁੰਦਾ। ਨਾਨਕ ਹਰ ਪ੍ਰਭ ਆਪੇ ਮਿਲੇ, ਮਿਲ ਤਾਂ ਆਪੇ ਲੈਂਦਾ, ਵੇਲੇ ਲੈਂਦਾ, ਮਿਲਿਆ ਹੋਇਆ ਹੀ ਹੈ, ਜਿਹੜਾ ਭਾਣੇ ਚੱਲਦਾ ਮਿਲਿਆ ਹੋਇਆ ਹੀ ਹੈ। ਜੀ ਜਨਮ ਦੁੱਖ ਫੇੜ ਕਰਮ ਸੁੱਖ ਜੀ ਜਨਮ ਤੇ ਛੁੱਟੇ। ਹਾਂ, ਜੀ ਜਨਮ ਤੋਂ ਛੁੱਟ ਜਾਂਦਾ, ਜਿਵੇਂ ਜਨਮ ਤੋਂ ਛੁੱਟ, ਪੁੱਛ ਰਿਹਾ ਵੀ ਜਿਵੇਂ ਜੀ ਨੂੰ ਅਗਲਾ ਜਨਮ ਹੋਵੇ ਹੀ ਨਾ, ਉਹ ਮੈਨੂੰ ਵਿਧੀ ਸਮਝਾਓ ਕੀ ਹੈ। ਸੰਸਾਰ ਦੇ ਵਿੱਚ ਜਿੰਨਾ ਚਿਰ ਜਨਮ ਉਹ ਵੀ ਸੁਖੀ ਰਹੇ, ਬਾਅਦ ਚ ਜਨਮ ਵੀ ਨਾ ਹੋਵੇ ਦੂਆ, ਇਹ ਕਿਵੇਂ ਹੋਵੇ। ਜਨਮ ਨਹੀਂ ਹੋਣਾ ਚਾਹੀਦਾ ਦੁਬਾਰਾ। ਮਾਇਆ ਫਾਸ ਬੰਦ ਨਹੀਂ ਫਾਰੇ, ਅਰ ਮਨ ਸੁਣ ਨਾ ਲੁਕੇ। ਮਾਇਆ ਫਾਸ ਬੰਦ ਨਹੀਂ ਫਾਰੇ, ਅਰ ਮਨ ਸੁਣ ਨਾ ਲੁਕੇ। ਔਰ ਮਨ ਸੁਣ ਨਾ ਲੁਕੇ, ਇਹ ਮਨ ਸੁਣ ਹੁੰਦਾ ਨਹੀਂ, ਲੁਕਦਾ ਨਹੀਂ। ਜੇ ਮਨ ਚੁੱਪ ਕਰ ਜਾਵੇ ਤਾਂ ਲੁਕ ਜਾਂਦਾ ਹੈ। ਜਿਹੜੇ ਜਾਨਵਰ ਚੁੱਪ ਕਰੇ ਹੁੰਦੇ ਨੇ ਨਾ ਜੰਗਲ ਵਿੱਚ, ਉਹ ਕੋਲੇ ਬੈਠੇ ਹੁਣ ਚਾਹੇ ਉਹ ਲੋਕ ਦਿੰਦੇ। ਜੇ ਮਨ ਚੁੱਪ ਹੈ ਤਾਂ ਇਹ ਵਿੱਚ ਸਮਾਇਆ ਹੋਇਆ ਜੀ ਆਪਣੇ ਮੂਲ ਦੇ,
ਲੁਕਿਆ ਹੋਇਆ ਤਾਂ ਮਤਲਬ ਸਮਾਇਆ ਹੋਇਆ। ਲਹਿਰ ਪਾਣੀ 'ਚ ਸਮਾਈ ਹੋਈ ਹੈ ਜਿੰਨਾ ਚਿਰ ਚੁੱਪ ਹੈ, ਜਿੰਨਾ ਚਿਰ ਆਪਾਂ ਆਪਣਾ ਬੋਲਦਾ ਕੀ ਹੈ, ਜਦ ਬੋਲਦਾ ਆਪਣਾ ਆਪ ਜ਼ਾਹਰ ਕਰਦਾ। ਜਾਨਵਰ ਬੋਲ ਕੇ ਚੀਜ਼ ਬੋਲ ਕੇ ਆਪਣਾ ਆਪ ਜ਼ਾਹਰ ਕਰਦੀ ਹੈ ਨਾ, ਮਨ ਬੋਲ ਕੇ ਆਪਣਾ ਆਪ ਜ਼ਾਹਰ ਕਰਦਾ। ਜੇ ਮਨ ਚੁੱਪ ਹੈ ਨਾ ਸੁਣਨਾ ਤਾਂ ਲਹਿਰ ਪਾਣੀ ਦੇ ਵਿੱਚ ਹੀ ਉਹਨਾਂ 'ਚ ਸਮਾਈ ਹੋਈ। ਜੇ ਲਹਿਰ ਉੱਠੂ ਪ੍ਰਭਾਵ ਕਬੂਲ ਕਰੂਗੀ ਹਵਾ ਦਾ, ਫਿਰ ਆਪਣਾ ਆਪ ਜ਼ਾਹਰ ਕਰੂ। ਮਨ ਆਪਣਾ ਆਪ ਜ਼ਾਹਰ ਕਰਦਾ ਬੋਲ ਕੇ, ਮਨ ਆਪਣਾ ਆਪ ਜ਼ਾਹਰ ਕਰਦਾ ਜੀਵ ਇੱਛਾ ਧਾਰ ਕੇ, ਕਿਸੇ ਮਾਇਆ ਦੀ ਇੱਛਾ ਧਾਰ ਕੇ, ਚਾਹੇ ਦੇਖ ਕੇ ਚਾਹੇ ਸੁਣ ਕੇ ਚਾਹੇ ਚੱਖ ਕੇ ਚਾਹੇ ਸੁੱਕ ਕੇ, ਕਿਤੇ ਵੀ ਸਪਰਸ਼ ਪੰਜ ਗਿਆਨ ਇੰਦਰਾਂ ਗਿਆਨ ਇੰਦਰਿਆਂ ਨਾਲ ਕਰਦਾ ਹੈ। ਜਦ ਇਹਦੇ ਜਿਹੜੀ ਇੱਛਾ ਪੈਦਾ ਹੁੰਦੀ ਹੈ ਇਹਦੇ ਨਾਲ ਪ੍ਰਗਟ ਹੁੰਦਾ ਆਪਣਾ ਆਪ, ਇਹਦਾ ਪ੍ਰਗਟ ਹੋਇਆ ਹੀ ਫੜ ਹੁੰਦਾ ਇਹ, ਪ੍ਰਗਟ ਹੋਇਆ ਹੋਇਆ ਕਾਲ ਦੀ ਗ੍ਰਿਫਤ ਚਾਹੁੰਦਾ ਇਹ, ਲੁਕਿਆ ਹੋਇਆ ਨਹੀਂ ਲੱਭਦਾ ਕਾਲ ਨੂੰ ਇਹ। ਜੇ ਲਹਿਰ ਪੈਦਾ ਹੀ ਨਾ ਹੋਵੇ ਤਾਂ ਲਹਿਰ ਨੂੰ ਕੌਣ ਫੜ ਲੂਗਾ, ਪਤਾ ਹੀ ਨਹੀਂ ਕਿੱਥੇ ਲਹਿਰ, ਪਾਣੀ ਦਾ ਲਹਿਰ ਦਾ ਪਤਾ ਹੀ ਕੋਈ ਨਹੀਂ। ਲਹਿਰ ਦਾ ਹੀ ਡੰਡਾ ਪੈਣਾ, ਉੱਚੀ ਜਾਂਦੀ ਹੈ ਨਾ ਉਹ ਲਹਿਰ, ਆਪਣੇ ਮੂਲ ਨਾਲ ਉੱਚੀ ਜਾਂਦੀ ਹੈ। ਤੇ ਆਪਣੇ ਮੂਲ ਨਾਲ ਉੱਚਾ ਜਾਣ ਦਾ ਹੰਕਾਰ ਹੈ, ਹੰਕਾਰ ਪਰਮੇਸ਼ਰ ਦੇ ਭਾਣੇ ਤੋਂ ਉੱਪਰ ਜਾਣਾ, ਉੱਪਰ ਹੋਰ ਕੁਛ ਭਾਲਣਾ ਜਾ ਕੇ, ਇਹ ਤਾਂ ਹੰਕਾਰ ਹੈ। ਗਰਭ ਤੇ ਪ੍ਰਹਾਰ ਹੁੰਦਾ ਡੰਡੇ ਦਾ, ਕਾਲ ਦੇ ਦਾ, ਇਹ ਗਰਭ ਕਰਕੇ ਪ੍ਰਹਾਰ ਹੁੰਦਾ, ਗਰਭ ਪ੍ਰਹਾਰੀ ਹੈ ਨਾ ਜਿਹੜਾ ਉੱਪਰ ਉੱਠਦਾ ਹੈ, ਉਹਦਾ ਹੀ ਸਿਰ 'ਚ ਡੰਡਾ ਪੈਂਦਾ। ਜੇ ਉੱਪਰ ਉੱਠੇ ਹੀ ਨਾ ਫਿਰ ਡੰਡਾ ਲੱਗਦਾ ਹੀ ਨਹੀਂ ਹੈ। ਉੱਪਰ ਉੱਠ ਗਰਭ ਦੇ ਉੱਤੇ ਹੀ ਪ੍ਰਹਾਰ ਹੈ, ਜੇ ਗਰਭ ਹੈ ਨਹੀਂ ਤਾਂ ਪ੍ਰਹਾਰ ਹੈ ਨਹੀਂ ਉਹਦੇ 'ਤੇ, ਫਿਰ ਲੁਕਿਆ ਹੋਇਆ ਉਹ ਸਮਾਇਆ ਹੋਇਆ ਵਿੱਚ। ਮਨ ਸੁਣਨਾ ਲੁਕੇ, ਜਿਹੜਾ ਕਾਨੂੰਨ ਦੇ ਅੰਦਰ ਹੈ ਕਾਨੂੰਨ ਉਹਦੇ ਉੱਤੇ ਵਾਰ ਨਹੀਂ ਕਰਦਾ, ਕਾਨੂੰਨ ਉਹਦੇ 'ਤੇ ਹਮਲਾ ਕਰਦਾ ਜਿਹੜਾ ਕਾਨੂੰਨ 'ਤੇ ਬਾਹਰ ਜਾਂਦਾ। ਬਸ ਆਹ ਗੱਲ, ਕਾਨੂੰਨ ਉਹਦੇ ਖਿਲਾਫ਼ ਹੈ ਜਿਹੜਾ ਕਾਨੂੰਨ 'ਤੇ ਖਿਲਾਫ਼ ਹੈ, ਉਹ 'ਤੇ ਉੱਪਰ ਜਾਂਦਾ ਕਾਨੂੰਨ 'ਤੇ ਉੱਪਰ ਸਮਝਦਾ ਆਪਣੇ ਆਪ ਨੂੰ, ਫਿਰ ਕਾਨੂੰਨ ਫਿਰ ਡੰਡਾ ਸਰਕਾਰ ਦਾ ਉਹਦੇ ਪੈਣਾ ਹੀ ਹੈ, ਫਿਰ ਤਾਂ ਪੈਣਾ ਹੀ ਹੈ। ਇਹ ਮੈਂ ਪਰਮੇਸ਼ਰ ਦਾ ਡੰਡਾ ਆਪਾ ਪਦ ਨਿਰਵਾਣ ਨਾ ਚੀਨਿਆ, ਆਪਾ ਪਦ ਨਿਰਵਾਣ ਨਾ ਚੀਨ, ਆਪਾ ਪਦ ਕੀ ਹੈ ਚੀਨਿਆ ਇਨ ਵਿਧੀ, ਆਪਾ ਪਦ ਕੀ ਹੈ, ਆਪ ਇਹ ਜੀਵ ਕੀ ਚੀਜ਼ ਹੈ, ਆਪਾ ਪਦ ਇਹਦਾ ਕੀ ਹੈ, ਸਰੀਰ ਨਹੀਂ ਹੈ, ਸਰੀਰ ਤੋਂ ਬਿਨਾਂ ਕੀ ਹੈ ਤੂੰ, ਉਹ ਖੋਜ ਆਪਣੇ ਆਪ ਨੂੰ ਖੋਜ, ਤੂੰ ਕੀ ਹੈ। ਆਪਾ ਪਦ ਨਿਰਵਾਣ, ਨਿਰਵਾਣ ਉਹ ਹੈ ਜਿਹੜਾ ਬੋਲਦਾ ਨਹੀਂ ਹੈ, ਸੁਣ ਸੁਣ ਅਵਸਥਾ ਤੂੰ ਕੀ ਹੈ, ਸੁਣ ਅਵਸਥਾ ਵਿੱਚ ਕੀ ਹੈ, ਹੰਕਾਰ ਦੀ ਅਵਸਥਾ 'ਚ ਕੀ ਹੈ ਉਹ ਤਾਂ ਪਤਾ ਹੈ। ਹੰਕਾਰ ਦੀ ਅਵਸਥਾ ਵਿੱਚ ਜਿਹੜਾ ਇੱਕ ਦੂਜੇ ਨੂੰ ਆਪਾਂ ਜਾਣਦੇ ਹਾਂ, ਸੁਣਨ ਵਾਲੀ ਅਵਸਥਾ ਦੀ ਜਿਹੜੀ ਤੇਰੀ ਹੈ ਨਾ, ਸੁਣਨ ਵਾਲੀ ਅਵਸਥਾ ਦੀ ਤੇਰੀ ਜਿਹੜੀ ਸ਼ਕਲ ਹੈ ਉਹ ਇੱਕ ਦੀ ਸ਼ਕਲ ਹੈ, ਉਹ ਅਸਲੀ ਸ਼ਕਲ ਹੈ ਤੇਰੀ। ਲਹਿਰ ਵਾਲੀ ਸ਼ਕਲ ਤਾਂ ਬਣਾਉਟੀ ਹੈ, ਟਿੱਕੀ ਹੋਈ ਪਾਣੀ ਦੀ ਜਿਹੜੀ ਸ਼ਕਲ ਹੈ ਇੱਕ ਹੋ ਕੇ, ਜੇ ਇੱਕ ਲਹਿਰ ਨਹੀਂ ਉੱਠਦੀ ਫਿਰ ਇੱਕ, ਨਿਰਵਾਣ ਪਦ ਜ਼ਿਆਦਾ ਹੈ ਜ਼ਿਆਦਾ ਇਹਦੇ 'ਚ ਲਹਿਰ ਨਹੀਂ ਉੱਠਦੀ ਫਿਰ ਇੱਕ ਹੈ। ਆਪਾ ਪਦ ਕੀ ਹੈ, ਨਿਰਵਾਣ ਹੈ ਜਦ ਇਹ, ਆਪਾ ਪਦ ਨਿਰਵਾਣ ਦਾ ਖੋਜ ਲੈਣਾ, ਇੱਕ ਦਾ ਖੋਜ ਲੈਣਾ, ਇੱਕ ਕੀ ਹੈ ਉਹਨੂੰ ਸਮਝ ਲੈਣਾ ਅਸਲ 'ਚ। ਇੱਥੇ ਆਤਮਾ ਪਰਾਤਮਾ ਦੋਹਾਂ ਦੀ ਸਮਝ ਇਕੱਠੀ ਦੀ ਗੱਲ ਹੈ। ਆਪਾ ਪਦ ਨਿਰਵਾਣ, ਨਿਰਵਾਣ ਜਿਹੜਾ ਲਫ਼ਜ਼ ਵਰਤਿਆ ਹੈ ਉੱਥੇ ਆਤਮ ਜੀਨ ਪਰਾਤਮ ਜੀਨ ਹੋਏ ਨੇ, ਇੱਥੇ ਆਪਾ ਪਦ ਨਿਰਵਾਣ ਦੋਹਾਂ ਨੂੰ ਇਕੱਠਾ ਜੀਣ ਦੀ ਗੱਲ ਹੈ, ਇੱਕ ਨੂੰ ਸਿੱਧਾ ਹੀ ਸਮਝ ਲੈਣਾ। ਆਪਾ ਪਦ ਨਿਰਵਾਣ ਦਾ ਜਿੰਨਿਆ ਚੀਨਿਆ ਖੋਜਿਆ, ਇਨ ਵਿਧੀ ਅਭਿਓ ਨਾ ਚੁੱਕੇ, ਇਨ ਵਿਧੀ ਅਭਿਓ ਨਾ ਚੁੱਕੇ, ਜੇ ਨਹੀਂ ਚੀਨਿਆ ਤਾਂ ਭੈ ਪਦ ਕਿਵੇਂ, ਜਿਹੜੀ ਭੈ ਹੈ ਇਹ ਮੁਕਤ ਕਿਵੇਂ ਹੋ ਜਾਣੀ,
ਟੈਬੂਤ ਕਿਵੇਂ ਹੋ ਸਕਦਾ ਜੇ ਨਹੀਂ ਚੀਨਿਆ ਆਪਣਾ ਆਪਾ ਬਾਹਰੋਂ ਇੱਕ ਕਿਤੋਂ ਨਹੀਂ ਮਿਲਣਾ ਤੂੰ ਆਪ ਇੱਕ ਹੈ ਤੈਨੂੰ ਤੇਰਾ ਸਰੂਪ ਦਰਸ਼ਨ ਹੋ ਕੇ ਆਤਮ ਦਰਸ਼ਨ ਨਾਲੇ ਤੂੰ ਇੱਕ ਤੈਨੂੰ ਇੱਕ ਦਾ ਦਰਸ਼ਨ ਹੋਣਾ ਇਹ ਕਹਿ ਰਿਹਾ ਕਬੀਰ ਇੱਕ ਦਾ ਦਰਸ਼ਨ ਤੇਰਾ ਆਤਮ ਦਰਸ਼ਨ ਹੈ ਹੋਰ ਨਹੀਂ ਕੋਈ ਹੈਗਾ ਕਿਸੇ ਪਰਮਾਤਮਾ ਪਰਮੇਸ਼ਰ ਦੀ ਗੱਲ ਨਹੀਂ ਹੈ ਗੁਰਬਾਣੀ ਕਿਤੇ ਵੀ ਜਿਹਨਾਂ ਲੋਕਾਂ ਨੇ ਪਰਮਾਤਮਾ ਦਾ ਕਨਸੈਪਟ ਕਰ ਲਿਆ ਸਾਰੇ ਹੀ ਫਸ ਗਏ ਸਾਰੇ ਫਸੇ ਗਏ ਉਹਨਾਂ ਤੋਂ ਇਹ ਪ੍ਰੋਬਲਮ ਦਾ ਹੱਲ ਹੀ ਨਹੀਂ ਹੈ ਉਹਨਾਂ ਦੇ ਧਰਮਾਂ 'ਚ ਪਰਮਾਤਮਾ ਇੱਕ ਹੈ ਉਹਦੇ 'ਚ ਕਿਵੇਂ ਮਿਲ ਜੂ ਕੋਈ ਫਿਰ ਉਹਨਾਂ ਨੇ ਕੀ ਕੀਤਾ ਕਹਿੰਦੇ ਦਰਸ਼ਨ ਦਿੱਤੇ ਉਹ ਚੱਲਿਆ ਗਿਆ ਮਿਲਿਆ ਤਾਂ ਹੈ ਨਾ ਤੁਰੰਤ ਉੱਥੇ ਛੱਡ ਗਿਆ ਤੁਸੀਂ ਤਾਂ ਉਹੋ ਜਿਹਾ ਉਹੋ ਜਿਹਾ ਹੀ ਰਹਿ ਗਏ ਫਿਰ ਸਮੁੰਦਰ ਦਾ ਦਰਸ਼ਨ ਹੋ ਗਿਆ ਬੂਦ ਨੂੰ ਫਿਰ ਵੀ ਬੂਦ ਬੂਦੇ ਰਹਿ ਗਈ ਸਮੁੰਦਰ ਨਾਲ ਮਿਲ ਕੇ ਬੂਦ ਫਿਰ ਕਿਵੇਂ ਵਿਛੜ ਗਈ ਉਹਨਾਂ ਕੋਲ ਪ੍ਰੋਬਲਮ ਦਾ ਜਵਾਬ ਹੀ ਨਹੀਂ ਹੈ ਉਹ ਤਾਂ ਜਿਵੇਂ ਇੱਕ ਦੂਏ ਨੂੰ ਆਦਮੀ ਮਿਲਦਾ ਨਾ ਮਿਲ ਕੇ ਚਲਿਆ ਜਾਂਦਾ ਆਹ ਕਹਿੰਦੇ ਨੇ ਉਹ ਵੀ ਆਦਮੀ ਆਇਆ ਦਰਸ਼ਨ ਦੇ ਗਿਆ ਚਲਿਆ ਗਿਆ ਉੱਥੇ ਹੀ ਰਹਿ ਗਿਆ ਉਹ ਤਾਂ ਐ ਕਹਿ ਰਹੇ ਨੇ ਉਹ ਇਸ ਤਰੀਕੇ ਨਾਲ ਫਸ ਗਏ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਜਵਾਬ ਇਹਦਾ ਕੀ ਦੇਈਏ ਇਹ ਪ੍ਰੋਬਲਮ ਹੀ ਰਹਿ ਗਈ ਉਹਨਾਂ ਸਾਰਿਆਂ ਦੀ ਧਰਮਾਂ ਦੀ ਉਹ ਜਿਹਨਾਂ ਨੇ ਪਰਮਾਤਮਾ ਕੋਈ ਕਨਸੈਪਟ ਪਰਮਾਤਮਾ ਦਾ ਕਨਸੈਪਟ ਜਿਹਨਾਂ ਨੇ ਕੱਢ ਲਿਆ ਇਸ ਕਰਕੇ ਗੁਰਬਾਣੀ 'ਚ ਪਰਮਾਤਮਾ ਨੂੰ ਉਹਦੀ ਕੋਈ ਚੀਜ਼ ਹੀ ਨਹੀਂ ਹੈ ਪਰਮਾਤਮਾ ਸ਼ਬਦ ਨਹੀਂ ਆਇਆ ਹੋਇਆ ਸ਼ਬਦ ਤਾਂ ਸਾਰੇ ਕਹਿੰਦੇ ਨਹੀਂ ਆਇਆ ਨਹੀਂ ਹੋਇਆ ਕਿਉਂ ਨਹੀਂ ਆਇਆ ਹੋਇਆ ਨਹੀਂ ਪਤਾ ਉਹਨਾਂ ਨੂੰ ਜੇ ਪਰਮਾਤਮਾ ਕਰ ਲਿਆ ਉਹ ਫਸ ਗਿਆ ਜੇ ਪਰਮਾਤਮਾ ਇੱਕ ਹੈ ਉਹ ਕਿਤੇ ਬੈਠਾ ਉਹਦਾ ਹੁਕਮ ਚੱਲਦਾ ਇਹ ਸਭ ਫਸ ਗਏ ਉਹ ਗੁਰਬਾਣੀ ਨੇ ਇਹ ਗੱਲ ਮੰਨਦੀ ਗੁਰਬਾਣੀ ਕਹਿੰਦੀ ਹੈ ਭਗਤਾਂ ਦਾ ਰਾਜ ਚੱਲਦਾ ਸਾਰੇ ਰਾਜੇ ਨੇ ਭਗਤ ਸਾਰੇ ਛਤਰਪਤੀ ਨੇ ਸੱਚਖੰਡ ਜੋ ਨੇ ਸਾਰੇ ਝੂਠਖੰਡ ਦੇ ਵਿੱਚ ਕੌਣ ਨੇ ਸਾਰੇ ਕਿਰਾਇਕ ਨੇ ਸਾਰੇ ਆਪਾਂ ਕਹਿੰਦੇ ਤਾਂ ਕਿਰਾਇਕ ਆਦਮੀ ਜਿੰਨੇ ਕਿਰਾਇਕ ਦਿਮਾਗ ਦੇ ਬੰਦੇ ਨੇ ਸਾਰੇ ਝੂਠਖੰਡ ਚ ਨੇ ਚਾਹੇ ਆਪਣੇ ਆਪ ਨੂੰ ਕਿੱਡੇ ਸਮਝਦੇ ਹੋਣ ਉਹ ਜਾਲ ਕਿਰਾਇਕ ਹੁੰਦੀ ਹੋਰ ਕੀ ਹੁੰਦਾ ਜਿੰਨੇ ਕਿਰਾਇਕ ਨੇ ਸਭ ਸੰਸਾਰ ਚ ਨੇ ਜਿਹੜਾ ਸ਼ਬਦ ਸੂਰਤ ਹੋ ਜਾਂਦਾ ਉਹ ਚੱਲਿਆ ਜਾਂਦਾ ਫਿਰ ਨਹੀਂ ਆਉਂਦਾ ਉਹ ਭਗਤ ਹੋ ਜਾਂਦਾ ਆਪਣੇ ਆਪ ਨੂੰ ਕੋਈ ਕੁਛ ਸਮਝਦਾ ਹੋਵੇ ਸਭ ਕਿਰਾਇਕ ਨੇ ਕੋਈ ਨਹੀਂ ਹੈ ਜਿਹੜਾ ਕਿਰਾਇਕ ਨਾ ਹੋਵੇ ਜਿਹੜਾ ਕਹਿੰਦਾ ਮੈਂ ਕਿਰਾਇਕ ਨਹੀਂ ਸਭ ਤੋਂ ਜ਼ਿਆਦਾ ਕਿਰਾਇਕ ਉਹੀ ਹੈ ਕਿਆ ਕੱਡਾ ਹੀ ਸੰਤ ਹੋਵੇ ਜਿਹੜਾ ਕਹਿੰਦਾ ਮੈਂ ਨਹੀਂ ਨਾ ਕਿਰਾਇਕ ਸਭ ਤੋਂ ਵੱਡਾ ਕਿਰਾਇਕ ਉਹੀ ਹੈ ਕਿਉਂ ਆਪਣੇ ਤੇ ਆਪਣੇ ਆਪ ਨੂੰ ਦੇਖ ਨਹੀਂ ਨਾ ਰਿਹਾ ਉਹ ਉਹਨੂੰ ਆਪਣਾ ਆਪਣੇ ਅੰਦਰਲੀ ਤੇੜ ਦਿੰਦੀ ਨਹੀਂ ਹੈ ਆਪਣੇ ਗੁਰਬਾਣ 'ਚ ਦੇਖ ਨਹੀਂ ਰਿਹਾ ਕਿਰਾਇਕ ਤਾਂ ਦੇਖੇ ਜੇ ਦੇਖੇ ਆਪਣੇ ਅੰਦਰ ਨੂੰ ਨਹੀਂ ਜਾਗ ਰਿਹਾ ਦੁਨੀਆਂ 'ਚ ਕੋਈ ਆਦਮੀ ਨਹੀਂ ਜਿਹੜਾ ਕਿਰਾਇਕ ਨਾ ਹੋਵੇ ਕਿਰਾਇਕ ਤੋਂ ਬਿਨਾਂ ਜਨਮ ਹੀ ਨਹੀਂ ਹੁੰਦਾ ਹੈ ਜਨਮੇ ਤਾਂ ਹੁੰਦਾ ਸੰਸਾਰ 'ਚ ਕਿਰਾਇਕ ਹੈ ਚਾਹੇ ਕੋਈ ਕਿੱਡਾ ਹੀ ਭਗਤ ਸੀ ਕਿੱਡਾ ਹੀ ਕੋਈ ਗੁਰੂ ਸੀ ਇੱਥੇ ਆ ਕੇ ਉਹ ਇੱਕ ਹੋ ਗਿਆ ਕਿਰਾਇਕ ਉਹਦੀ ਲਕੀਰ ਸੀ ਪਰਮ ਦੀ ਉਹ ਮਿਟ ਗਈ ਇੱਥੇ ਆ ਕੇ ਫਿਰ ਉਹ ਭਗਤ ਹੋਇਆ ਲਕੀਰ ਜ਼ਰੂਰ ਸੀ ਪਹਿਲਾਂ ਕਿਰਾਇਕ ਤੇੜੇ ਹੁੰਦੀ ਹੈ ਹੋਰ ਕੀ ਹੁੰਦਾ ਕਿਰਾਇਕ ਆਪਾਂ ਕਹਿੰਦੇ ਸ਼ੀਸ਼ਾ ਕਿਰਾਇਕ ਹੋ ਗਿਆ ਤੇੜੇ ਹੁੰਦੀ ਹੈ ਬੰਡੀ ਜੀ ਫਰੀਦ ਨੇ ਸਾਫ਼ ਕਰਤੀ ਉਹ ਗੱਲ ਪੰਜਵੇਂ ਪਾਤਸ਼ਾਹ ਨੇ ਦਰਜ ਕਰ ਲਈ ਕਹਿੰਦੇ ਗੁਣ ਹੀ ਫਿਰਿਆ ਮੈਂ ਭਰਾ ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹਿੰਦੇ ਦਰਵੇਸ਼ ਗੁਨਾਹਾਂ ਦਾ ਭਰਿਆ ਹੋਇਆ ਜਿਹਨੇ ਜਨਮ ਲਿਆ ਕੋਈ ਵੀ ਹੈ ਚਾਹੇ ਸਾਰਿਆਂ 'ਤੇ ਲਾਗੂ ਹੈ ਇਹ ਪੰਕਤੀ ਸਾਰਿਆਂ 'ਤੇ ਲਾਗੂ ਹੈ ਗੁਰੂਆਂ 'ਤੇ ਜਿਹਨਾਂ ਨੂੰ ਗੁਰੂ ਕਹਿੰਦੇ ਉਹਨਾਂ 'ਤੇ ਵੀ ਲਾਗੂ ਹੈ ਨਾਨਕ 'ਤੇ ਵੀ ਲਾਗੂ ਹੈ ਗੱਲ ਭਗਤਾਂ 'ਤੇ ਵੀ ਲਾਗੂ ਹੈ ਗੱਲ ਜਿਹਨੇ ਜਨਮ ਲਿਆ ਸਾਰਿਆਂ 'ਤੇ ਲਾਗੂ ਹੈ ਗੱਲ ਕਿਉਂਕਿ ਦਰਿਆ ਦੀ ਗੱਲ ਹੈ ਨਾ ਹੈ ਪਰਮੇਸ਼ਰ ਦੀ ਕਹੀ ਹੋਈ ਗੱਲ ਹੈ ਨਾ ਬਾਣੀ ਇੱਥੇ ਦੇ ਸਾਰੇ ਜੀਵਾਂ 'ਤੇ ਲਾਗੂ ਹੈ ਜਿਹੜੇ ਸੰਤ ਪ੍ਰਚਾਰ ਕਰਦੇ ਨੇ ਉਹ ਆਪ ਹੀ ਕਿਰਾਇਕ ਨੇ ਜਿਹੜੇ ਹੋਰ ਗੱਲਾਂ ਦਾ ਪ੍ਰਚਾਰ ਕੀਤਾ ਜਿਹਨਾਂ ਨੇ ਸੰਤਾਂ ਨੇ ਉਹ ਤਾਂ ਆਪ ਹੀ ਕਿਰਾਇਕ ਸੀ ਉਹਨਾਂ ਨੇ ਕੀ ਹੈ ਉਹਨਾਂ ਨੇ ਇਹਦਾ ਜਵਾਬ ਦਿੱਤਾ ਹੁੰਦਾ ਫਿਰ ਅਸੀਂ ਮੰਨ ਲੈਂਦੇ ਆਹ ਸਵਾਲ ਖੜਾ ਕੀਤਾ ਕਬੀਰ ਨੇ
ਇਹ ਕਨਸੈਪਟ ਉਹਨਾਂ ਨੇ ਕਦੇ ਟੱਚ ਹੀ ਨਹੀਂ ਕੀਤਾ। ਉਹਨਾਂ ਨੇ ਸਾਖੀਆਂ ਸੁਣਾਈਆਂ ਝੂਠੀਆਂ, ਆਹ ਕਨਸੈਪਟ ਨਹੀਂ ਟੱਚ ਕੀਤਾ ਕਦੇ ਉਹਨਾਂ ਨੇ। ਇਹ ਤਾਂ ਬ੍ਰਹਮ ਗਿਆਨ ਦਾ ਵਿਸ਼ਾ, ਬ੍ਰਹਮ ਗਿਆਨ ਦਾ ਵਿਸ਼ਾ ਉਹਨਾਂ ਟੱਚ ਨਹੀਂ ਕਰਦੇ ਜਿਹੜੇ ਸੰਤ ਨੇ, ਸਭ ਗ੍ਰਹਿਕ ਨੇ। ਹਾਂਜੀ, ਆਪਾਂ ਪਦ ਨਿਰਵਾਣ ਨਾ ਚੀਨਿਆ, ਇਨ ਵਿਧੀ ਅਭਿਓ ਨਾ ਚੁੱਕੇ। ਨਿਰਵਾਣ ਕੀ ਹੈ? ਜਦੋਂ ਇਹਦੇ ਅੰਦਰ ਕੋਈ ਇੱਛਾ ਨਹੀਂ ਹੈ ਨਿਰਵਾਣ ਬੋਲਦਾ ਨਹੀਂ ਨਾ, ਜਦੋਂ ਇਹਦੇ ਅੰਦਰ ਕੋਈ ਭੁੱਖ ਨਹੀਂ ਰਹਿ ਜਾਂਦੀ ਨਾਮ ਤੋਂ ਬਿਨਾਂ, ਉਹਦਾ ਨਿਰਵਾਣ। ਨਾਮ ਦੀ ਭੁੱਖ ਵਾਲਾ ਬੋਲਦਾ ਨਹੀਂ ਹੁੰਦਾ, ਇਹ ਵੀ ਗੱਲ ਹੈ। ਬੋਲੇ ਕਿਹਦੇ ਨਾਲ, ਕਿਹਨੂੰ ਕਹੇ? ਬਾਹਰ ਤਾਂ ਹੈ ਨਹੀਂ, ਬੋਲੀ ਦਾ ਤਾਂ ਬਾਹਰ ਵਾਲਿਆਂ ਨਾਲ ਹੈ ਨਾ। ਉਹਨੂੰ ਪਤਾ ਹੈ ਫਿਰ ਬੋਲਿਆ ਸਭ ਕੁਝ ਜਾਣਦਾ, ਉਹਦਾ ਅਰਦਾਸ ਨਹੀਂ ਕਰਦਾ। ਅਰਦਾਸ ਤਾਂ ਕਰੀਏ ਜੇ ਪਤਾ ਨਾ ਹੋਵੇ, ਅਰਦਾਸ ਤਾਂ ਉਹਦੇ ਅੱਗੇ ਕਰੀਏ ਜਿਹਨੂੰ ਪਤਾ ਨਾ ਹੋਵੇ। ਜਿਹਨੂੰ ਪਤਾ ਹੋਵੇ ਉਹਦੇ ਅੱਗੇ ਅਰਦਾਸ ਕਰਕੇ ਕੀ ਫਾਇਦਾ, ਉਹਨੂੰ ਤਾਂ ਪਤਾ ਹੀ ਹੈ। ਬੱਚੇ ਪੜ੍ਹਦੇ ਨੇ ਇਮਤਿਹਾਨ ਹੋਣਾ, ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ ਇਮਤਿਹਾਨ ਹੋਣਾ ਕਿ ਨਹੀਂ ਹੋਣਾ, ਕਦ ਹੋਣਾ ਪੜ੍ਹਨਾ ਉਹਨਾਂ ਨੇ, ਤਾਂ ਇਮਤਿਹਾਨ ਕਦ ਹੋਣਾ ਕਦ ਨਹੀਂ ਹੋਣਾ ਇਹ ਡਿਊਟੀ ਅਗਲਿਆਂ ਦੀ ਹੈ। ਉਹ ਤਾਂ ਹੋਣਾ ਹੀ ਹੋਣਾ, ਕਦੇ ਹੋ ਜਾਵੇ। ਪੇਪਰ ਕਿਹਾ ਜਾਣਾ ਕਿਹਾ ਜਾਣਾ ਪੁੱਛ ਨਹੀਂ ਸਕਦੇ, ਰਿਜ਼ਲਟ ਕਦ ਆਉਣਾ ਪੁੱਛ ਨਹੀਂ ਸਕਦੇ, ਪੇਪਰ ਕਿਹਨੂੰ ਭੇਜਣੇ ਨੇ ਪੁੱਛ ਨਹੀਂ ਸਕਦੇ, ਨਹੀਂ ਨਾ ਪੁੱਛਦੇ। ਇਹ ਤਾਂ ਸਭ ਕੁਝ ਪੁੱਛੀ ਜਾਂਦੇ, ਰੋਜ਼ ਅਰਦਾਸ ਕਰੀ ਜਾਂਦੇ ਨੇ, ਇਹ ਕਾਹਦੀਆਂ ਕਰਦੇ ਨੇ? ਨਾ ਇਹਨਾਂ ਨੇ ਪੜ੍ਹੇ ਨੇ, ਨਾ ਇਹਨਾਂ ਨੇ ਪੇਪਰ ਦੇਣਾ। ਸਿੱਖ ਤਾਂ ਪੜ੍ਹਨ ਵਾਲੇ ਦਾ ਨਾਮ, ਕਾਲਜਾਂ 'ਚ ਸਕੂਲਾਂ 'ਚ ਕੋਈ ਪੁੱਛਦਾ? ਪੜ੍ਹਨਾ ਸਮਝਣਾ ਸਾਡੀ ਡਿਊਟੀ ਹੈ। ਪੇਪਰ ਜਿਹੇ ਜਿਹੇ ਆਉਣੇ ਨੇ ਉਹ ਦੇਣੇ ਨੇ, ਨੰਬਰ ਲੱਗ ਜਾਣੇ ਨੇ। ਇਹ ਤਾਂ ਮੰਨਿਆ ਹੀ ਨਹੀਂ ਹੋਇਆ ਸੀ, ਇਹ ਕਨਸੈਪਟ ਹੀ ਨਹੀਂ ਮੰਨਿਆ ਹੋਇਆ ਸਿੱਖੀ ਦਾ, ਵੀ ਕਿਤੋਂ ਨੰਬਰ ਮਿਲਣੇ ਨੇ ਜਾਂ ਕਿਸੇ ਨੇ ਪੇਪਰ ਦੇਖਣੇ ਨੇ, ਅਸੀਂ ਪੇਪਰ ਦੇਣੇ ਨੇ, ਮੰਨਿਆ ਨਹੀਂ ਹੋਇਆ। ਮੰਨਿਆ ਕੀ ਹੋਇਆ? ਗੁਰਦੁਆਰੇ ਅਰਦਾਸ ਕਾਹਦੀ ਕਰਾਉਣੀ ਹੈ? ਸੁਖਮਨੀ ਸਾਹਿਬ ਦੇ ਇੰਨੇ ਅਖੰਡ ਪਾਠ ਕਰ ਲਏ, ਆ ਫਲਾਨਾ ਰੋਗ ਹੈ ਫਲਾਨਾ ਸ਼ਬਦ ਪੜ੍ਹ ਲਓ, ਫਲਾਨੀ ਡਿਮਾਂਡ ਹੈ ਫਲਾਨਾ ਸ਼ਬਦ ਪੜ੍ਹ ਲਓ, ਆਹ ਤਾਂ ਸਿਲਸਿਲਾ ਸ਼ੁਰੂ ਕੀਤਾ ਹੈ ਇਹਨਾਂ ਨੇ। ਇਹ ਤਾਂ ਜਿਹੜੇ ਦੋ ਨੰਬਰ ਦੇ ਧਰਮ ਵਾਲੇ ਸੀ ਨਾ, ਦੋ ਨੰਬਰ ਦੇ ਜਿਹਨਾਂ ਨੂੰ ਕਹਿੰਦੇ ਨੇ ਬਾਂਬ ਮਾਰਗੀਏ, ਬਾਂਬ ਮਾਰਗੀਆਂ ਵਾਲਾ ਰਸਤਾ ਇਹ ਜਿਹੜਾ ਸ਼ੁਰੂ ਕੀਤਾ ਹੈ ਸਰਕਾਰ, ਜੰਤਰ ਮੰਤਰ ਵਾਲਾ ਰਸਤਾ ਹੈ ਇਹ, ਜੰਤਰ ਮੰਤਰ ਵਾਲਾ ਰਸਤਾ ਆ ਸ਼ਬਦ ਪੜ੍ਹ ਲਓ ਉਹ ਪੜ੍ਹ ਲਓ, ਇਹ ਤਾਂ ਬਾਂਬ ਮਾਰਗੀਆਂ ਦਾ ਰਸਤਾ, ਇਹ ਮੰਤਰ ਕਰ ਦੂ ਕਰਾਮਾਤ ਕਰ ਦੂ ਤਾਂ ਬਾਂਬ ਮਾਰਗ ਵਾਲਿਆਂ ਦਾ ਰਸਤਾ ਹੈ, ਉਹੀ ਕੁਛ ਸ਼ੁਰੂ ਹੈ ਫਿਰ ਹੋਇਆ ਹੋਇਆ ਬਲੈਕਮੇਲਿੰਗ ਧਰਮ ਦੇ ਨਾਂ ਤੇ। ਹਾਂਜੀ, ਕਹੀ ਨਾ ਉਪਜੇ ਉਪਜੀ ਜਾਣੇ ਭਾਵ ਅਭਾਵ ਬਿਹੂਣਾ, ਕਹੀ ਨਾ ਉਪਜੇ ਉਪਜੀ ਜਾਣੇ, ਜਿਹੜਾ ਜੀਵ ਹੈ ਇਹਦੇ 'ਚ ਕਮੀ, ਇਹ 'ਚ ਵੀ ਕਮੀ ਹੈ, ਇਹ ਨਹੀਂ ਹੈ ਉਪਦੇਸ਼ ਹੈ ਨਹੀਂ, ਇਹ ਤਾਂ ਗੱਲ ਠੀਕ ਹੈ ਉਪਦੇਸ਼ ਹੈ ਨਹੀਂ, ਪਰ ਜੇ ਹੈ ਫਿਰ ਕਿਹੜਾ ਮੰਨਦਾ, ਜਦ ਹੁੰਦਾ ਫਿਰ ਇਹ ਨਹੀਂ ਮੰਨਦਾ, ਕਹਿੰਦੇ ਇਹਦੇ ਅੰਤਰਾਤਮਾ ਬੈਠੀ ਹੋਈ ਹੈ, ਇਹਦੇ ਅੰਦਰ ਰਾਮ ਬੋਲਦਾ ਹੀ ਹੈ, ਉਹਦੀ ਕਿਹੜਾ ਮੰਨਦਾ ਹੈ? ਜਦ ਉਹਦੀ ਘਟੀਆ ਗੱਲ ਨਹੀਂ ਮੰਨਦਾ ਉਹ ਤਾਂ ਵਧੀਆ, ਜਦ ਉਹਦੀ ਸੌਖੀ ਗੱਲ ਨਹੀਂ ਮੰਨਦਾ, ਜਿਹੜਾ 5 ਕਿਲੋ ਵਜਨ ਨਹੀਂ ਚੱਕ ਸਕਦਾ ਕੁਆਂਟਲ ਇੱਥੇ ਚੱਕ ਲੂ, ਅਜੋ ਤਾਂ 2-2 ਕਿਲੋ 'ਤੇ ਸਟਾਰਟ ਕਰਦਾ, ਉਹ ਤਾਂ ਚੁਕਾਉਂਦਾ ਵੀ 2 ਕਿਲੋ 'ਤੇ ਸਟਾਰਟ ਕਰਕੇ ਇਹਨੂੰ ਕੁਆਂਟਲ 'ਤੇ ਲੈ ਕੇ ਜਾਣਾ। ਅੰਤਰਾਤਮਾ ਦੀ ਆਵਾਜ਼ ਹੈ 2-4 ਕਿਲੋ 'ਤੇ, ਜਿਵੇਂ ਬੱਚੇ ਨੂੰ ਆਪਾਂ ਸਿਖਾਉਂਦੇ ਹਾਂ ਨਾ, ਉਹ ਤਾਂ ਐਂ ਕਰਦਾ ਇਹਦੀ ਪ੍ਰੈਕਟਿਸ, ਉਹਨੇ ਤਾਂ ਫਿਰ ਇਕੱਠਾ ਹੀ ਰੱਖ ਦੇਣਾ ਸਾਰੀ ਸ੍ਰਿਸ਼ਟੀ ਦਾ ਵਜਨ। ਬ੍ਰਹਮਗਿਆਨੀ ਦਾ ਸਾਰਾ ਹੀ ਬੋਝ ਪੈ ਜਾਣਾ, ਫਿਰ ਉਹਦਾ ਪੂਰਾ ਹੀ ਟੈਸਟ ਹੋ ਜਾਣਾ, 3 ਲੋਕ ਦਾ ਹੀ ਬੋਝ ਪੈ ਜਾਣਾ ਉਹਤੇ, 3 ਲੋਕ ਦਾ ਗਿਆਨ 3 ਲੋਕ ਦਾ ਬੋਝ ਹੈ, 3 ਲੋਕ ਦਾ ਬੋਝ ਸਰੀਰ ਛੱਡ ਕੇ ਹੀ ਚੱਲਿਆ ਜਾ ਸਕਦਾ, ਸਣੇ ਸਰੀਰ ਨਹੀਂ ਚੱਲਿਆ ਜਾ ਸਕਦਾ। ਆਤਮਾ 3 ਲੋਕ ਦਾ ਬੋਝ ਸਹਿ ਲੂਗੀ, ਸਰੀਰ ਨਹੀਂ ਸਹਿ ਸਕਦਾ, ਸਰੀਰ ਛੱਡ ਕੇ 3 ਲੋਕ ਦਾ ਬੋਝ ਫਿਰ ਤਾਂ ਇਹਦੇ ਤਾਂ ਬੋਝ ਰਹਿੰਦਾ ਹੀ ਨਹੀਂ ਨਾ, ਆਪ ਨਿਰਭਾਰ ਹੋ ਜਾਵੇ ਜਦ ਫਿਰ ਇਹਨੂੰ ਭਾਰ ਲੱਗਦਾ ਹੀ ਨਹੀਂ।
ਜੇ ਆਪ ਆਤਮਾ ਹੀ ਰਹਿ ਜਾਵੇ ਨਿਰਭਾਰ ਹੋ ਜਾਵੇ ਫਿਰ ਇਹ ਤੇ ਭਾਰ ਪੈਂਦਾ ਹੀ ਨਹੀਂ। ਤਿੰਨ ਲੋਕ ਕੀ 14 ਲੋਕ ਦਾ ਵੀ ਭਾਰ ਨਹੀਂ ਪੈਂਦਾ, ਭਾਰ ਹੀ ਨਹੀਂ ਪੈਂਦਾ ਫਿਰ ਇੱਥੇ ਮਾਇਆ ਦਾ। ਮਾਇਆ ਦਾ ਭਾਰ ਉਹਨਾਂ ਚਿਰ ਹੈ ਜਿੰਨਾ ਚਿਰ ਸਰੀਰ ਨਾਲ ਜੁੜਿਆ ਹੋਇਆ, ਉਹਨਾਂ ਚਿਰ ਭਾਰ ਹੈ। ਮੇਰੇ ਮਨ ਤੇ ਬੋਝ ਆ ਕਹਿੰਦਾ ਨਾ, ਮਨ ਤੇ ਫਿਕਰ ਆ, ਫਿਕਰਾਂ ਦਾ ਬੋਝ ਆ। ਹਾਂਜੀ, ਕਹੀ ਨਾ ਉਪਜੇ, ਕਹੀ ਨਾ ਉਪਜੈ, ਉਪਜੀ ਜਾਣੇ, ਉਪਜੀ ਜਾਣੇ। ਜਿਹੜੀ ਇਹਦੇ ਅੰਦਰੋਂ ਗੱਲ ਪੈਦਾ ਹੁੰਦੀ ਹੈ ਨਾ ਜੀਵ ਦੇ, ਚਾਹੇ ਅੱਖਾਂ ਨੇ ਦੇਖ ਕੇ ਚਾਹੇ ਇਹਦੀ ਆਪਣੀ ਸਮਝ ਨਾਲ, ਉਹਨੂੰ ਤਾਂ ਬੰਦਾ ਠੀਕ ਹੈ। ਜਿਹੜੀ ਗੱਲ ਦੂਆ ਕਹਿੰਦਾ ਉਹ ਤੇ ਸ਼ੱਕਾ ਕਰਦਾ, ਚਾਹੇ ਉਹ ਕਿੱਡਾ ਹੀ ਸਿਆਣਾ ਹੋਵੇ। ਦੂਆ ਦੂਏ ਤੇ ਸ਼ੰਕਾ ਕਰਦਾ। ਇਹ ਕਾਰਨ ਹੈ ਕਿ ਇੱਥੇ ਡਿਵੈਲਪਮੈਂਟ, ਇੱਥੇ ਆ ਕੇ ਆਦਮੀ ਦੇ ਉੱਤੇ ਆ ਕੇ ਡਿਵੈਲਪਮੈਂਟ ਰੋਕੀ। ਬੜੇ ਬੜੇ ਗ੍ਰੰਥਾਂ ਦੀਆਂ ਗੱਲਾਂ ਨਹੀਂ ਬਣੀਆਂ, ਆਪਣੇ ਆਪਣੇ ਗ੍ਰੰਥ ਬਣਾ ਲਏ। ਅੱਡ ਵੇਦ ਦੀ ਗੱਲ ਰੱਦ ਕਰਕੇ ਡੁਪਲੀਕੇਟ ਗ੍ਰੰਥ ਬਣਾ ਕੇ ਬਹਿ ਗਏ, ਜੋ ਵੇਦ ਨਾਲ ਗੱਲ ਕਹੀ ਦੀ ਉਹਦੀ ਜੜ ਫੜੀ ਇਹਨਾਂ ਦੇ ਅੰਦਰ। ਆਪਣੀ ਆਪਣੀ ਬੁੱਧ ਅਨੁਸਾਰ ਆਪਣੀ ਆਪਣੀ ਮਰਿਆਦਾ ਬਣਾ ਕੇ ਬਹਿ ਗਏ, ਬਣਾਈ ਨਹੀਂ ਆਪਣੀ ਆਪਣੀ ਮਰਿਆਦਾ ਸੱਤਾ ਨੇ। ਆਪ ਆਪਣੀ ਬੁੱਧ ਹਜੇਤੀ ਵਰਣ ਉਪਜੀ ਜਾਣਾ, ਜੋ ਆਪਣੇ ਅੰਦਰੋਂ ਇਹਦੇ ਖਿਆਲ ਉਪਜਦੇ ਨੇ ਉਹਨੂੰ ਤਾਂ ਬੰਦਾ ਠੀਕ, ਮੈਂ ਸਭ ਤੋਂ ਸਿਆਣਾ, ਇਸ ਕਰਕੇ ਭਾਣੇ 'ਚ ਨਹੀਂ ਚੱਲਦਾ, ਇਸ ਕਰਕੇ ਇਹਨੂੰ ਭਾਣੇ 'ਤੇ ਭਰੋਸਾ ਨਹੀਂ ਹੈ। ਭਾਣੇ 'ਤੇ ਚੱਲਣ ਨਾ ਚੱਲਣ ਦਾ ਕਾਰਨ ਹੈ ਇਹਦੇ ਅੰਦਰ ਜੋ ਆਪਣੀ ਬੁੱਧੀ ਹੈ ਉਹਦੇ 'ਤੇ ਭਰੋਸਾ ਕਰਦਾ, ਦੂਏ ਦੀ ਬੁੱਧੀ 'ਤੇ ਭਰੋਸਾ ਹੀ ਨਹੀਂ ਕਰਦਾ, ਪਰਮੇਸ਼ਰ ਦੀ ਬੁੱਧੀ 'ਤੇ ਵੀ ਭਰੋਸਾ ਨਹੀਂ ਕਰਦਾ। ਆਪਣੀ ਮਰਜ਼ੀ ਅਨੁਸਾਰ ਚੱਲਣਾ ਚਾਹੁੰਦਾ, ਦੂਏ ਦੀ ਮਰਜ਼ੀ ਅਨੁਸਾਰ ਨਹੀਂ ਚੱਲਦਾ। ਕਹੀ ਨਾ ਉਪਜਾ, ਉਪਜੀ ਜਾਣ, ਆਪਣੇ ਅੰਦਰੋਂ ਜੋ ਗੱਲ ਪੈਦਾ ਹੁੰਦੀ ਹੈ ਉਹਨੂੰ ਤਾਂ ਸਮਝਦਾ ਵੀ ਇਹ ਠੀਕ ਹੈ, ਇਹੀ ਠੀਕ ਹੈ। ਜੇ ਦੂਆ ਕਹੇ ਨਹੀਂ ਠੀਕ, ਨਹੀਂ ਮੰਨਦਾ ਕਦੇ ਵੀ, ਚਾਹੇ ਸਾਰੇ ਨੁਕਸਾਨ ਹੋ ਜਾਵੇ, ਨੁਕਸਾਨ ਹੋ ਰਿਹਾ ਨਹੀਂ ਮੰਨਦੇ, ਨੁਕਸਾਨ ਹੋ ਰਿਹਾ ਨਹੀਂ ਮੰਨਦੇ, ਇਹ ਇੱਕ ਡਿਫੈਕਟ ਹੈ ਇਹਦੇ 'ਚ। ਇਹੀ ਡਿਫੈਕਟ ਇਕੱਲਾ ਇਹਨੂੰ ਮਾਰਦਾ, ਸੱਤੇ 'ਚ ਗੁਣ ਨੇ, ਅੱਠਵਾਂ ਇਹ 'ਚ ਨੁਕਸ ਹੈ, ਸੱਤ ਗੁਣ ਨੇ ਇਹਦੇ ਵਿੱਚ, ਇਹ ਅੱਠਵਾਂ ਗੁਣ ਉਗਣ ਹੈ, ਸਵੈ ਭੰਗਲਾ ਉਗਣ ਹੈ ਇਹ 'ਚ। ਸਵੈ ਭੰਗ ਹੈ ਜਿਹੜਾ ਨਾ ਇਹਦੀ ਤਾਕਤ ਮਨ ਕੋਲ ਆਪਣੀ, ਜਿਵੇਂ ਰਸ਼ੀਆ ਜਦ ਇਕੱਠਾ ਹੋਇਆ USSR, ਉਹਨਾਂ ਨੇ ਜਿਹੜੀ ਬਣਾਈ ਸੀ ਆਪਣੀ, ਸਾਰੇ ਮੁਲਕਾਂ ਨੇ ਇਕੱਠੇ ਹੋ ਕੇ, ਰਿਆਸਤਾਂ ਨੇ ਇੱਕ ਯੂਨੀਅਨ, USSR ਜਿਹਨੂੰ ਕਹਿੰਦੇ ਸੀ, ਉਹਨਾਂ ਨੇ ਇਹ ਲਿਖਿਆ ਸੀ ਸੰਵਿਧਾਨ ਵੀ ਜਿੰਨਾ ਚਿਰ ਕੋਈ ਇਹ ਸਮਝਦਾ ਹੈ ਮੁਲਕ ਵੀ ਮੈਂ ਠੀਕ ਠਾਕ ਹਾਂ ਯੂਨੀਅਨ ਦੇ ਵਿੱਚ ਰਹੇ, ਜਦੋਂ ਚਾਹੇ ਅੱਡ ਹੋ ਸਕਦਾ ਵੋਟਾਂ ਪਾ ਲਵੇ। ਜੇ ਜ਼ਿਆਦਾ ਲੋਕ ਉਹਨਾਂ ਦੇ ਕਹਿੰਦੇ ਨੇ ਵੀ ਅਸੀਂ ਅੱਡ ਹੋਣਾ, ਅੱਡ ਹੋ ਸਕਦੇ, ਪਾਵਰ ਦੇ ਦਿੱਤੀ ਨੂੰ, ਇਸ ਕਰਕੇ ਉਹ ਟੁੱਟ ਗਿਆ। ਕੁਛ ਮੁਲਕਾਂ ਨੇ ਜੋ ਪੋਲਿਸੀ ਸੀ ਇਹਨਾਂ ਦੀ, ਅਮਰੀਕਾ ਦੇ ਨੇੜੇ ਚਲੇ ਗਏ, ਅਮਰੀਕਾ ਯੂਰਪ ਦੇ ਲੋਕ ਸੀ ਉਹ ਹਾਵੀ ਹੋ ਗਏ, ਦੂਏ ਅੱਡ ਹੋ ਗਏ ਉਹਨਾਂ 'ਤੇ ਵੀ ਸਾਡੀ ਮੰਨੀ ਨਹੀਂ ਜਾਂਦੀ। ਇਸ ਕਰਕੇ ਮਨ ਕੋ ਪਾਵਰ ਦਿੱਤੀ ਹੋਈ ਹੈ, ਇੱਕ ਵੀ ਚੱਲਣਾ ਤਾਂ ਕੰਟਰੋਲ 'ਚ ਹੈ, ਪਰ ਜਦ ਤੂੰ ਟਾਈਟ ਹੋਵੇ ਤੂੰ ਆਪਣੀ ਪਾਵਰ ਵਰਤ ਸਕਦਾ। ਸਵੈ ਭੰਗਲ ਗੁਲਾਮ ਨਹੀਂ ਬਣਾਇਆ, ਜਦ ਤੇਰੀ ਮਰਜ਼ੀ ਹੋਵੇ ਜਿੰਨਾ ਚਿਰ ਉਹਨਾਂ ਨੇ ਚੱਲੀ, ਜਾ ਤੇਰੀ ਮਰਜ਼ੀ, ਤੂੰ ਦੇਖੇ ਨਾ ਮੈਂ ਤਾਂ ਦੁਖੀ ਹਾਂ ਹੁਣ ਟਾਈਟ ਹੋ ਗਿਆ, ਤੂੰ ਜਵਾਬ ਦੇ ਦੀ ਮੈਂ ਨਹੀਂ ਚੱਲਣਾ, ਮੈਂ ਅੱਡ ਚੱਲਣਾ। ਉਹ ਸਵੈ ਭੰਗ ਦੀ ਤਾਕਤ ਹੈ, ਆਪਣੇ ਆਪ ਨੂੰ ਅੱਡ ਕਰ ਲੈਣਾ ਆਪਣੇ ਮੂਲ ਨਾਲੋਂ, ਸਵੈਮ ਨੂੰ ਦੋ ਜਗ੍ਹਾ ਕਰ ਲੈਣਾ, ਸਵੈਮ ਨੂੰ ਭੰਗ ਕਰ ਲੈਣਾ, ਆਪਣੇ ਚਿਰ ਤੋਂ ਹੀ ਅੱਡ ਹੋ ਜਾਣਾ, ਆਪਣਾ ਦੇਸ ਤੋੜ ਲੈਣਾ, ਆਪਣੇ ਪੈਰ ਕੁਹਾੜਾ ਮਾਰ ਲੈਣਾ, ਪੈਰ ਕੁਹਾੜਾ ਨਹੀਂ ਇਹ ਹੀ ਪੈਰ ਕੁਹਾੜਾ, ਪੈਰ ਕੁਹਾੜਾ ਮਾਰਨ ਦੀ ਸ਼ਕਤੀ ਹੈ ਇਹਦੇ ਕੋਲ, ਪੈਰ ਕੁਹਾੜਾ ਮਾਰੇਗਾ ਫਿਰ ਆਪਣੇ ਹੱਥ, ਕੁਹਾੜਾ ਇਹਦੇ ਕੋਲ ਹੈ, ਜਮਰ ਜੀ ਪੈਰ 'ਤੇ ਮਾਰ ਲਵੇ, ਅੱਡ ਹੋ ਜਾਵੇ, ਭਾਣੇ ਜਿੰਨਾ ਚੱਲੇ।
ਇਹ ਕੱਲਾ ਉਗੜ ਲੈ ਦੇਖੋ ਇਹ ਉਗੜ ਗੁੰਡੀ ਹੈ ਜਿਵੇਂ ਜਿਹੜੇ ਤਿੰਨ ਗੁਣ ਨੇ ਉਹਨਾਂ ਨੂੰ ਗੁਣ ਮੰਨਿਆ ਹੋਇਆ ਹੈ ਇਹ ਪਾਵਰ ਹੈ ਮਨ ਕੋਲ ਇਹ ਪਾਵਰ ਇਹ ਕਾਰਨ ਹੈ ਸੰਸਾਰ ਦੀ ਉਤਪਤੀ ਦਾ ਇਹਦੇ ਬਿਨਾਂ ਇਹੀ ਉਤਪਤੀ ਕਰਾਉਂਦੀ ਹੈ ਜਦ ਵੀ ਉਤਪਤੀ ਹੁੰਦੀ ਹੈ ਸੰਸਾਰ ਪੈਦਾ ਹੁੰਦਾ ਆਹ ਕੱਲੀ ਪਾਵਰ ਦੀ ਵਜ੍ਹਾ ਨਾਲ ਇਹ ਹੁੰਦਾ ਜਿੱਦਣ ਇਹ ਕੁਹਾੜਾ ਰੱਖ ਦਿੰਦਾ ਥੱਕ ਜਾਂਦਾ ਲੜਾਈ ਬੰਦ ਕਰ ਦਿੰਦਾ ਹਾਰ ਮੰਨ ਲੈਂਦਾ ਉਦੋਂ ਫਿਰ ਇੱਕ ਹੋ ਜਾਂਦਾ ਪਰ ਜਿੰਨਾ ਚਿਰ ਕੁਹਾੜਾ ਨਹੀਂ ਰੱਖਦਾ ਉਨਾ ਚਿਰ ਦੁਖੀ ਉਹ ਹੈ ਜਦ ਤਾਂ ਬਿਨਾਂ ਕੁਹਾੜੇ ਤੇ ਰੱਖਿਆ ਹੋਇਆ ਸੁਰੈਂਡਰ ਕੀਤਾ ਹੋਇਆ ਬਹੁਤ ਚਿਰ ਦੁਖੀ ਹੋ ਜਾਂਦਾ ਵੀ ਮੈਂ ਦੁਖੀ ਹਾਂ ਉਹ ਚੀਜ਼ ਨੂੰ ਦੁੱਖ ਮਿਲਦਾ ਫਿਰ ਕੁਹਾੜਾ ਚੱਕ ਕੇ ਸਵੈ ਭੰਗ ਹੋ ਜਾਂਦਾ ਜਾਂ ਲੜਦਾ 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 ਹਜ਼ਾਰਾਂ ਲੱਖਾਂ ਸਾਲ ਲੜਾਈ ਤੋਂ ਦੁਖੀ ਹੋ ਜਾਂਦਾ ਫਿਰ ਸੁਰੈਂਡਰ ਕਰ ਜਾਂਦਾ ਆਹੀ ਸਿਸਟਮ ਚੱਲ ਰਿਹਾ ਇਹੀ ਸਿਸਟਮ ਚੱਲ ਰਿਹਾ ਇਹ ਸਾਰੇ ਸਵਾਲ ਦਾ ਜਵਾਬ ਇਹ ਹੈ ਮਨ ਜਦੋਂ ਇੱਧਰੋਂ ਦੁਖੀ ਹੋ ਜਾਂਦਾ ਸੰਸਾਰ ਚੋਂ ਇੰਡੀਪੈਂਡੈਂਸੀ ਚੋਂ ਦੁਖੀ ਹੁੰਦਾ ਆਪਣੀ ਮਨ ਮਰਜ਼ੀ ਨਾਲ ਕਰਨ ਦੇ ਵਿੱਚ ਜਦ ਇਹਨੂੰ ਦੁੱਖ ਸਮਝਦਾ ਵੀ ਜਦ ਜੇ ਤਾਂ ਬੱਚਾ ਜੇ ਤਾਂ ਕੋਈ ਭਾਈ ਅੱਡ ਹੋ ਗਏ ਚਾਰ ਇਕੱਠੇ ਰਹਿ ਗਏ ਅੱਡ ਹੋ ਗਿਆ ਜੇ ਤਾਂ ਚੌਥਾ ਜਿਹੜਾ ਪੰਜਵਾਂ ਅੱਡ ਹੋਇਆ ਉਹ ਕਹੇ ਭਾਈ ਦੁਖੀ ਹੋ ਗਿਆ ਅੱਡ ਹੋ ਗਿਆ ਫਿਰ ਕਹੇ ਆਪ ਕਹੇ ਕੋਈ ਵਿੱਚ ਬੰਦੇ ਪਾਵੇ ਵੀ ਮੈਨੂੰ ਨਾਲ ਲੜਾ ਦਿਓ ਆਪਣੀਆਂ ਗਲਤੀਆਂ ਮੰਨੇ ਨੁਕਸਾਨ ਕਰ ਲਿਆ ਚਲੋ ਨੁਕਸਾਨ ਦੀ ਵੀ ਕੋਈ ਗੱਲ ਨਹੀਂ ਵੀ ਭਾਈ ਮੈਂ ਤਾਂ ਨਾਲ ਲੜ ਜਾਂਦਾ ਹੁਣ ਨਹੀਂ ਮੈਂ ਬੋਲਦਾ ਤੁਸੀਂ ਚਾਰੇ ਜੋ ਮਰਜ਼ੀ ਕਰੋ ਸਲਾਹ ਨਾ ਮੈਂ ਬੋਲਦਾ ਹੀ ਨਹੀਂ ਮੇਰੀ ਵੋਟ ਇਹ ਨਹੀਂ ਹੈ ਉਹ ਫਿਰ ਨਾਲ ਲੜਾ ਲੈਂਦੇ ਨੇ ਵੀ ਚੱਲ ਆ ਜਾ ਐਂ ਗਲਤੀ ਮੰਨ ਕੇ ਸੱਚਖੰਡ ਚੱਲਦਾ ਇਹ ਮੇਰੀ ਵੋਟ ਇਹ ਨਹੀਂ ਮੈਂ ਬੋਲਦਾ ਹੀ ਨਹੀਂ ਜੋ ਤੁਸੀਂ ਕਹੋਗੇ ਉਹਦੇ ਮਗਰ ਮੇਰੀ ਵੋਟ ਹੈ ਹੁਕਮ ਦੇ ਵਿੱਚ ਚੱਲਦਾ ਨਾ ਆਪਣੀ ਵੋਟ ਖਤਮ ਕਰਕੇ ਤਾਂ ਜਾਂਦਾ ਉੱਧਰ ਮੇਰੀ ਮਰਜ਼ੀ ਉਹ ਨਹੀਂ ਕੋਈ ਜਿਵੇਂ ਤੁਹਾਡੀ ਮਰਜ਼ੀ ਉਹਦੇ ਮਗਰੇ ਮੇਰੀ ਮਰਜ਼ੀ ਹੈ ਇਹ ਮੰਨ ਕੇ ਜਾਂਦਾ ਹੈ ਸੱਚਖੰਡ 'ਚ ਪਹਿਲਾਂ ਅੱਡ ਕਿਉਂ ਹੋਇਆ ਸਾਡੀ ਮਰਜ਼ੀ ਨਹੀਂ ਜੀ ਮੰਨੀ ਜਾਂਦੀ ਘਰ 'ਚੋਂ ਅੱਡੇ ਹੀ ਹੁੰਦੇ ਨੇ ਦੇਸ਼ ਵੀ ਅੱਡ ਤਾਂ ਹੀ ਟੁੱਟਦੇ ਨੇ ਸਾਡੀ ਮਰਜ਼ੀ ਨਹੀਂ ਮੰਨੀ ਜਾਂਦੀ ਅਸੀਂ ਤਾਂ ਖਾਲਿਸਤਾਨ ਬਣਾਉਣਾ ਖਾਲਿਸਤਾਨ ਦੇ ਵੀ 14 ਬੰਦਾ ਟੁਕੜੇ ਹੋ ਜਾਣਗੇ ਜਿਹਨੇ ਧੜੇ ਨੇ ਇਹਨਾਂ ਦੇ ਕਿ ਮਰਜ਼ੀ ਇਹਨਾਂ ਦੀ ਆਪਸ ਵਿੱਚ ਹੀ ਤਾਂ ਮਰਜ਼ੀ ਕਿਹੜਾ ਰਲਦੀ ਹੈ ਆਪਸ ਵਿੱਚ ਹੀ ਕਿਹੜਾ ਮਰਜ਼ੀ ਰਲਦੀ ਹੈ ਇਹ ਤਾਂ ਇੱਕ ਟੱਬਰ ਦੇ ਵਿੱਚ ਮਰਜ਼ੀ ਰਲਦੀ ਫਿਰ ਉਸੇ ਡਿਵਾਈਡ ਹੋ ਜੂ ਇਹਦਾ ਫਿਰ ਬਿੱਗੇ ਬਿੱਗੇ ਚ ਖਾਲਿਸਤਾਨ ਬਣੂ ਹਰੇਕ ਦਾ ਆਪਣਾ ਆਪਣਾ ਮਰਜ਼ੀ ਹੈ ਸੰਸਾਰ ਦੇ ਵਿੱਚ ਇੱਦਾਂ ਨਹੀਂ ਚੱਲਦੇ ਹੁੰਦੇ ਦੇਸ਼ ਇਹ ਮਰਜ਼ੀ ਹੋਈ ਦੁੱਖ ਦਾ ਕਾਰਨ ਹੈ ਕਮ ਸੇ ਕਮ ਸਿੱਖੀ ਦੇ ਵਿੱਚ ਮਰਜ਼ੀ ਵਾਸਤੇ ਕੋਈ ਜਗ੍ਹਾ ਨਹੀਂ ਸਿੱਖੀ ਵਿੱਚ ਮਰਜ਼ੀ ਵਾਸਤੇ ਕੋਈ ਜਗ੍ਹਾ ਨਹੀਂ ਇਸ ਬੇਸ ਤੇ ਜਿਹੜਾ ਹੈ ਡਿਵਾਈਡ ਕਰਨਾ ਸਿੱਖ ਸਿੱਖੀ ਜਾਤ ਨਹੀਂ ਦਿੰਦੀ ਇਸ ਗੱਲ ਸਿੱਖ ਉਹਨਾਂ ਨੂੰ ਕਿਹਾ ਹੀ ਨਹੀਂ ਜਾ ਸਕਦਾ ਗੁਰੂ ਨਾਨਕ ਅੱਡ ਨਹੀਂ ਹੋ ਰਿਹਾ ਅੱਡ ਨਹੀਂ ਧਰਮ ਬਣਾ ਰਿਹਾ ਬਿਲਕੁਲ ਗਲਤ ਹੈ ਜਿਹੜੇ ਕਹਿੰਦੇ ਅੱਡ ਧਰਮ ਬਣਾਇਆ ਗੁਰੂ ਨਾਨਕ ਨੇ ਛੱਡਿਆ ਹੋਇਆ ਧਰਮ ਦੁਬਾਰਾ ਸੁਰਜੀਤ ਕੀਤਾ ਹੈ ਭਗਤਾਂ ਨੇ ਜੋ ਧਰਮ ਛੱਡ ਦਿੱਤਾ ਸੀ ਰਸਤਾ ਛੱਡਦਾ ਸੀ ਲੋਕਾਂ ਨੇ ਅਸਲੀ ਉਹ ਦੱਸਿਆ ਭਾਈ ਆਹ ਰਸਤਾ ਹੈ ਸਿੱਧਾ ਜਾਂਦਾ ਘਰ ਜਾਣ ਵਾਲਾ ਰਸਤਾ ਲੋਕਾਂ ਨੇ ਘਰ ਛੱਡਤਾ ਸੀ ਨਾ ਰਸਤਾ ਉਹ ਰਸਤਾ ਦੁਬਾਰਾ ਉਹੀ ਦੱਸਿਆ ਘਰ ਜਾਣ ਵਾਲਾ ਰਸਤਾ ਹੀ ਦੱਸਿਆ ਨਵਾਂ ਧਰਮ ਬਣਾਇਆ ਗੱਲ ਗਲਤ ਹੈ ਬਿਲਕੁਲ ਵੀ ਉਹਨਾਂ ਨੂੰ ਸਮਝਿਆ ਨਹੀਂ ਦੱਸਿਆ ਤਾਂ ਕਬੀਰ ਦਾ ਹੋਇਆ ਕਬੀਰ ਨੇ ਵੀ ਉਹੀ ਦੱਸਿਆ ਨਾਨਕ ਨੇ ਵੀ ਉਹੀ ਦੱਸਿਆ ਜਿੱਥੋਂ ਕਬੀਰ ਨੇ ਦੱਸਿਆ ਉਹ ਪਹਿਲਾਂ ਦੱਸਿਆ ਹੋਇਆ ਸੀ ਧਰੂਪ ਪ੍ਰਹਲਾਦ ਤੋਂ ਕਿਉਂ ਗੱਲ ਸ਼ੁਰੂ ਕੀਤੀ ਹੋਈ ਹੈ ਧਰੂਪ ਪ੍ਰਹਲਾਦ ਦਾ ਵੀ ਉਹੀ ਰਸਤਾ ਸੀ ਅਤੇ ਫਿਰ ਨਾਨਕ ਦਾ ਰਸਤਾ ਹੋਇਆ ਬਣਾਇਆ ਹੋਇਆ ਇਹ ਪਤਾ ਨਹੀਂ ਕਿੱਦਾਂ ਬਣਿਆ ਹੋਇਆ ਪਰਮੇਸ਼ਰ ਦੀ ਇਹ ਪਰਮੇਸ਼ਰ ਦੇ ਦੱਸਿਆ ਹੋਇਆ ਰਸਤਾ ਹੈ ਕਿਸੇ ਦਾ ਵੀ ਨਹੀਂ ਹੈ ਫਿਰ ਤੁਰਕੀ ਬਾਣੀ ਕਿਹਾ ਹੈ ਇਹਨੂੰ ਪਰਮੇਸ਼ਰ ਦਾ ਦੱਸਿਆ ਵੀ ਰਾਹ ਤਾਂ ਤੁਸੀਂ ਭੁੱਲ ਗਏ ਪਰ ਆਉਣ ਦਾ ਆਹ ਤਰੀਕਾ ਹੈ ਇਹ ਰਾਹ ਆ ਜਾਓ ਘਰ ਨੂੰ ਮੁੜਿਓ ਜੇ ਘਰ ਮੁੜਨਾ ਤਾਂ ਰਸਤਾ ਆਹ ਹੈ ਮੁੜਨਾ ਮੁੜਨਾ ਕਿਉਂ ਸੁਰੈਂਡਰ ਹੋ ਜਾਓ ਬਸ ਹੋਰ ਕੀ ਹੈ ਲੜ ਕੇ ਅੱਡ ਹੋਏ ਤੇ ਮਾਫੀ ਮੰਗ ਕੇ ਫਿਰ ਇਕੱਠੇ ਹੋ ਜਾਓ
ਹੰਕਾਰ ਕਰਕੇ ਅੱਡੋ ਤੇ ਹੰਕਾਰ ਛੱਡ ਕੇ ਕਰ ਆਜੋ, ਡੀਮੇ ਹੋ ਕੇ ਆਜੋ। ਉੱਚੇ ਹੋਣ ਦੇ ਕਾਰਨ ਅੱਡ ਹੋਏ ਸੀ, ਸਾਡੀ ਮੰਨੀ ਨਹੀਂ ਜਾਂਦੀ, ਸਾਡੀ ਮਰਜ਼ੀ ਨਹੀਂ ਚੱਲਦੀ। ਦੇਖ ਲਿਆ ਤੁਸੀਂ ਅੱਡ ਹੋ ਕੇ ਦੁੱਖ ਸੁੱਖ, ਜੇ ਹੁਣ ਤੁਸੀਂ ਮੰਨਦੇ ਹੋ ਵੀ ਅਸੀਂ ਦੁਖੀ ਹਾਂ, ਘਾਟੇ ਚਲੇ ਗਏ, ਗਲਤੀ ਕੀਤੀ ਹੈ, ਡੀਮੇ ਹੋ ਕੇ ਘਰ ਆਜੋ। ਨੀਵਾ ਹੋ ਕੇ ਜਾਊਗਾ, ਨਿਵੇ ਸੁਖਾਰਾ ਹੋਏ, ਦਾਸ ਬਣਨਾ ਪਊਗਾ, ਗੁਰੂ ਬਣ ਕੇ ਨਹੀਂ ਕੋਈ ਜਾ ਸਕਦਾ ਉੱਥੇ, ਗੁਰੂ ਦੀ ਕੋਈ ਐਂਟਰੀ ਨਹੀਂ ਹੈ, ਗੁਰੂ ਤਾਂ ਆਪ ਹੈ, ਗੁਰੂ ਦਾ ਬਣਦਾ ਸੀ ਇਹ, ਤਾਂ ਹੀ ਤਾਂ ਸਿਆਪਾ ਹੋਇਆ। ਗੁਰੂ ਬਣਨ ਦੇ ਇੱਛਾ ਤੇ ਵੀ ਤੁਹਾਡੇ ਇੱਥੇ ਸਾਰੇ ਗੁਰੂ ਬਣੇ ਬੈਠੇ ਨੇ, ਇੱਥੇ ਗੁਰੂ ਬਣੇ ਹੋਏ ਨੇ ਸਾਰੇ, ਗੁਰੂ ਦਾ ਰੌਲਾ ਹੀ ਸੀ ਸਾਰਾ। ਉਹ ਉਪਜੀ ਜਾਣੇ ਕਹੀ ਨਾ ਉਪਜੈ, ਉਪਜੀ ਜਾਣਾ ਉਪਜੀ ਜਾਣਾ, ਉਹੀ ਆਪਣਾ ਆਪਣੀ ਬੁੱਧ ਹੈ ਜੇਤੀ, ਸੰਤਾਂ ਦੀ ਆਪੋ ਆਪਣੀ ਮਰਿਆਦਾ, ਉਪਜੀ ਜਾਣੇ ਵਾਲੀ ਉਹ ਗੱਲ ਹੈ, ਸਾਰੇ ਮਨਮੁੱਖ ਨੇ, ਇਹ ਤਾਂ ਮਨਮੁੱਖਾਂ ਦਾ ਰਾਹ ਹੈ। ਗੁਰਬਾਣੀ ਚੋਂ ਸਾਬਤ ਤਾਂ ਕਰਕੇ ਦਿਖਾਉਣ, ਇਹ ਵੀ ਠੀਕ ਹੈ, ਚੁੱਪ ਕਾਹਦੇ ਕੀਤੇ ਹੋਏ ਨੇ ਜਵਾਬ ਦੇਣ, ਇਹ ਤਾਂ ਰੌਲਾ ਪਾ ਲੈਂਦੇ ਨੇ ਜਦੇ ਜੇ ਕੋਈ ਮਾੜੀ ਗੱਲ ਹੋ ਜਾਏ, ਹੁਣ ਕੋਈ ਬੋਲਦਾ ਹੀ ਨਹੀਂ। ਗੁਰਬਾਣੀ ਚੋਂ ਬੋਲਣ, ਹਾਂ ਬੋਲਣਾ ਨੇ ਹੈ ਨਹੀਂ ਇਹਨਾਂ ਨੇ, ਰਾਹ ਉਹੀ ਜਾਣਾ, ਇਹ ਵੀ ਗੱਲ ਹੈ, ਰਾਹ ਛੱਡਣਾ ਨਹੀਂ, ਬੋਲਣਾ ਹੈ ਨਹੀਂ। ਪੰਡਿਤ ਨੇ ਵੀ ਇਹ ਕੀਤਾ ਸੀ, ਮਨਮੁੱਖ ਇਵੇਂ ਕਰਦੇ ਹੁੰਦੇ ਨੇ, ਭਗਤਾਂ ਦੀ ਗੱਲ ਦਾ ਜਵਾਬ ਦਿੱਤਾ ਨਹੀਂ, ਰਾਹ ਆਪਣਾ ਛੱਡਿਆ ਨਹੀਂ, ਰਾਹ ਨਹੀਂ ਛੱਡਣਾ ਇਹਨਾਂ ਨੇ, ਰਾਹ ਛੱਡਣਾ ਨਹੀਂ, ਉਹੀ ਰੱਖਣਾ ਪਤਾਲਾ, ਉੱਥੇ ਰੱਖਣਾ, ਜਵਾਬ ਇਹਨਾਂ ਦਾ ਦੇਣਾ ਹੀ ਨਹੀਂ, ਜਵਾਬ ਹੀ ਨਹੀਂ ਦੇਣਾ ਇਸ ਗੱਲ ਦਾ, ਰਾਹ ਉਸੇ ਚੱਲਣਾ। ਇਹ ਤਾਂ ਵੱਡੀ ਜਿਹਾ ਮੂਵਮੈਂਟ ਬਣ ਜੂਗੀ, ਉਦੋਂ ਫਿਰ ਸ਼ਾਇਦ ਇਹਨਾਂ ਨੂੰ ਪ੍ਰੋਬਲਮ ਆ ਜਾਏ, ਹੱਲ ਤਾਂ ਉਹ ਕਹਿੰਦੇ ਨੇ ਚੱਲ ਦੱਸ ਆਦਮੀ ਦਾ ਸਾਨੂੰ ਕੀ ਖਤਰਾ, ਉਹ ਖਤਰਾ ਸਮਝਦੇ ਨੇ ਗੋਲਖ ਨੂੰ, ਅਸਲ 'ਚ ਜ਼ਿੰਦਗੀ ਖਰਾਬ ਹੁੰਦੀ ਹੈ ਨਹੀਂ ਉਹਨਾਂ ਨੂੰ ਖਤਰਾ ਇਸ ਗੱਲ ਦਾ, ਉਹ ਗੱਲਾਂ ਦਾ ਨਹੀਂ ਉਹ ਸਮਝਦੇ ਕੁਛ, ਆ ਜਿਹੜੀ ਗੱਲ ਗੁਰਬਾਣੀ ਕਰਦੀ ਉਹ ਨਹੀਂ ਇਹਨਾਂ ਲੋਕਾਂ ਨੂੰ ਧਿਆਨ ਹੈ, ਸਾਰਾ ਜੀਵਨ ਜਾਂਦਾ, ਇਹ ਜਾਂਦਾ, ਬਹੁਤ ਜਾਂਦਾ, ਇਹਨਾਂ ਗੱਲਾਂ ਦਾ ਵਿਸ਼ਵਾਸ ਨਹੀਂ ਹੈ ਉਹਨਾਂ ਦਾ, ਵਿਸ਼ਵਾਸ ਹੁੰਦਾ ਕੰਬਾ ਲੱਗ ਜਾਵੇ ਸੁਣ ਕੇ, ਉਹਦਾ ਨਹੀਂ ਅਸਰ ਜਾਂਦਾ ਕੋਈ ਹੈ, ਉਹਦਾ ਜੇ ਕੋਈ ਸਿੱਖ ਹੋਵੇ ਉਹ 'ਤੇ ਅਸਰ ਹੁੰਦਾ, ਜਿਹਨੂੰ ਲੋੜ ਹੁੰਦੀ ਹੈ ਸਿੱਖੀ ਦੀ ਉਹ 'ਤੇ ਅਸਰ ਹੁੰਦਾ, ਇਹਨਾਂ 'ਤੇ ਕੋਈ ਅਸਰ ਨਹੀਂ ਉਹਨਾਂ ਗੱਲਾਂ, ਇਹ ਤਾਂ ਗੋਲਕ ਦਾ ਫਿਕਰ ਹੈ, ਇਹਨੂੰ ਗੋਲਕ ਸਾਡੇ ਕਬਜ਼ੇ 'ਚ, ਬੰਦੇ ਸਾਡੇ ਨਾਲ ਨੇ, ਸਿੱਖੀ ਦੇ ਨਾਲ ਕੀ ਲੈਣਾ, ਸਿੱਖੀ ਇਹਨਾਂ ਦਾ ਵਿਸ਼ਾ ਹੀ ਨਹੀਂ ਹੈ, ਸਿੱਖੀ ਨਹੀਂ ਵਿਸ਼ਾ ਹੁੰਦੀ ਇਹਨਾਂ ਲੋਕਾਂ ਦੀ, ਸਿੱਖੀ ਤਾਂ ਕਹਿੰਦੇ ਬਿਰਲੇ ਦਾ ਵਿਸ਼ਾ ਹੁੰਦਾ, ਗੁਰਬਾਣੀ ਵੀ ਇਹੀ ਕਹਿੰਦੀ ਹੈ, ਇਹ ਆਪਾਂ ਵੀ ਬਿਰਲਿਆਂ ਵਾਸਤੇ ਦੱਸਦੇ ਸੀ ਵੀ ਗੋਲਕ 'ਤੇ ਕੀ ਲੈਣਾ, ਇਹਨਾਂ ਨੇ ਲੈਣਾ ਹੋਊ ਗੋਲਕ 'ਤੇ, ਗੁਰੂ ਨਾਨਕ ਨੇ ਕਿਹੜਾ ਕਹਾ ਮੰਦਰਾਂ 'ਤੇ ਕਬਜ਼ਾ ਕੀਤਾ ਸੀ, ਭਗਤਾਂ ਨੇ ਮੰਦਰਾਂ 'ਤੇ ਤਾਂ ਕਬਜ਼ਾ ਕੀਤਾ ਨਹੀਂ, ਸੋਨੇ ਦੀ ਤਾਂ ਗੱਲ ਨਹੀਂ ਕੀਤੀ, ਤੁਹਾਡੇ ਮੰਦਰ ਸੋਨੇ ਦੇ ਨੇ, ਉਹ ਹੈ ਉਹ ਆਪਣਾ ਰਸਤਾ ਦੱਸਦਾ ਸੰਸਾਰ ਨੂੰ, ਸੰਸਾਰ ਦੇ ਲੋਕ ਬਦਨਾਮ ਇਹਨਾਂ ਨੂੰ ਜ਼ਰੂਰ ਕਰ ਦੇਣਗੇ, ਜਿਹੜੇ ਇੰਟੈਲੀਜੈਂਟ ਲੋਕ ਨੇ, ਪੜ੍ਹੇ ਲਿਖੇ ਨੇ, ਜਿਹੜੇ ਇਹਨਾਂ ਨੂੰ ਸਮਝਦੇ ਨੇ ਪਹਿਲਾਂ ਵੀ ਪਤਾ ਨਹੀਂ ਇਹਦੇ ਪੱਲੇ ਕੁਛ ਹੈ, ਉਹ ਇਹਨਾਂ ਨੂੰ ਬਦਨਾਮ ਕਰ ਦੇਣਗੇ, ਸਮਝ ਕੇ ਗੱਲ ਇਹਨਾਂ ਨੂੰ ਬਦਨਾਮ ਕਰ ਦੇਣਗੇ, ਤੁਹਾਡੇ ਪੱਲੇ ਕੱਖ ਨਹੀਂ ਹੋਏ, ਮੀਡੀਆ ਜਿਵੇਂ ਹੈ, ਜੇ ਗੱਲ ਮੀਡੀਆ ਚਾਹੁੰਦੀ ਹੈ ਫਿਰ ਔਖਾ ਹੋ ਜੂ, ਇਹਨੂੰ ਫਿਰ ਔਖਾ ਹੋ ਜੂਗਾ, ਛੇਤੀ ਔਖਾ ਹੋ ਜੂ। ਹਾਂਜੀ, ਕਹੀ ਨਾ ਉਪਜੇ, ਉਪਜੀ ਜਾਣੇ ਭਾਵ ਅਭਾਵ ਬਿਹੂਣਾ, ਕਿਉਂਕਿ ਭਾਵ ਅਭਾਵ ਬਿਹੂਣਾ, ਭਾਵ ਅਭਾਵ ਆਪਣੇ ਨਫੇ ਨੁਕਸਾਨ ਦਾ ਗਿਆਨ ਨਹੀਂ ਹੈ ਇਹਨੂੰ, ਭਾਵ ਹੁੰਦੀ ਹੈ ਭੁੱਖ, ਮਨ ਦੀ ਭੁੱਖ ਔਰ ਸਰੀਰ ਦੀ ਭੁੱਖ ਦੇ ਡਿਫਰੈਂਸ ਦਾ ਨਹੀਂ ਪਤਾ ਇਹਨੂੰ, ਅਭਾਵ ਹੁੰਦੀ ਹੈ ਜਿਹੜੀ ਭੁੱਖ ਮੇਰੀ ਨਹੀਂ ਨਾ, ਇਹ ਸਰੀਰ ਦੀ ਭੁੱਖ ਹੈ, ਉਹਨੂੰ ਆਪਣੀ ਮੰਨੀ ਬੈਠਾ, ਆਪਣੀ ਭੁੱਖ ਦਾ ਗਿਆਨ ਨਹੀਂ ਹੈ, ਆਤਮਾ ਦੀ ਭੁੱਖ ਦਾ ਗਿਆਨ ਨਹੀਂ, ਸਰੀਰ ਦੀ ਭੁੱਖ ਨੂੰ ਆਪਣੀ ਭੁੱਖ ਮੰਨੀ ਬੈਠਾ, ਭਾਵ ਅਭਾਵ, ਅਭਾਵ ਹੁੰਦਾ ਪੁੱਠੀ, ਜਿਹੜੀ ਮੇਰੀ ਭਾਵ ਮੇਰੀ ਭੁੱਖ ਹੈ ਨਹੀਂ, ਆਪਣੀ ਭੁੱਖ ਦਾ ਗਿਆਨ ਨਹੀਂ ਹੈ, ਮੈਂ ਕਾਹਦੇ ਨਾਲ ਰੱਜੂ, ਮਾਇਆ ਨਾਲ ਰੱਜਣ ਨੂੰ ਫਿਰਦਾ, ਮਾਇਆ ਨਾਲ ਤ੍ਰਿਪਤ ਹੋਣ ਨੂੰ ਫਿਰਦਾ, ਨਹੀਂ ਹੋਣਾ ਤ੍ਰਿਪਤ ਕਾਹਦੇ ਨਾਲ ਹੋਊਗਾ, ਤ੍ਰਿਪਤਾ ਹੋਣ ਨੂੰ ਫਿਰਦਾ,
ਇਹ ਤਾਂ ਗੱਲ ਹੈ, ਸਾਰੇ ਚਾਹੁੰਦੇ ਤ੍ਰਿਪਤ ਹੋ ਜਾਈਏ, ਪਰ ਮਾਇਆ ਨਾ ਹੋਣ ਨੂੰ ਫਿਰਦਾ, ਪਤਾ ਨਹੀਂ ਹੈਗਾ ਭਾਵ ਭਾਵੇ ਹੁਣ ਤ੍ਰਿਪਤ ਮਾਇਆ ਨਾ ਹੋਣ ਨੂੰ ਫਿਰਦਾ, ਮਾਇਆ ਇਕੱਠੀ ਕਰਕੇ ਵੱਡੀ ਚੌਧਰ ਕਰਕੇ ਤ੍ਰਿਪਤ ਹੋਣ ਨੂੰ ਫਿਰਦਾ। ਤ੍ਰਿਪਤ ਕਾਹਦੇ ਨਾਲ ਹੋਊਗਾ ਇਹਦੀ ਸਮਝ ਨਹੀਂ ਹੈ, ਬਿਨ ਸੰਤੋਖ ਨਹੀਂ ਕਹੂ ਰਾਜਾ, ਇਹ ਗੱਲ ਦਾ ਨਹੀਂ ਪਤਾ। ਤ੍ਰਿਪਤ ਤਾਂ ਹੋ ਜਾਏਗਾ ਪਰ ਸੰਤੋਖ ਨਾਲ ਹੋਏਗਾ, ਇਹ ਗੱਲ ਦੀ ਸਮਝ ਨਹੀਂ। ਜਿਹਨੂੰ ਇਹ ਗੱਲ ਦੀ ਸਮਝ ਹੈ ਉਹ ਮਾਇਆ ਦਾ ਰਸਤਾ ਛੱਡ ਕੇ ਸੰਤੋਖ ਵਾਲੇ ਰਸਤੇ ਪੈ ਜਾਂਦਾ, ਉਹ ਤ੍ਰਿਪਤ ਹੋ ਜਾਂਦਾ। ਜਿਹਨਾਂ ਨੂੰ ਇਹ ਸਮਝ ਆ ਗਈ ਉਹ ਤ੍ਰਿਪਤ ਹੋ ਗਏ, ਉਹਨਾਂ ਦੀ ਤ੍ਰਿਸ਼ਨਾ ਬੁੱਝ ਗਈ, ਦੂਜਿਆਂ ਦੀ ਤ੍ਰਿਸ਼ਨਾ ਬੁੱਝੀ ਦੀ ਹੈ। ਉਹ ਵੀ ਧਾਰਮਿਕ, ਉਹਨਾਂ ਨੇ ਕਈ ਕਈ ਕੁਇੰਟਲ ਦੀਆਂ ਸੋਨੇ ਦੀਆਂ ਮੂਰਤੀਆਂ ਬਣਾਤੀਆਂ ਸੰਗਤ ਨੇ ਉਹਨਾਂ ਦੇ ਕਹੇ 'ਤੇ, ਹੀਰੇ ਵੀ ਜੜਾ 'ਤੇ ਵਿੱਚ, ਪਰ ਭੁੱਖ ਅੰਦਰੋਂ ਤ੍ਰਿਸ਼ਨਾ ਵਾਲੀ ਨਹੀਂ ਬੁੱਝੀ ਹੈ, ਅੰਦਰ ਅੱਗ ਉਹੀ ਜਲਦੀ ਹੈ ਉਹਨਾਂ ਦੇ, ਤ੍ਰਿਸ਼ਨਾ ਦੀ ਅੱਗ ਜਿਉਂਦੀ ਤਿਉਂ ਹੈ, ਚਿੰਤਾ ਜਿਉਂਦੀ ਤਿਉਂ ਹੈ, ਚੈਨ ਹੈ ਨਹੀਂ ਗਾ, ਗਿਆਨ ਹੈ ਨਹੀਂ ਗਾ, ਭਟਕਣਾ ਮੁੱਕੀ ਨਹੀਂ ਹੈ, ਉਹ ਗੱਲਾਂ ਨਹੀਂ ਮੁੱਕੀਆਂ, ਮਾਇਆ ਬਥੇਰੀ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਰਹੇ, ਉਹ ਜਿਹਨੂੰ ਸਮਝ ਆ ਗਈ ਬਿਰਲੇ ਨੂੰ, ਉਹਨੇ ਉਹ ਰਾਹ ਹੀ ਛੱਡਤਾ ਮਾਇਆ, ਉਹ ਰਾਹ ਦੂਜਾ ਕਿੰਨੀ ਬਾਹਰ ਬਾਟ ਰਸਤਾ ਹੀ ਮਾਇਆ ਤੋਂ ਬਾਹਰ ਬਣਾ ਲਿਆ। ਮਾਇਆ ਤੋਂ ਬਾਹਰ ਵਾਲੇ ਰਸਤੇ ਤ੍ਰਿਪਤ ਹੈ, ਮਾਇਆ ਵਾਲੇ ਰਸਤੇ ਤ੍ਰਿਪਤ ਨਹੀਂ ਹੋ ਸਕਦਾ। ਬਜਟ ਚਾਹੇ 1,000 ਖਰਬ ਰੁਪਈਏ ਦਾ ਵੀ ਹੋ ਜਾਵੇ, 1,00,000 ਖਰਬ ਰੁਪਈਏ ਦਾ ਹੋ ਜਾਵੇ, ਤੇ ਓਨੇ ਹੀ ਝਗੜੇ ਵਧਣਗੇ ਗੁਰਦੁਆਰੇ 'ਚ, ਓਨੇ ਹੀ ਪਾਰਟੀਆਂ ਵਧਣਗੀਆਂ, ਓਨਾ ਹੀ ਇਹਨਾਂ ਦੇ ਵਿੱਚ ਕਲੇਸ਼ ਵਧੂਗਾ, ਓਨੇ ਹੀ ਧੜੇ ਵਧਣਗੇ, ਜਿੰਨੀ ਮਾਇਆ ਵਧੂਗੀ ਸਿੱਖੀ ਦੇ ਓਨਾ ਹੀ ਦੂਰ ਚਲੇ ਜਾਣਗੇ। ਜਿੰਨੇ ਜ਼ਿਆਦਾ ਮਾਇਆ ਆਊਗੀ ਉਹਨੇ ਧੜੇ ਬੰਦੀ ਜ਼ਿਆਦਾ ਵਧੂਗੀ, ਜਿਹੜਾ ਇਹ ਤੋਂ ਬਾਹਰ ਜਾਊਗਾ ਉਹ ਮਾਇਆ ਤੋਂ ਪਰੇ ਜਾਊਗਾ, ਦੂਰ ਰਹੂਗਾ ਗੋਲਕ ਤੋਂ। ਗੋਲਕ ਤੋਂ ਦੂਰ ਰਹਿ ਕੇ ਤ੍ਰਿਸ਼ਨਾ ਬੁੱਝ ਸਕਦੀ ਹੈ, ਗੋਲਕ ਦੇ ਨੇੜੇ ਜਾ ਕੇ ਤ੍ਰਿਸ਼ਨਾ ਨਹੀਂ ਬੁੱਝਣੀ। ਜਿੰਨਾ ਚਿਰ ਗੁਰਦੁਆਰੇ 'ਚ ਗੋਲਕ ਹੈ ਤ੍ਰਿਸ਼ਨਾ ਕਿਸੇ ਦੀ ਬੁੱਝ ਨਹੀਂ ਸਕਦੀ, ਜਿਹਦੀ ਗੋਲਕ 'ਤੇ ਨਗਾ ਉਹਦੀ ਤ੍ਰਿਸ਼ਨਾ ਨਹੀਂ ਬੁੱਝ ਸਕਦੀ, ਜਿਹਨੂੰ ਗੋਲਕ ਦੀ ਚਿੰਤਾ ਉਹਦੀ ਤ੍ਰਿਸ਼ਨਾ ਨਹੀਂ ਬੁੱਝ ਸਕਦੀ। ਇਹ ਸਿੱਖੀ ਦਾ ਰਾਹ ਹੀ ਨਹੀਂ ਹੈ, ਇਹ ਰਾਹ ਹੈ ਮਾਇਆਧਾਰੀਆਂ ਦਾ, ਤਾਂ ਮਾਇਆਧਾਰੀਆਂ ਦਾ ਰਾਹ ਹੈ। ਉਹਦੇ ਅਸਤ ਕੀ ਮਨ ਬੁੱਧ ਨਾਸੀ ਤੋ ਸਦਾ ਸਹਿਜ ਲਿਵ ਲੀਨਾ, ਉਹਦੇ ਅਸਤ ਕੀ ਮਨ ਬੁੱਧ ਨਾਸੀ, ਜਿਹੜੀ ਸਾਡੀ ਆਪਣੀ ਬੁੱਧੀ ਹੈ ਨਾ ਮਨ ਦੀ, ਇਹ ਅਲਫ ਤੋਂ ਏ ਤੋਂ ਜ਼ੈਡ ਤੱਕ ਸਾਰੀ ਨਾਸ ਹੋ ਜਾਣੀ ਚਾਹੀਦੀ ਹੈ। ਜਿੰਨਾ ਚਿਰ ਆਪਣੀ ਬੁੱਧੀ ਦਾ ਨਾਸ ਨਹੀਂ ਨਾ ਹੁੰਦਾ, 100% 100% ਨਾਸ ਨਹੀਂ ਹੁੰਦਾ, ਉਹਨਾਂ ਚਿਰ ਗੁਰੂ ਦੀ ਗੱਲ ਮੰਨਦਾ ਹੀ ਨਹੀਂ ਹੈ। 1% ਵੀ ਜੇ ਬੁੱਧੀ ਆਪਣੀ ਖੜੀ ਹੈ ਉੱਥੇ ਹੀ ਅੜ ਜੂਗੀ, ਉੱਥੇ ਸ਼ਾਕਾ ਕਰ ਲੂ ਬਾਣੀ ਦੇ, ਕਦੇ ਵੀ 100% ਬੁੱਧੀ ਦਾ ਨਾਸ ਹੋ ਜਾਏ ਤਾਂ 20-20 ਗੁਰ ਕੀ ਗੱਲ ਮੰਨ ਹੋਊਗੀ, ਨਹੀਂ ਮੰਨੀ ਹੋਣੀ ਹੈ। 20-20 ਗੁਰ ਕਾ ਮਨ ਕਦ ਮੰਨੂਗਾ, ਜੇ ਉਹਦੇ ਅਸਤ ਕੀ ਮਨ ਬੁੱਧ ਨਾਸੀ, ਜਦੋਂ ਤੋਂ ਜੰਮਿਆ ਰਾਮ ਗਰਭ ਚ ਆਇਆ ਇਹ, ਉਹਦੇ ਸੀ ਨਾ ਉਦੋਂ, ਜਦੋਂ ਤੋਂ ਇਹ ਇੱਥੇ ਕੱਢਿਆ, ਕਿਉਂ ਕੱਢਿਆ, ਉੱਥੋਂ ਤੋਂ ਲੈ ਕੇ ਅੱਜ ਤੱਕ ਦੀ ਜਿਹੜੀ ਇਹਦੀ ਆਪਣੀ ਬੁੱਧੀ ਹੈ ਸਾਰੀ ਖਤਮ ਕਰ ਦੋ, ਆਪਣੀ ਬੁੱਧੀ ਹੈ ਜਿਹੜੀ ਆਪਣੀ ਮਰਜ਼ੀ, ਆਪਣੀ ਮਰਜ਼ੀ ਉਹ ਖਤਮ ਕਰ ਦੋ। ਮਨ ਬੁੱਧ ਨਾਸੀ ਨਾਸ ਹੋ ਜਾਏ, ਖਤਮ ਹੋ ਜਾਵੇ ਬੁੱਧੀ, ਜਿੰਨਾ ਚਿਰ ਇਹਦੀ ਆਪਣੀ ਬੁੱਧੀ ਹੈ ਉਹਨਾਂ ਚਿਰ ਗੁਰਬਾਣੀ ਦੇ ਉੱਤੇ ਹਿੜਕਾ ਬਣੀ ਖੜੀ ਹੈ, ਵਿਦਵਾਨਾਂ ਦੀ ਆਪਣੀ ਬੁੱਧੀ ਹੈ, ਕੱਲਾ ਕੱਲਾ ਐਵੇਂ ਨਹੀਂ ਬੈਠਾ ਜੋ ਮੈਂ ਕਹਿੰਦਾ ਇਹੀ ਗੁਰਮਤ ਹੈ। ਜਿਹੜੇ ਲੋਕ ਗੁਰਮਤ ਨੂੰ ਕਹਿੰਦੇ ਨੇ ਅਸੀਂ ਸਮਝ ਲਿਆ, ਉਹਨਾਂ ਨੇ ਗੁਰਮਤ ਨਹੀਂ ਸਮਝੀ ਨਾ ਪੜ੍ਹੀ ਹੈ, ਨਾ ਉਹਨਾਂ ਨੂੰ ਇੱਕ ਪੰਕਤੀ ਦੇ ਅਰਥ ਆਉਂਦੇ ਨੇ, ਪਰ ਕਹਿੰਦੇ ਨੇ ਗੁਰਮਤ ਅਸੀਂ ਜਾਣਦੇ। ਕਹਿੰਦੇ ਨੇ ਅਸੀਂ ਉਹ ਜਾਣਦੇ ਹਾਂ ਗੁਰਮਤ ਤੱਤ ਹੈ ਸਾਡੇ ਕੋਲ,
ਉਹ ਸਾਖੀਆਂ ਸੁਖੀਆਂ ਸੁਣੀਆਂ ਹੋਈਆਂ ਨੇ ਉਹਨੂੰ ਉਹਨੂੰ ਗੁਰਮਤ ਮੰਨੀ ਜਾਂਦੇ ਨੇ। ਜਿਹੜੀਆਂ ਸਾਖੀਆਂ ਸੁਣ ਲਈਆਂ ਨਾ ਉਹਨੂੰ ਗੁਰਮਤ ਮੰਨੀ ਜਾਂਦੇ ਨੇ। ਜੇ ਕੋਈ ਸਾਖੀ ਸੱਚੀ ਵੀ ਹੈ ਉਹਦੇ ਨਾਲ ਵੀ ਗੁਰਮਤ ਦਾ ਕੋਈ ਮੇਲ ਨਹੀਂ ਹੁੰਦਾ ਸਾਖੀ ਨਾਲ। ਜੇ ਕੋਈ ਸਾਖੀ ਸੱਚੀ ਵੀ ਹੈ ਉਹਦਾ ਗੁਰਮਤ ਨਾਲ ਕੋਈ ਮੇਲ ਨਹੀਂ ਹੁੰਦਾ। ਗੁਰਮਤ ਵੱਖਰੀ ਚੀਜ਼ ਹੁੰਦੀ। ਇਸੇ ਕਰਕੇ ਕਿਹਾ ਸੀ ਗੁਰ ਕਹਿਆ ਸਾ ਘਰ ਕਮਾਵੋ ਗੁਰ ਕੀ ਕਰਨੀ। ਉਹ ਗੁਰ ਕੀ ਕਰਨੀ ਨੂੰ ਕਿਤੇ ਗੁਰਮਤ ਨਾਲ ਮੰਨ ਲਿਓ। ਜਿਹੜੀ ਗੁਰ ਕੀ ਕਰਨੀ ਹੈ ਸਾਖੀ ਉਹਨੂੰ ਗੁਰਮਤ ਨਾਲ ਮੰਨ ਲਿਓ, ਪਰ ਇਹਨਾਂ ਮੂਰਖਾਂ ਨੂੰ ਮੰਨੀ ਹੋਈ ਹੈ ਉਹਨੂੰ ਨਾ ਮੰਨ ਲਿਓ ਵੀ ਗੁਰਮਤ ਹੈ। ਉਹ ਗੁਰਮਤ ਨਹੀਂ ਹੈਗੀ, ਗੁਰਮਤ ਹੋਰ ਗੱਲ ਹੁੰਦੀ ਹੈ। ਕਹੀ ਨਾ ਉਪਜਾ ਉਪਜੀ ਜਾਣੇ। ਗੁਰ ਕੀ ਕਰਨੀ ਕਹੇ ਤਾਂ ਉਹ ਗੁਰਮਤ ਨਾਲ ਮੰਨ ਲਿਓ ਉਹਨੂੰ ਕਿਤੇ। ਪੰਜ ਪਿਆਰੇ ਸਜਾਏ ਸੀ ਗੁਰਮਤ ਨਹੀਂ ਸੀ ਉਹਦੇ, ਉਹ ਗੱਲ ਹੋਰ ਸੀ। ਜਿਹੜੇ ਪੰਜ ਪਿਆਰੇ ਸਜਾਏ ਸੀ ਉਹ ਵੀ ਪ੍ਰਪੰਚ ਸੀ, ਉਹ ਕੌਤਕ ਸੀ। ਉਹ ਤਾਂ ਉਹ ਕੌਤਕਰ ਪ੍ਰਪੰਚ ਇੱਕੋ ਹੀ ਗੱਲ ਹੁੰਦਾ, ਕੌਤਕ ਵੀ ਉਸ ਨੂੰ ਕਹਿੰਦੇ ਨੇ। ਦਸਮ ਪਾਤਸ਼ਾਹ ਲਿਖਦੇ ਨੇ ਕੌਤਕ ਹਿੱਤ ਕਰੀ ਕਵਿ ਨੇ, ਕਹਿੰਦੇ ਜਿਹੜੀ ਅਸੀਂ ਗ੍ਰੰਥ ਬਣਾਇਆ ਇਹ ਕੌਤਕ ਹੈ। ਗੁਰਬਾਣੀ ਕੌਤਕ ਨਹੀਂ ਹੈ, ਗੁਰਬਾਣੀ ਹੋਰ ਕਿਸੇ, ਇਹ ਵੀ ਕੌਤਕ ਹੈ ਮਨ ਬੁੱਧੀ ਬਦਲਣ ਨਾਲ। ਉਹ ਕੌਤਕ ਹੋਰ ਹੈ, ਇਹ ਕੌਤਕ ਹੋਰ ਹੈ। ਗੁਰ ਦਸਮਾਂ ਦਾ ਕੌਤਕ ਕੀ ਹੈ? ਦੁਨੀਆਂ ਦੀਆਂ ਬੱਤਾਂ ਨੂੰ ਹਰਾ ਦੇਣਾ, ਇਹ ਕੌਤਕ ਕੀ ਹੈ? ਆਪਣੇ ਮਨ ਨੂੰ ਹਰਾ ਦੇਣਾ। ਜਦੋਂ ਆਪਣੇ ਮਨ ਨੂੰ ਜਿੱਤਣਾ ਹਰਾ ਲੈਣਾ ਆਦਿ ਦੇ ਵਿੱਚ ਹੈ, ਉਹਦੇ ਬਾਅਦ ਆਏ ਦੁਨੀਆਂ ਦੀਆਂ ਮੱਤਾਂ ਨੂੰ ਹਰਾ ਦੇਣਾ ਸਾਰੀਆਂ ਨੂੰ, ਉਹ ਕੌਤਕ ਅਲੱਗ ਹੈ, ਇਹ ਕੌਤਕ ਅਲੱਗ ਹੈ। ਉਹ ਲੜਾਈ ਕਿਵੇਂ ਲੜਨੀ ਹੈ ਫਿਰ ਅਸੀਂ? ਗਿਆਨ ਖੜਕ ਦੀ ਲੜਾਈ ਲੜਨੀ ਕਿਵੇਂ ਹੈ? ਉਹ ਅਲੱਗ ਗੱਲ ਹੈ। ਗਿਆਨ ਖੜਕ ਪ੍ਰਾਪਤ ਕਿਵੇਂ ਕਰਨੀ ਹੈ? ਅਲੱਗ ਗੱਲ ਹੈ। ਗਿਆਨ ਖੜਕ ਧਾਰਨ ਕਿਵੇਂ ਕਰਨੀ ਹੈ? ਅਲੱਗ ਵਿਸ਼ਾ ਹੈ। ਗਿਆਨ ਖੜਕ ਦਾ ਇਸਤੇਮਾਲ ਕਿਵੇਂ ਕਰਨਾ ਹੈ? ਉਹ ਅਲੱਗ ਵਿਸ਼ਾ ਹੈ। ਉਹ ਤਾਂ ਕੌਤਕ ਹੋਰ ਹੈ, ਇਹ ਕੌਤਕ ਹੋਰ ਹੈ, ਦੋਵੇਂ ਕੌਤਕ ਅਲੱਗ ਅਲੱਗ ਨੇ। ਉਹ ਵੀ ਕਹਿੰਦਾ ਕੌਤਕ ਹੇਤ ਕਰੀ ਕਵੀ ਨੇ, ਸਤਸੰਗ ਕਥਾ ਹੈ ਪੂਰੀ ਪਈ ਹੈ। ਪਿੱਛੇ ਕਿਵੇਂ ਲੜਾਈ ਹੁੰਦੀ ਰਹੀ ਹੈ ਉਹ ਦੱਸੀ ਹੈ, ਪਿੱਛੇ ਐਂ ਹੁੰਦੀ ਰਹੀ, ਐਂ ਤੁਸੀਂ ਕਰਨੀ ਹੈ, ਐਂ ਹਾਲਾਤ ਬਣਦੇ ਹੁੰਦੇ ਨੇ, ਬਣ ਰਹੇ ਨੇ ਜਾਂ ਨਹੀਂ ਬਣ ਰਹੇ, ਟਾਈਮ ਦੇਖ ਕੇ। ਉਹ ਤਾਂ ਉਹ ਗੱਲ ਹੈ, ਉਹ ਹੋਰ ਗੱਲ ਹੈ, ਹੋਰ ਗੱਲ। ਇਹਨਾਂ ਨੂੰ ਕੀ ਪਤਾ ਵੀ ਕੀ ਗੱਲ ਹੈ? ਉਹ ਕੌਤਕ ਸੰਸਾਰ 'ਚ ਵਰਤਣ ਵਾਲਾ ਕੌਤਕ ਹੈ, ਇਹ ਕੌਤਕ ਅੰਦਰ ਵਰਤਣ ਵਾਲਾ, ਉਹ ਬਾਹਰ ਵਰਤਣ ਵਾਲਾ ਕੌਤਕ ਹੈ। ਉਹ ਬਾਹਰ ਵਰਤੂਗਾ ਕੌਤਕ, ਇਹ ਆਪਣੇ ਤੇ ਕੌਤਕ ਵਰਤਣ, ਉਹ ਆਪਣੇ ਤੇ ਨਹੀਂ ਵਰਤਣਾ, ਆਪਣੇ ਤੋਂ ਵਰਤ ਲਿਆ ਜੋ ਵਰਤਣਾ ਸੀ। ਜੋ ਵਿਵੇਕ ਬੁੱਧੀ ਨੇ ਸੰਸਾਰ ਤੇ ਕੌਤਕ ਵਰਤਾਉਣਾ ਉਹ ਗੱਲ ਹੋਰ ਹੈ। ਉਹ ਗੱਲ ਹੋਰ ਹੈ। ਅਮਰੀਕਾ ਕੋਲ ਪੈਸਾ ਹਥਿਆਰ ਨੇ, ਉਹ ਗੱਲ ਹੋਰ ਹੈ। ਅਮਰੀਕਾ ਨੇ ਸਾਰੇ ਦੁਨੀਆਂ ਨੂੰ ਆਪਣੇ ਕਬਜ਼ੇ 'ਚ ਕਿਵੇਂ ਕਰਨਾ, ਗੱਲ ਹੋਰ ਹੈ, ਉਹ ਗੱਲ ਹੋਰ ਹੈ। ਦੂਜੇ ਮੁਲਕਾਂ ਨੇ ਬਰਾਬਰ ਅਮਰੀਕਾ ਦੇ ਕਿਵੇਂ ਆਉਣਾ, ਗੱਲ ਹੋਰ ਹੈ। ਇਹ ਤਾਂ ਸੰਸਾਰੀ ਗੱਲ ਹੈ। ਫਿਰ ਉੱਥੇ ਆ ਕੇ ਸੰਸਾਰੀ ਧਰਮ ਜਿਹੜੇ ਪੈਦਾ ਹੋ ਗਏ, ਸ਼ਰੀਕ ਸੱਚਖੰਡ ਦੇ, ਇਹਨਾਂ 'ਤੇ ਫਤਿਹ ਕਿਵੇਂ ਕਰਨੀ ਹੈ, ਸਾਖਤਾਂ ਨਾਲ ਲੜਾਈ ਕਿਵੇਂ ਕਰਨੀ ਹੈ, ਇਹ ਗੱਲ ਕੌਤਕ ਅਲੱਗ ਹੈ। ਦੁਨੀਆਂ ਨੂੰ ਉਹਨਾਂ ਦੇ ਵਿੱਚੋਂ ਤੋੜ ਲੈਣਾ, ਕੱਢ ਲੈਣਾ, ਉਹਨਾਂ ਦੀ ਸਾਰੀ ਫੌਜ ਨੂੰ ਆਪਣੇ ਨਾਲ ਲਾ ਲੈਣਾ, ਸੰਗਤ ਨੂੰ ਆਪਣੇ ਨਾਲ ਲਾ ਲੈਣਾ, ਉਹਨਾਂ ਨੂੰ ਨਹੀਂ ਛੇੜਨਾ, ਉਹਨਾਂ ਨੇ ਨਹੀਂ ਮੰਨਣੀ, ਉਹਨਾਂ ਨੂੰ ਮਨਾਉਣਾ ਨਹੀਂ ਹੈ। ਜਾ ਗੁਰੂ ਨਾਨਕ ਨੇ ਕੋਸ਼ਿਸ਼ ਕੀਤੀ ਮਨਾਉਣ ਦੀ ਉਹਨਾਂ ਨੂੰ ਝੂਠੇ ਕਰਨ ਵਾਸਤੇ, ਤਾਂ ਕਿ ਕੱਲ੍ਹ ਨੂੰ ਇਹ ਨਾ ਕਿਹਾ ਵੀ ਸਾਨੂੰ ਪੁੱਛਿਆ ਹੀ ਨਹੀਂ ਹੈ, ਸਾਡਾ ਜੇ ਸਲਾਹ ਕਰ ਲੈਂਦੇ ਅਸੀਂ ਹੋ ਜਾਂਦੇ ਤੁਹਾਡੇ ਨਾਲ। ਉਹਨੂੰ ਕਿਹਾ ਭਾਈ ਆਹ ਕੰਮ ਕਰਨਾ ਚਾਹੀਦਾ, ਉਹਨੇ ਹੀ ਮੰਨੇ, ਆਈ ਗਈ ਕਰਤੀ। ਉਹਨਾਂ ਨੇ ਕਦੇ ਕਰਨਾ ਸੀ ਇਹ,
ਐਵੇਂ ਇਹ ਜਿਹੜੀਆਂ ਸੰਸਥਾਵਾਂ ਨੇ ਸਿੱਖਾਂ ਇਹਨਾਂ ਨੇ ਕਿਤੇ ਕਰਨ, ਇਹ ਉਹੀ ਨੇ ਜਿੱਥੇ ਗੁਰੂ ਨਾਨਕ ਗਏ ਸੀ, ਇਹ ਤਾਂ ਸਾਰੇ ਉਹੋ ਜਿਹੇ ਹੀ ਨੇ। ਇਹਨਾਂ ਨੇ ਨਹੀਂ ਗੁਰਮਤ ਅਡੋਪਟ ਕਰਨੀ ਨਾ ਪ੍ਰਚਲਿਤ ਕਰਨੀ ਸੰਸਥਾਵਾਂ ਨੇ, ਇਹ ਤਾਂ ਸੰਗਤ ਵਿੱਚੋਂ ਕੁਛ ਬੰਦੇ ਕਰਨਗੇ ਨਵੇਂ, ਆ ਜਿਹੜੇ ਉਹਨੇ ਪੈਦਾ ਕੀਤੇ ਹਨ ਇਹ ਤਾਂ ਉਹਦੀ ਕਲਾ ਵਰਤਣੀ ਹੈ। ਹੁਣ ਇਹ ਤਾਂ ਉਹਨੇ ਕੀ ਕਰਨਾ ਕੀ ਨਹੀਂ ਕਰਨਾ ਉਹੀ ਜਾਣੇ, ਕਿਉਂ ਕਰਤੇ ਕੀਮਤ ਕਰਤਾ ਜਾਣਾ, ਇਹ ਤਾਂ ਉਹੀ ਜਾਣੇ ਕੀ ਉਹਦਾ ਪ੍ਰੋਗਰਾਮ ਹੈ, ਕਿੱਥੇ ਕਿੱਥੇ ਉਹਨੇ ਫਿੱਟ ਕੀਤੇ ਹੋਏ ਨੇ ਸਾਰੇ ਬੰਦੇ, ਕਿਵੇਂ ਕਹਾਂ ਹੋਊਗਾ, ਕਿਸੇ ਬੰਦੇ ਦੀ ਸਰਦਰਦੀ ਹੈ ਨਹੀਂ, ਸਰਦਰਦੀ ਅਸਲ ਤਾਂ ਉਹਦੀ ਹੋਈ ਹੈ। ਉਹਦੇ ਅਸਤ ਕੀ ਮਨ ਬੁੱਧ ਨਾਸੀ, ਪਰ ਉਹਦੇ ਅਸਤ ਕੀ ਮਨ ਬੁੱਧ ਨਾਸੀ, ਸਾਰੀ ਮਨ ਦੀ ਬੁੱਧੀ ਦਾ ਨਾਸ ਕਰੇ ਤੇ ਬਿਨਾਂ ਗੁਰਮਤ ਅਡੋਪਟ ਹੋਣੀ ਉਹ ਨਹੀਂ। ਮਨ ਬੁੱਧ ਨਾਸੀ, ਨਾਸ ਕਬੀਰ ਦੀ ਨਾਸ ਹੋ ਗਈ ਸੀ, ਉਹ ਜਿਹੜਾ ਭਾਂਡਾ ਧੋਏ ਬੈਸ ਧੂਪਦੇ ਹੋ ਤੋ ਦੁੱਧੇ ਕੋ ਜਾਓ, ਗੱਲ ਇਹੀ ਹੈ ਆਪਣੀ ਮਨ ਬੁੱਧੀ ਨੂੰ ਨਾਸ ਕਰਕੇ ਭਾਂਡਾ ਸਾਫ਼ ਕਰਕੇ ਫਿਰ ਸੁਣੋ ਗੁਰਬਾਣੀ ਜੋ ਪਹਿਲਾਂ ਸੁਣਿਆ ਹੋਇਆ ਨਾ ਤੁਹਾਡਾ, ਜਿਹਦਾ ਕਿਸੇ ਸੰਤਾਂ ਤੇ ਰਾਧਾ ਸਵਾਮੀਆਂ ਤੇ ਜਾਂ ਕਿਤੋਂ ਹੋਰ ਜੋ ਸੁਣਿਆ ਹੋਇਆ ਜੱਥੇ ਵਾਲਿਆਂ ਤੇ, ਉਹ ਸਾਰੇ ਨੂੰ ਨਾਸ ਕਰਕੇ ਦੁਬਾਰਾ ਸੁਣੋ ਗੁਰਬਾਣੀ ਜੇ ਕੋਈ ਲੱਭਣਾ। ਸਿੱਧੇ ਇਤਿਹਾਸ ਨੂੰ ਛੱਡ ਕੇ, ਸਭ ਕੁਛ ਛੱਡ ਕੇ ਸਿੱਧੇ ਗੁਰਬਾਣੀ ਨਾਲ ਜੁੜੋ, ਉਹ ਭੁੱਲ ਜਾਓ ਸਾਰਾ ਜੋ ਕੁਛ ਪੜ੍ਹ ਲਿਆ ਤੁਸੀਂ। ਉਹਦੇ ਅਸਤ ਕੀ ਮਨ ਬੁੱਧ ਨਾਸੀ, ਸਦਾ ਸਹਿਜ ਲਿਵ ਲੀਣਾ, ਤੋ ਸਦਾ ਸਹਿਜ ਲਿਵ ਲੀਣਾ, ਫਿਰ ਸਦਾ ਵਾਸਤੇ ਹੀ ਟਿਕ ਜਾਂਦਾ ਮਨ, ਸਹਿਜ ਆਉਂਦਾ ਟਿਕਣਾ ਔਰ ਲਿਵ ਲੀਣ ਹੋ ਜਾਂਦਾ ਆਪਣੇ ਮੂਡ ਜਿਸਮ ਆ ਜਾਂਦਾ। ਇਹ ਆਪਣੀ ਬੁੱਧੀ ਉਹ ਡਿੱਕਾ ਹੈ ਜਿਹੜੀ ਇਹਨੂੰ ਲਿਵ ਤੋੜਦੀ ਹੈ, ਇਹਦੀ ਲਿਵ ਕੌਣ ਤੋੜਦਾ, ਇਹਦੀ ਆਪਣੀ ਬੁੱਧੀ ਤੋੜਦੀ ਹੈ ਲਿਵ, ਇਹ ਨਹੀਂ ਬੈਠਣ ਦੀ ਟਿੱਕ, ਕੋਈ ਨਹੀਂ ਇਹਨੂੰ ਖਰਾਬ ਕਰਦਾ, ਇਹਨੂੰ ਆਪਣੀ ਬੁੱਧੀ ਖਰਾਬ ਕਰਦੀ। ਸਭ ਤੋਂ ਦੁਸ਼ਮਣ ਕੌਣ ਹੈ ਸਾਡਾ, ਸਾਡੀ ਬੁੱਧੀ ਸਾਡਾ ਦੁਸ਼ਮਣ, ਬੁੱਧੀ ਕਬੁੱਧ ਹੈ ਅਸਲ 'ਚ, ਉਹ ਬੁੱਧੀ ਕਾਹਨੂੰ ਹੈ, ਇਸੇ ਦਾ ਨਾਮ ਕਬੁੱਧ ਹੈ, ਅਸੀਂ ਜਿਹਨੂੰ ਬੁੱਧ ਕਹਿੰਦੇ ਹਾਂ ਕਬੁੱਧ ਹੈ, ਜਿਹੜੀ ਲਿਵ ਲੀਨ ਨਹੀਂ ਹੋਣ ਦਿੰਦੀ ਉਹ ਬੁੱਧੀ ਕਿੱਥੇ, ਕਬੁੱਧ ਹੈ ਉਹ ਤਾਂ, ਜਿਹੜੀ ਜਿਹੜਾ ਕੰਮ ਕਰਨਾ ਹੈ ਉਹ ਕਰਨ ਨਹੀਂ ਦਿੰਦੀ ਉਹ ਬੁੱਧੀ ਹੈ ਕਬੁੱਧੀ ਹੈ, ਪੈਦਾ ਕਿੱਥੇ ਹੋਈ ਹੈ, ਪੈਦਾ ਹੋਈ ਹੈ ਗੁਰਦੁਆਰਿਆਂ ਤੋਂ ਅਰਦਾਸਾਂ ਤੋਂ, ਜਿਹੜੀ ਅਰਦਾਸ ਕਰਦੇ ਨੇ ਕਬੁੱਧ ਪੈਦਾ ਕਰਦੀ ਹੈ ਅਰਦਾਸ, ਲੋਕ ਆਪਣਾ ਪੂਰੀ ਵਾਲੀ ਇੱਕ ਬੁੱਧ ਪੈਦਾ ਕਰਦੀ ਹੈ, ਜੇ ਤਾਂ ਹੁੰਦੀ ਉਹ ਗੁਰਮਤ ਫਿਰ ਤਾਂ ਸੁਬੁੱਧ ਪੈਦਾ ਕਰਦੀ, ਉਹ ਦੁਰਮਤ ਦੀ ਅਰਦਾਸ ਹੈ, ਦੁਰਮਤ ਹੈ ਉਹ ਗੁਰਮਤ ਨਹੀਂ ਹੈ, ਦੁਰਮਤ ਦਾ ਪ੍ਰਚਾਰ ਹੈ ਕਬੁੱਧ ਪੈਦਾ ਹੋ ਰਹੀ ਹੈ, ਇਸ ਬੁੱਧ ਦਾ ਨਾਸ ਕਰੇ ਤੇ ਬਿਨਾਂ ਸਦਾ ਲਿਵਲੀਨ ਹੋ ਨਹੀਂ ਸਕਦਾ ਕੋਈ ਵੀ, ਜਿਹੜਾ ਇਸ ਬੁੱਧ ਦਾ ਨਾਸ ਕਰ ਦੂ ਇਹ ਅਰਦਾਸ ਹੀ ਨਹੀਂ ਕਰੂ, ਜਿਹੜੀ ਇਹ ਕਰਦੇ ਨੇ ਕਰੂ ਇਹ ਨਹੀਂ ਅਰਦਾਸ ਜਿਹੜੀ ਇਹ ਕਰਦੇ ਨੇ, ਅੱਬਲ ਤਾਂ ਉਹਨੂੰ ਲੋੜ ਹੀ ਨਹੀਂ ਅਰਦਾਸ ਕਰਨ ਦੀ, ਬਿਨ ਬੋਲੇ ਜਾਂ ਸਭ ਕੁਝ ਜਾਣਦਾ, ਅਰਦਾਸ ਦੀ ਲੋੜ ਤਾਂ ਜਦ ਪੈਂਦੀ ਹੈ ਕਰਨ ਦੀ, ਜਦ ਇਹਨੇ ਨਾਮ ਇਹਨੂੰ ਜਦ ਇਹਨੇ ਜਿਉਂਦਾ ਹੋਣਾ ਹੋਵੇ, ਮਰਨ ਤੱਕ ਅਰਦਾਸ ਕੀ ਕਰਨੀ ਹੈ ਨੇ, ਮਰਨਾ ਤਾਂ ਆਪਣੀ ਮਰਜ਼ੀ ਛੱਡ ਕੇ ਅਰਦਾਸ ਦੀ ਕੀ ਲੋੜ ਹੈ, ਮਰਜ਼ੀ ਛੱਡਣ ਵੇਲੇ ਤੇਰੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦੇ ਅਰਦਾਸ ਦੀ ਲੋੜ ਨਹੀਂ ਹੈ, ਸ਼ੁਰੂ ਕਰ ਮਰਨ ਵਾਸਤੇ ਅਰਦਾਸ ਦੀ ਕੋਈ ਲੋੜ ਨਹੀਂ, ਕੋਈ ਫਾਹ ਲੈਣ ਲੱਗਿਆ ਅਰਦਾਸ ਕਰਕੇ ਚੱਲੇ, ਛਾਲ ਤਾਂ ਨਹਿਰ 'ਚ ਮਾਰ ਚੱਲਿਆ ਉਹਦੇ ਅਰਦਾਸ ਦੀ ਕੀ ਲੋੜ ਹੈ, ਬਈ ਵੀ ਮੇਰੀ ਰੱਖਿਆ ਕਰੀ ਉੱਥੇ, ਰੱਖਿਆ ਤਾਂ ਫਿਰ ਬਚਾਊਗਾ ਉਹ, ਮਰਨ ਤਾਂ ਉਹਨੇ ਦੇਣਾ ਨਹੀਂ, ਮਰਨ ਵਾਲੇ ਨੂੰ ਅਰਦਾਸ ਦੀ ਲੋੜ ਨਹੀਂ ਹੈ ਕਰਨ ਦੀ, ਮਰਨਾ ਆਪ ਹੈ ਮਰ ਸਕਦਾ, ਜੋ ਮੈਂ ਕੰਮ ਕਰ ਸਕਦਾ ਉਹਦੇ 'ਚ ਅਰਦਾਸ ਦੀ ਕਿਹਦੀ ਲੋੜ ਹੈ, ਅਰਦਾਸ ਦੀ ਉੱਥੇ ਲੋੜ ਹੈ ਜਿਹੜੀ ਮੇਰੇ ਬਸ ਤੋਂ ਪਰੇ ਗੱਲ ਹੈ, ਜਿਉਂਦਾ ਹੋਣਾ ਮੇਰੇ ਬਸ ਦੀ ਗੱਲ ਨਹੀਂ ਹੈ, ਜਿਉਂਦਾ ਹੋਣਾ ਨਹੀਂ ਬਸ ਦੀ ਗੱਲ, ਪੈਸੇ ਦੇ ਅੰਮ੍ਰਿਤ ਉਹਨੇ ਪਾਉਣੇ ਮੂੰਹ 'ਚ, ਪੈਸੇ ਦੇ ਪਾਣੀ ਤਾਂ ਕਿਸੇ ਨੇ ਪਾਉਣਾ ਨੇ ਮੂੰਹ 'ਚ, ਨਾ ਤਾਂ ਮੇਰੇ ਕੋਲ ਅੰਮ੍ਰਿਤ ਹੈ
ਨਾ ਮੈਂ ਆਪਣੇ ਬੂਝ ਪਾ ਸਕਦਾ। ਇਹ ਤਾਂ ਹੈ ਉਹਦੇ ਕੋਲ, ਇਹਦੀ ਧਾਰ ਦਾ ਹੈ। ਤਾਂ ਹੀ ਕਿਹਾ ਨਾਨਕ ਮੰਗੇ ਨਾਨ ਨਾਮਦਾਨ ਕਿਰਪਾ ਕਰੋ ਹਰੇ, ਆ ਅਰਦਾਸ ਕੀਤੀ। ਨਾਨਕ ਨਾਮ ਮਿਲੇ ਤਾਂ ਆਹੀ ਅਰਦਾਸ ਕੀਤੀ ਹੈ। ਅਰਦਾਸ ਇਹ ਕੀਤੀ ਹੈ, ਗੁਰਬਾਣੀ ਮੰਨਣ ਵਿੱਚ ਅਰਦਾਸ ਦੀ ਕੀ ਲੋੜ ਹੈ? ਕਿਹੜੀ ਕੀ ਲੋੜ ਹੈ ਅਰਦਾਸ? ਮੰਨਣੀ ਤਾਂ ਤੁਸੀਂ ਨਹੀਂ, ਜਿਹੜੇ ਮੰਨਣ ਵੇਲੇ ਅਰਦਾਸ ਕਰਦੇ ਨੇ ਮੰਨਣਗੇ ਨਹੀਂ, ਜਾਂ ਉਹ ਆਰਾਮ ਪੜਾ ਉਹ ਜੀ ਬਸ ਕਿਰਪਾ ਹੋਈ ਨਹੀਂ ਕਿਵੇਂ ਮੰਨੀਏ, ਉਹਦਾ ਬਹਾਨਾ ਭਾਲ ਦੇਣਾ ਸਮਾਂ, ਉਹ ਬਲੈਕਮੇਲਰ ਨੇ ਆਪਣਾ ਕਿਹੜਾ ਚੜਾਉਂਦੇ ਨੇ ਜੀ, ਕੀ ਕਰੀਏ ਮੰਨਣੀ ਹੁੰਦੀ ਕਿਰਪਾ ਨਹੀਂ ਹੋਈ। ਲੈ ਲਓ ਨਵੀਂ ਹੁਜਤ ਨੂੰ ਇੱਕ ਰਾਹ ਮਿਲ ਗਿਆ, ਇੱਕ ਸਾਨੂੰ ਰਾਹ ਮਿਲ ਗਿਆ, ਅਰਦਾਸ ਦੀ ਕੋਈ ਲੋੜ ਨਹੀਂ ਹੈ ਮੰਨਣ ਵਾਸਤੇ। ਮੰਨੋ ਤੇਰੀ ਮਰਜ਼ੀ ਹੈ, ਮਰਜ਼ੀ ਛੱਡਣੀ ਨਹੀਂ, ਅਰਦਾਸ ਕਰੇ ਤਾਂ ਮਰਜ਼ੀ ਛੁੱਟ ਜੂਗੀ। ਅਰਦਾਸ ਤਾਂ ਇਸ ਗੱਲ ਦੀ ਸੀ, ਉਹ ਤੋਂ ਪਹਿਲਾਂ ਜਿਵੇਂ ਕਬੀਰ ਕਰਦਾ ਵੀ ਮੈਨੂੰ ਰਾਹ ਨਹੀਂ ਮਿਲਿਆ, ਰਾਹ ਦਾ ਗਿਆਨ ਹੀ ਨਹੀਂ ਹੋਇਆ, ਮੈਨੂੰ ਰਾਹ ਦਾ ਗਿਆਨ ਕਰਾ। ਇਹ ਗਲਤ ਹੈ, ਜਾਂ ਰਾਹ ਦਾ ਗਿਆਨ ਹੋ ਗਿਆ ਤਾਂ ਹੀ ਮੈਂ ਮਰੂ ਨਾ, ਮਰਨ ਦੀ ਵਿਧੀ ਦਾ ਪਤਾ ਲੱਗ ਗਿਆ ਨਾ, ਮੁਕਤੀ ਦੀ ਵਿਧੀ ਮਰਨ ਦੀ ਉਹ ਵਿਧੀ ਹੈ ਅਸਲ 'ਚ, ਉਹਦੇ ਵਿਧੀ ਦਾ ਪਤਾ ਲੱਗ ਗਿਆ ਫਿਰ ਤਾਂ ਜੇ ਕੋਈ ਖਾਵੇ ਜੇ ਕੋਈ ਪੁੱਜੇ। ਖਾਣਾ ਜੈ ਤਾਂ ਹੁਣ ਤੁਸੀਂ ਉਗਾਉਣੀ ਹੈ ਨਾ, ਇਨਾਮ ਤਾਂ ਤੁਸੀਂ ਉਗਾਉਣਾ ਹੈ ਗੁਰਬਾਣੀ ਦਾ, ਗੁਰਬਾਣੀ ਖਾਣੀ ਹੈ ਤੇ ਮੰਨਣੀ ਹੈ, ਅਸੀਂ ਮੰਨਣੀ ਹੈ ਜੇ ਖਾਣੀ ਉਹ ਨਹੀਂ ਮੰਨਣੀ ਉਹ ਨਹੀਂ ਤੇ ਉਹ 'ਤੇ ਅਰਦਾਸ ਦਾ ਫਿਰ ਕੀ ਫਾਇਦਾ ਹੋਇਆ? ਕਾਹਦੀ ਅਰਦਾਸ ਕਰਨੀ? ਇਸ ਕਰਕੇ ਅਰਦਾਸ ਕਰਦੇ ਨੇ ਇਨਾਮ ਦੀ ਨਹੀਂ ਕਰਦੇ, ਅਰਦਾਸ ਕਰਦੇ ਮਾਇਆ ਦੀ, ਉਹ ਦੇ ਦੇ ਉਹ ਦੇ ਦੇ। ਮਰਨ ਦੀ ਕੋਈ ਅਰਦਾਸ ਨਹੀਂ ਕਰਦਾ, ਮਰਨ ਨਹੀਂ ਕਰਦਾ ਕੋਈ ਅਰਦਾਸ, ਜਿਉਂ ਪ੍ਰਿਥੀ ਬਿੰਬ ਬਿੰਬ ਕੋ ਮਿਲੀ ਹੈ ਉਹਦੇ ਕੋ ਕੁੰਭ ਬਿਗਰਾਨਾ, ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤੋ ਮਨ ਸੁਣ ਸਮਾਨਾ। ਮਾਨ ਕਹਿੰਦਾ ਸੁਣ ਸਮਾਉਂਦਾ ਕਿਵੇਂ? ਜਿਉਂ ਪ੍ਰਤੀ ਬਿੰਬ ਬਿੰਬ ਕੋ ਮਿਲੀ ਹੈ ਉਹਦੇ ਕੋ ਕੁੰਭ ਬਿਗਰਾਨਾ, ਉਹਦੇ ਕੋ ਕੁੰਭ ਬਿਗਰਾਨਾ। ਜੇ ਘੜੇ 'ਚ ਪਾਣੀ, ਘੜੇ 'ਚ ਪਾਣੀ ਉਹਦੇ ਦੀਦਾ ਆਪਾਂ ਨੂੰ, ਚੰਦਰਬਾਨੀ ਦਾ ਆਪਣਾ ਹੀ ਮੂੰਹ ਦੀਦਾ, ਉਹ ਪਾਣੀ ਨੂੰ ਗਦਲਾ ਜੇ ਕਰ ਦਈਏ, ਵਿਗਾੜ ਦਈਏ, ਬਿਗਰਾਨਾ ਬਿਗਰਾਨੇ ਦਾ ਅਰਥ ਕਰਤਾ ਗਿਰਾ ਦਈਏ, ਉਹ ਬਿਗਰਾਨਾ ਵਿਗਾੜ ਦਈਏ ਪਾਣੀ ਨੂੰ, ਗਦਲਾ ਕਰ ਦਈਏ ਪਾਣੀ ਨੂੰ, ਫਿਰ ਉਹ ਟਿਕੇ ਪਾਣੀ 'ਚ ਮੂੰਹ ਦੀਦਾ ਨਾ, ਮਲੀਨ ਪਾਣੀ 'ਚ ਮੂੰਹ ਨਹੀਂ ਦੀਦਾ। ਉਹ ਜਿਹੜਾ ਵਿੱਚ ਦੀਦਾ ਸੀ ਬਿੰਬ ਉਹ ਕਿੱਥੇ ਗਿਆ ਪਾਣੀ ਦੇ? ਉਹ ਕਹਿੰਦਾ ਜਿਹੜਾ ਬਿੰਬ ਸੀ ਨਾ ਇਹਦੇ ਨਾਲ ਹੀ ਮਿਲਿਆ ਹੋਇਆ, ਉਹ ਉੱਥੇ ਨਹੀਂ ਪਹੁੰਚਦਾ, ਕਿਉਂ? ਜਿਹੜੀ ਮਲੀਨ ਤਾਂ ਪਹੁੰਚਣ ਹੀ ਨਹੀਂ ਦਿੰਦੀ, ਜਿਹੜਾ ਸ਼ੀਸ਼ ਅੰਦਰ ਦੀਦਾ ਸੀ ਉਹ ਇੱਥੇ ਹੀ ਹੈ, ਬਿੰਬ ਦੇ ਵਿੱਚ ਹੀ ਹੈ, ਪ੍ਰਤੀਬਿੰਬ ਜੋ ਗਾਹ ਪਹੁੰਚਦਾ ਨਹੀਂ ਹੈ, ਜੇ ਪਹੁੰਚੂ ਗਾਹ ਤਾਂ ਹੀ ਦੇਖੋ ਆਪਣਾ ਆਪ ਦਿਸੂ। ਜਿਵੇਂ ਰੋਸ਼ਨੀ ਦੇ ਬੁਰੇ ਕੋਈ ਚੀਜ਼ ਆ ਜੇ, ਬੱਦਲ ਆ ਜੇ, ਰੋਸ਼ਨੀ ਨਾ ਹੁੰਦੀ। ਰੋਸ਼ਨੀ ਕੀ ਹੈ? ਪ੍ਰਤੀਬਿੰਬ ਹੈ ਕਿਰਨਾਂ ਸੂਰਜ ਦੀਆਂ। ਜਿਉਂ ਪ੍ਰਤੀਬਿੰਬ, ਪ੍ਰਤੀਬਿੰਬ ਕਹਿੰਦੇ ਨੇ ਜਿਹੜਾ ਘੜੇ ਵਿੱਚ ਫੋਟੋ ਦਿੰਦਾ ਉਹ ਪ੍ਰਤੀਬਿੰਬ ਹੁੰਦਾ। ਬਿੰਬ ਉਹ ਹੈ ਜਿਹਦੀ ਫੋਟੋ ਹੈ ਉਹ। ਜਿਉਂ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ, ਜਿਹੜਾ ਪ੍ਰਤੀਬਿੰਬ ਹੈ ਬਿੰਬ ਦੇ ਵਿੱਚ ਹੀ ਮਿਲਿਆ ਰਹਿੰਦਾ ਉਹਨਾਂ ਚਿਰ ਜੇ ਘੜੇ ਦਾ ਪਾਣੀ ਸਾਫ਼ ਨਾ ਹੋਵੇ। ਕਿਆ ਪਹਿਲਾਂ ਦੀਦਾ ਹੋਵੇ? ਚੰਦਰਮਾ ਵਿੱਚ ਪਾ ਦਈਏ, ਮਿੱਟੀ ਘੋਲ ਦਈਏ ਕੋਈ ਚੀਜ਼, ਜਾਂ ਬਹੁਤ ਗਾੜਾ ਰੰਗ ਘੋਲ ਦਈਏ, ਤਾਂ ਪ੍ਰਤੀਬਿੰਬ ਕਿੱਥੇ ਗਿਆ? ਉਹ ਚੰਦਰਮੇ ਦੇ ਵਿੱਚ ਹੀ ਸਮਾ ਗਿਆ ਜਾ ਕੇ, ਉਹਦੇ ਨਾਲ ਰਹਿੰਦਾ, ਘੜੇ 'ਚ ਨਹੀਂ ਆਉਂਦਾ ਉਹ, ਘੜੇ 'ਚ ਨਹੀਂ ਆਉਂਦਾ। ਉਹਦੇ ਕਾ ਕੁੰਭ ਵਿਗਾੜ ਦਈਏ ਪਾਣੀ ਨੂੰ, ਗੰਧਲਾ ਕਰ ਦਈਏ, ਐਵੇਂ ਮਨ ਗੰਧਲਾ ਹੋ ਗਿਆ। ਜੇ ਸਾਡਾ ਗਿਆਨ ਗੰਧਲਾ ਨਾ ਅੰਦਰ,
ਦੁਰਮਤ ਵਾਲਾ ਗਿਆਨ ਕੰਧੜਾ ਵਿਗੜ ਗਿਆ ਗਿਆਨ, ਸਾਨੂੰ ਆਪਣਾ ਮੂੰਹ ਨਹੀਂ ਦਿੰਦਾ, ਫਿਰ ਨਹੀਂ ਦਿੰਦਾ ਆਪਣਾ ਆਪਾਂ ਨਹੀਂ ਦਿੰਦਾ, ਆਤਮ ਦਰਸ਼ਨ ਹੀ ਨਹੀਂ ਹੁੰਦਾ। ਜਿੱਦਣ ਬਾਣੀ ਨਿਰਮਲ ਹੋ ਗਿਆ ਆਤਮ ਦਰਸ਼ਨ ਹੋ ਜੂਗਾ। ਆਹ ਗੱਲ ਹੈ, ਉਹਦੇ ਕੁੰਭ ਵਿਗੜਨ ਵਿਗੜ ਗਿਆ ਬਾਣੀ, ਐਵੇਂ ਮਨ ਵਿਗੜ ਗਿਆ, ਗੁਣ ਗਲ ਗਏ ਨਾ, ਉਹ ਗੁਣ ਗਲ ਗਿਆ ਜਿਹੜਾ ਗੁਣ ਸੀ ਪਾਣੀ ਚ ਬਿੰਬ ਦਿਖਾਉਣ ਵਾਲਾ ਗਲ ਗਿਆ, ਹਰ ਵਿਸਰ ਤੇਰੇ ਗੁਣ ਗਲਿਆ, ਪਾਣੀ ਦਾ ਗੁਣ ਸੀ ਉਹ ਗਲ ਗਿਆ। ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤੋ ਮਨ ਸੁਣ ਸਮਾਨਾ। ਐਸਾ ਗੁਣ ਭਰਮ ਭਾਗਾ, ਜੇ ਭਰਮ ਦੂਰ ਹੋ ਜਾਵੇ, ਕੋਈ ਐਸਾ ਗੁਣ ਪੈਦਾ ਹੋ ਜਾਵੇ, ਦੁਬਾਰਾ ਫਿਰ ਐਸਾ ਗੁਣ ਹੋ ਜਾਵੇ, ਉਹ ਜਿਹੜਾ ਜਲ ਦੇ ਵਿੱਚ ਭਰਮ ਪਿਆ ਹੋਇਆ ਹੈ ਸਾਡੇ ਗਿਆਨ 'ਚ ਭਰਮ, ਜਾਂ ਘੜੇ 'ਚ ਜਿਹੜੀ ਗੰਧੜ ਪਈ ਹੋਈ ਹੈ, ਉਹ ਫਿਰ ਦੂਰ ਕਰ ਦਈਏ, ਸਾਫ਼ ਕਰ ਦਈਏ ਪਾਣੀ ਨੂੰ। ਗਿਆਨ 'ਚੋਂ ਭਰਮ ਦੂਰ ਹੋ ਜਾਵੇ ਸਾਡੇ ਅੰਦਰੋਂ, ਭਰਮ ਦਾ ਨਾਸ ਹੋ ਜਾਵੇ, ਜਾਂ ਘੜੇ 'ਚ ਜਿਹੜਾ ਗੰਧੜ ਪੈਦਾ ਕੀਤੀ ਹੈ ਉਹ ਬੈਠ ਜਾਵੇ, ਦੂਰ ਕਰ ਦਈਏ, ਪਾਣੀ ਸਾਫ਼ ਹੋ ਜਾਵੇ, ਚੁੱਪ ਕਰਕੇ ਮਨ ਵਿੱਚ ਸੁਣ ਸਮਾ ਜਾਂਦਾ, ਜਿਵੇਂ ਚੰਦਰਮਾ ਆ ਕੇ ਵਿੱਚ ਉਹਦੇ ਸਮਾ ਗਿਆ ਥੱਲੇ। ਹਾਂਜੀ, ਆਸਾ ਗੱਲ ਸਾਡੇ ਤੈ ਤੈ ਧੋਤੀਆਂ ਤੇਰੇ ਪਹਿਨ ਦੱਗ, ਗਲੀ ਜਿਨ੍ਹਾਂ ਜਮ ਪਾਲੀਆਂ ਜਪ ਮਾਲੀਆਂ ਲੋਟੇ ਹੱਥ ਨਿਵਗ। ਵਿਰੋਧੀ ਆਦਮੀ ਨੇ ਓਏ ਹਰ ਕੇ ਸੰਤਨਾ ਆਖੀਏ ਅਨਾਰਸ ਕੇ ਠੱਗ, ਕਹਿੰਦੇ ਸਾਡੇ ਤਿੰਨ ਤਰਗਾਈਆਂ ਧੋਤੀਆਂ ਪਾਉਂਦੇ ਸੀ, ਸਾਡੇ ਤਿੰਨ ਸਾਡੇ ਤੈ ਧੋਤੀਆਂ ਤੇਰੇ ਪਹਿਨੇ ਤੱਗ, ਤੀਰੇ ਉਹ ਤਾਗੇ ਪਹਿਨਦੇ ਨੇ ਜਨੇਊ, ਤੀਰਾ ਹੁੰਦਾ ਜਨੇਊ, ਰਜੋ ਤਮੂ ਸੋਤੋ ਤਿੰਨ, ਚੌਥਾ ਚੌਥਾ ਹੈ ਉਹ ਨਹੀਂ ਉੱਥੇ ਲੋਕ, ਚੌਥੀ ਗਲੇ ਹੀ ਨਹੀਂ, ਤਿੰਨੇ ਗੁਣ ਨੇ ਤਿੰਨੇ ਧਾਗੇ ਨੇ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵਗ, ਜਪ ਮਾਲੀਆਂ ਪਾਈਆਂ ਹੋਈਆਂ ਨੇ ਜਪਣ ਵਾਸਤੇ ਮਾਲਾ, ਤੀਰੇ ਧਾਗੇ ਨੇ, ਤਿੰਨ ਤਿੰਨ ਸਾਢੇ ਤਿੰਨ ਤਿੰਨ ਗਾਜ ਦੀਆਂ ਧੋਤੀਆਂ ਨੇ। ਹੁਣ ਜਿੱਥੇ ਧੋਤੀਆਂ ਔਰ ਮਾਲਾ ਇਕੱਠੀ ਆਈ ਹੋਈ ਹੈ, ਇਹ ਧੋਤੀਆਂ ਵਾਲੇ ਸੰਤ ਤੇ ਕਛਹਿਰੇ ਪਾ ਲਏ, ਮਾਲਾ ਨਹੀਂ ਛੱਡੀ, ਕਿੱਡੇ ਚਲਾਕ ਨੇ, ਮਾਲਾ ਕਾਹਦੇ ਲਿਆਏ ਨਾਲ, ਮਾਲਾ ਵੀ ਛੱਡ ਕੇ ਆਉਂਦੇ, ਜਿਹਨੇ ਉਹ ਵੀ ਲਾ ਤੇ ਧੋਤੀਆਂ ਵੀ ਲਾ ਤੀਆਂ, ਮਾਲਾ ਨਹੀਂ ਛੱਡੀ, ਮਾਲਾ ਕਿਹਨੇ ਗਿਆ ਸੀ ਲਿਆਉਣ ਨੂੰ ਇੱਥੇ, ਮਾਲਾ ਦੀ ਲੋੜ ਨਹੀਂ ਹੈ, ਗੁਰਬਾਣੀ ਨੂੰ ਸਮਝਣ ਵਾਸਤੇ ਮਾਲਾ ਦੀ ਲੋੜ ਨਹੀਂ ਹੈ, ਗੁਰਬਾਣੀ ਕੋ ਮੰਤਰ ਨਹੀਂ ਹੈ ਇਹਦਾ ਜਾਪ ਕਰਨਾ। ਸਿੱਖ ਇੱਕ ਸਟੂਡੈਂਟ ਹੈ, ਗੁਰਬਾਣੀ ਸਾਡਾ ਸਿਲੇਬਸ ਹੈ, ਇਹਨੂੰ ਸਮਝਣਾ, ਇਹਦੇ ਵਿੱਚ ਅਸੀਂ ਸਮਝਣ ਵਾਲੇ ਪਾਰ ਹੋਣ, ਮੁਕਤੀ ਦਾ ਮਾਰਗ ਹੈ ਸੁਣਨਾ ਔਰ ਮੰਨਣਾ, ਗੁਰਬਾਣੀ ਸੁਣਨੀ ਮੰਨਣੀ ਹੈ, ਮਾਲਾ ਦੀ ਲੋੜ ਕੀ ਹੈ, ਸੁਣਨੀ ਹੈ ਸਮਝਣੀ ਹੈ ਅਤੇ ਮੰਨਣੀ ਹੈ, ਸੁਣੀਆਂ ਮੰਨੀਆਂ ਮਨ ਕੀਤਾ ਪਾਓ, ਮਾਲਾ ਦੀ ਕਿੱਥੇ ਲੋੜ ਹੈ। ਬਹੁਤ ਬਲੈਕਮੇਲਰ ਨੇ ਬੜਾ ਨੁਕਸਾਨ ਕੀਤਾ ਇਹਨਾਂ ਸੰਤਾਂ ਨੇ, ਸਾਰਾ ਬੇੜਾ ਕਰਕੇ ਸਿੱਖੀ ਦਾ ਇਹਨਾਂ ਲੋਕਾਂ ਨੇ ਕੀਤਾ ਹੋਇਆ, ਪੰਡਿਤ ਦੇ ਜਾਂ ਮਾਲਾ ਹੈ, ਇਹ ਸਰਕਾਰ ਦੇ ਪੈਦਾ ਕੀਤੇ ਸੰਤ ਨੇ, ਸੰਤਾਂ ਕੋਲ ਕੋਈ ਜਵਾਬ ਨਹੀਂ ਹੈ, ਹੁਣ ਕੁਛ ਵੀ ਜਵਾਬ ਨਹੀਂ ਇਹਨਾਂ ਕੋਲ, ਬਹੁਤ ਇਹਨਾਂ ਲੁੱਟੇ ਖਾਗਦੇ ਨੇ ਲੋਕ, ਬਹੁਤ ਅਪਰਾਧ ਕੀਤੇ ਨੇ ਇਹਨਾਂ ਨੇ, ਆਪਣਾ ਜੀਵਨ ਖਰਾਬ ਕੀਤਾ, ਲੋਕਾਂ ਦਾ ਵੀ ਕੀਤਾ, ਆਪਣਾ ਵੀ ਜੀਵਨ ਖਰਾਬ ਕੀਤਾ, ਇਹਨਾਂ ਕੋਈ ਜਵਾਬ ਹੀ ਨਹੀਂ ਇਹਨਾਂ ਕੋਲ, ਮਾਲਾ ਦਾ ਜਵਾਬ ਦੇਣ ਕੀ ਦਿੰਦੇ, ਧੋਤੀ ਟਿੱਕਾ ਕਿਉਂ ਛੱਡਿਆ, ਮਾਲਾ ਕਿਉਂ ਲੈ ਲਈ, ਧੋਤੀ ਟਿੱਕਾ ਕਿਉਂ ਛੱਡਿਆ, ਮਾਲਾ ਜਿੱਥੇ ਨਾਲ ਹੈ ਧੋਤੀ ਟਿੱਕਾ ਨਾਲ ਹੈ, ਖਾਲਸੇ ਦੇ ਵਿੱਚ ਮਾਲਾ ਦਾ ਕੋਈ ਸੰਬੰਧ ਨਹੀਂ ਹੈ, ਨਾ ਕਬੀਰ ਦਾ ਸੰਬੰਧ ਹੈ ਮਾਲਾ ਨਾਲ, ਮਾਲਾ ਪਹਿਲਾਂ ਫੇਰਦਾ ਹੋਊ ਕਬੀਰ, ਕਹਿੰਦੇ ਮਾਲਾ ਆਪਣੀ ਲੀਜਾ ਭੁੱਖੇ ਭਗਤ ਨੇ ਕੀਜੀ, ਜਿਹਦੇ ਅੰਦਰ ਭੁੱਖ ਹੈ ਮਾਇਆ ਦੀ ਉਹ ਭਗਤੀ ਨਹੀਂ ਕਰ ਸਕਦਾ, ਰਿੱਧੇ ਸਿੱਧੇ ਦੀ ਭੁੱਖ ਵਾਲੇ ਭਗਤੀ ਨਹੀਂ ਕਰ ਸਕਦੇ, ਮਾਲਾ ਇਸ ਕਰਕੇ ਮਾਲਾ ਚੁੱਕੋ, ਮਾਲੇ ਦਾ ਮੁੜ ਹੀ ਹੈ,
ਮਾੜਾ ਕੌਣ ਨੇ? ਵੈਸ਼ਨੂੰ ਵਾਲਿਆਂ ਕੋਲ ਮਾੜਾ, ਇਹ ਵੈਸ਼ਨੂੰ ਭਗਤ ਨੇ ਸਾਰੇ। ਕਬੀਰ ਕਹਿੰਦਾ ਵੈਸ਼ਨੂੰ ਪਿਆ ਤੋਂ ਕਿਆ ਪਿਆ, ਮਾੜਾ ਮੇਲੀ ਚਾਰ ਹਿਰਦੇ ਰਾਮ ਨੇ ਚੇਤੇ। ਰਾਮ ਤਾਂ ਤੇਰੇ ਅੰਦਰ ਹੈ, ਮਾੜਾ ਨਾਲ ਤੂੰ ਕੀ ਕਰਨਾ? ਇਹ ਸਭ ਪਖੰਡਾ, ਕੁਛ ਨਹੀਂ ਹੈ ਇਹਦੇ ਚ। ਚਾਰ ਮਾਲਾ ਕੱਢੀਆਂ ਕਰਲੀਆਂ, 27 ਬਣ ਕੇ ਦੀ ਮਾਲਾ 108 ਦੀ ਬਣਾ ਲਈ। ਲੋਕਾਂ ਨੂੰ ਕਿਹੜਾ ਗਿਆਨ ਸੀ, ਬਲੈਕਮੇਲ ਕੀਤੀ ਹੈ ਲੋਕਾਂ ਨੂੰ, ਹੁਣ ਜਵਾਬ ਦੇਣਾ ਔਖਾ ਹੋ ਜੂਗਾ। ਜਦੋਂ ਭਗਤੀ ਪ੍ਰਗਟ ਹੁੰਦੀ ਹੈ ਜਵਾਬ ਦੇਣਾ ਔਖਾ ਹੋ ਜਾਂਦਾ ਇਹਨਾਂ ਲੋਕਾਂ, ਫਿਰ ਹੀ ਜਵਾਬ ਹੁੰਦਾ ਇਹਨਾਂ ਕੋਲ, ਸਰਦਾ ਹੀ ਨਹੀਂ ਜਵਾਬ ਇਹਨਾਂ ਕੋਲ, ਚੁੱਪ ਹੋ ਜਾਂਦੇ ਲੋਕ। ਫਿਰ ਭੋਰਿਆਂ 'ਚ ਵੜ ਜਾਂਦੇ ਨੇ, ਇਹ ਭੋਰਿਆਂ 'ਚ ਤਾਂ ਵੜਦੇ ਨੇ ਬਾਹਰ ਡਰਦੇ ਕੌਮਾਂ ਤੋਂ, ਨਿਆਣੇ ਕੌਮ ਨੇ, ਇਹ ਕੌਮਾਂ ਤੋਂ ਡਰਦੇ ਭੋਰੇ 'ਚ ਵੜ ਜਾਂਦੇ ਨੇ। ਜੇ ਮੱਖੀਆਂ ਤੋਂ ਡਰਦਾ ਕੀੜਿਆਂ ਵਾਲਾ ਕੁੱਤਾ ਕਿਤੇ ਲੁੱਕ ਕੇ ਬਹਿ ਜਾਂਦਾ, ਐ ਲੁਕਦੇ ਨੇ ਫਿਰ ਇਹ। ਕੁੱਤਿਆਂ ਦੇ ਕੀੜੇ ਪੈ ਜਾਂਦੇ, ਲੋਕੇ ਰਹਿੰਦੇ ਵਿਚਾਰੇ ਮੱਖੀਆਂ ਤੋਂ ਡਰਦੇ, ਹੋਰ ਕਰਨਗੇ? ਐਂ ਲੁਕਦੇ ਫਿਰਨਗੇ, ਉਹ ਲੈਣਾ ਕਿਵੇਂ ਫਿਰਦਾ? ਲੈਣਾ ਫਿਰਦਾ ਜਿਵੇਂ ਸ਼ੇਰ ਫਿਰਦਾ ਹੁੰਦਾ ਬਾਹਰ, ਸ਼ੇਰ ਸ਼ੇਰ ਲੋਕੇ ਪੈਂਦਾ, ਸ਼ੇਰ ਬਾਹਰ ਫਿਰਦਾ ਸ਼ਿਕਾਰ ਕਰਦਾ, ਇਹਨਾਂ ਦਾ ਹੀ ਕਰਦਾ ਸ਼ਿਕਾਰ, ਹੋਰ ਕਿਹਦਾ ਕਰਦਾ? ਮਨਮੱਤਾਂ ਦਾ ਸ਼ਿਕਾਰ ਕਰਦਾ, ਹੋਰ ਕਿਹਦਾ ਕਰਦਾ? ਹਾਂਜੀ, ਗੱਲ ਸਾਢੇ ਤੈ ਤੈ ਧੋਤੀਆਂ ਤੀਰੇ ਪੈਨ ਤੱਗ ਗਲੀ ਜਿਹਨਾਂ ਜਪ ਮਾਲੀਆਂ ਲੋਟੇ ਹੱਥ ਨਵਾਗ ਲੋਟੇ ਹੱਥਾਂ ਚ ਨੇ ਓਏ ਹਰ ਕੇ ਸੰਤਰਾ ਕੇ ਬਨਾਰਸ ਕੇ ਠੱਗ ਬਗਲੇ ਨੇ ਬਗਲੇ ਚ ਬਗਲੇ ਭਗਤ ਨੇ ਬਗਲੇ ਦਾ ਮਤਲਬ ਸਮਾਧੀ ਲਾਉਂਦੇ ਨੇ ਜਿਹੜਾ ਕੋਈ ਸੇਵਕ ਆ ਉਸ ਨੇੜੇ ਆ ਜਾਂਦਾ ਉਸ ਨੂੰ ਖਾਂਦੇ ਨੇ ਜਿਵੇਂ ਕੋਈ ਡੰਡੀ ਮੱਛੀ ਜਿਹੜੀ ਨੇੜੇ ਆ ਜਾਂਦਾ ਵਿਸ਼ਵਾਸ ਕਰ ਲਓ ਵੀ ਜਿਹੜਾ ਇਹ ਤੇ ਵਿਸ਼ਵਾਸ ਕਰੂ ਇਹ ਭਗਤ ਆ ਉਸ ਨੂੰ ਖਾ ਜਾਣਗੇ ਜਿਹੜਾ ਇਹਨਾਂ ਤੇ ਵਿਸ਼ਵਾਸ ਨਹੀਂ ਕਰਦਾ ਉਹਦਾ ਕੱਖ ਨਹੀਂ ਵਿਗਾੜ ਸਕਦੇ ਦੇ ਤਾਂ ਕਿਸੇ ਨੂੰ ਕੋਈ ਸਕਦੇ ਹੀ ਨਹੀਂ ਇਹ ਖਾਣਗੇ ਕਿਹਨੂੰ ਜਿਹੜਾ ਇਹਨਾਂ ਤੇ ਵਿਸ਼ਵਾਸ ਕਰੂ ਵੀ ਭਗਤ ਨੇ ਜੇ ਕੋਈ ਡੰਡੀ ਮੱਛੀ ਆ ਗਈ ਨਾ ਵੀ ਇਹ ਤਾਂ ਭਗਤ ਹੈ ਬੈਠਾ ਬਗਲਾ ਉਹ ਹੈ ਨਹੀਂ ਉਹੀ ਹੈ ਨਹੀਂ ਜਿਹੜਾ ਇਹਦਾ ਵਿਸ਼ਵਾਸ ਕਰਕੇ ਉਹ ਹੈ ਨਹੀਂ ਬਗਲੇ ਦਾ ਮਤਲਬ ਇਹ ਹੈ ਬਗਲ ਸਮਾਧਵ ਇਹ ਤਾਂ ਕਬੀਰ ਨੇ ਕਿਹਾ ਗਾਂ ਸਾਰੀ ਵੱਲ ਨਹੀਂ ਕਿਹਾ ਗੜ ਮਾਲਾ ਤਿਲਕ ਲਾਟਣ ਦੋ ਧੋਤੀ ਬਸਤਰ ਉੱਥੇ ਵੀ ਧੋਤੀ ਹੈ ਬਸਤਰ ਕਪਾਟਣ ਮਾਲਾ ਧੋਤੀ ਇਕੱਠੇ ਨੇ ਤਿਲਕ ਸਭ ਹਾਂਜੀ ਐਸੇ ਸੰਤ ਨਾ ਮੋਕੋ ਭਾਵੇਂ ਐਸੇ ਸੰਤ ਨਾ ਮੋਕੋ ਭਾਵੇਂ ਕਹਿੰਦੇ ਇਹੋ ਜਿਹੇ ਸੰਤ ਮੈਨੂੰ ਨਹੀਂ ਠੀਕ ਲੱਗਦੇ ਡਾਲਾ ਸੋ ਪੇਡਾ ਗਟਕਾਵੇ ਇਹ ਕੀ ਕਰਦੇ ਨੇ ਟਾਣੀ ਦੀ ਲੋੜ ਹੋਵੇ ਪੇੜੇ ਤੋੜ ਦਿੰਦੇ ਪੈਸੇ ਦੀ ਲੋੜ ਹੋਵੇ ਬੰਦੇ ਨੂੰ ਮਾਰ ਦਿੰਦੇ ਸੱਜਣ ਠੱਗ ਕੌਣ ਸੀ ਉਹ ਵੀ ਇਹੀ ਸੀ ਚਿੱਟੇ ਕੱਪੜਿਆਂ ਵਾਲਾ ਜਿਹਨੂੰ ਸੱਜਣ ਕਹਿੰਦੇ ਨਾ ਠੱਗ ਨਾ ਸੱਜਣ ਕਹਾਉਂਦਾ ਸੀ ਸਲਾਹ ਬਣਾਈ ਹੋਈ ਸੀ ਧਰਮ ਦਾ ਕੰਮ ਕਰਦਾ ਸੀ ਪ੍ਰਪੰਚ ਰਜਿਆ ਹੋਇਆ ਸੀ ਜਿਹੜਾ ਕੋਈ ਆ ਗਿਆ ਪੈਸੇ ਵਾਲਾ ਇਕੱਲਾ ਬਟਾਲਾ ਸੋ ਪੇਡਾ ਗੜਕਾਤਾ ਪੈਸੇ ਵਾਸਤੇ ਬੰਦਾ ਹੀ ਖਤਮ ਕਰਤਾ ਉੱਥੇ ਕੀ ਕਰਦੇ ਸੀ ਬਨਾਰਸ ਡਾਲਾ ਵਾਸਤੇ ਬੰਦਾ ਹੀ ਮਾਰਦੇ ਸੀ ਸਭ ਕੁਝ ਲੈ ਲੈਣਾ ਬੰਦੇ ਨੂੰ ਕਹਿਣਾ ਖੂਹ ਛਾਲ ਮਾਰਦੇ ਸਿਰਕਰਵੰਤਰ ਆਏ ਆਰ ਐਸ ਸੀ ਲੱਗਿਆ ਹੋਇਆ ਕਹਿੰਦੇ ਮੁਕਤੀ ਹੋ ਜੂਗੀ ਵੀ ਤੁਸੀਂ ਛਾਲ ਮਾਰੋ ਤੁਸੀਂ ਕਦੇ ਨੀ ਮੁਕਤੀ ਲੈਂਦੇ ਆਪ ਨੀ ਮਾਰਦੇ ਛਾਲ ਉਹ ਕਿਸੇ ਬੇਵਕੂਫ ਨੇ ਕਿਹਾ ਵੀ ਤੁਸੀਂ ਪਹਿਲਾਂ ਚੱਲੋ ਅਸੀਂ ਪਿੱਛੋਂ ਆਉਂਦੇ ਹਾਂ ਅੰਨੇ ਹੋ ਜਾਂਦੇ ਨੇ ਜਿਹੜੇ ਸ਼ਰਧਾਵਾਨ ਹੁੰਦਾ ਹੁੰਦਾ ਹੀ ਅੰਨਾ ਸ਼ਰਧਾਵਾਨ ਧਾਰਮਿਕ ਬੰਦਾ ਹੁੰਦਾ ਹੀ ਨਹੀਂ ਜਿਹੜੇ ਸ਼ਰਧਾ ਦਾ ਪ੍ਰਚਾਰ ਕਰਦੇ ਨੇ ਬਹੁਤ ਬੜੇ ਬਲੈਕਮੇਲਰ ਨੇ ਕੌੜਾ ਸ਼ਰਧਾ ਦਾ ਪ੍ਰਚਾਰ ਕਰਦਾ ਤਾਂ ਬਹੁਤ ਬੜਾ ਬਲੈਕਮੇਲਰ ਦਾ ਸਾਰੇ ਸ਼ਰਧਾ ਦਾ ਪ੍ਰਚਾਰ ਕਰਦੇ ਨੇ ਸਿੱਖ ਬਲੈਕਮੇਲਰ ਨੇ ਸਾਰੇ ਸ਼ਰਧਾ ਨਾ ਕਰਨ ਵਾਲੀ ਚੀਜ਼ ਹੈ ਸਿੱਖੀ ਦੇ ਨੇੜੇ ਵੀ ਨਹੀਂ ਜਾਣ ਦਿੰਦੀ ਸ਼ਰਧਾ ਵਿਸ਼ਵਾਸ ਕਰਦੀ ਨਹੀਂ ਹੁੰਦੀ ਸ਼ਰਧਾ ਕਿਸੇ ਦੇ ਸ਼ਰਧਾ ਵਾਲਾ ਸਿੱਖ ਹਮੇਸ਼ਾ ਲਾਲਚੀ ਹੁੰਦਾ ਸੌਦਾ ਕਰਦਾ ਗੁਰੂ ਨਾਲ ਦਾਓ ਖੇਲਦਾ ਉਹ
ਉਹਦਾ ਗੁਰੂ ਵੀ ਬਗਲਾ ਭਗਤ ਹੈ, ਉਹ ਕਿਹੜਾ ਘੱਟ ਹੈ? ਗੁਰੂ ਚੇਲਾ ਲਾਲ ਜੀ ਦੋਨੋਂ ਖੇਲੇ ਦੋ, ਉਹ ਕਹਿੰਦੇ ਨਾ ਇੰਨੇ ਹਜ਼ਾਰ ਰੁਪਈਆ ਲੱਗੂਗਾ ਅਖੰਡ ਪਾਠ ਜੇ ਅਕਾਲ ਤਖ਼ਤ 'ਤੇ ਕਰਾਉਣਾ। ਪਹਿਲਾਂ ਹੀ ਫੀਸ ਵਧਾ ਦਿੱਤੀ ਉਹਨਾਂ ਨੇ, ਲੋਕ ਜੋ ਜ਼ਿਆਦਾ ਨੇ ਫੀਸ ਵਧਾ ਦਿੱਤੀ, ਫਿਰ ਇੰਨੇ ਸਾਲ ਨਹੀਂ ਆਉਣਾ ਨੰਬਰ। ਕਿੱਡਾ ਤਕੜਾ ਬਿਜਨਸ ਬਣਾਇਆ ਹੋਇਆ, ਕਿਉਂ ਨਹੀਂ ਕਹਿੰਦੇ ਵੀ ਇੱਥੇ ਕੀ ਫਾਇਦਾ ਵੀ ਪਾਠ ਕਰਾਏ ਦਾ, ਕੀ ਮਿਲੂਗਾ ਤੁਹਾਨੂੰ? ਕਾਹਦੇ ਨਹੀਂ ਕਹਿੰਦੇ? ਪੈਸਾ ਆਉਂਦਾ, ਪੈਸਾ ਆਉਂਦਾ। ਹੋਰ ਗੱਲ ਉਹ ਪਤਾ ਉਹਨਾਂ ਨੂੰ ਵੀ ਗੱਲ, ਆਪ ਨਹੀਂ ਕਰਾਉਂਦੇ ਪੈ ਉੱਥੇ ਅਖੰਡ ਪਾਠ, ਆਪ ਕਦੇ ਇਹਨਾਂ ਨੇ ਕਰਾਇਆ ਕਹਿੰਦੇ ਅਖੰਡ ਪਾਠ ਉੱਥੇ, ਆਪ ਕਦੇ ਨਹੀਂ ਕਰਾਉਂਦੇ, ਪਤਾ ਵੀ ਇੱਥੇ ਇਹੀ ਕੁਛ ਨਹੀਂ, ਸਭ ਪਤਾ ਆਪ। ਕੋਈ ਗੱਲ ਦੱਸਦੇ ਜਹਿਦਾਰ ਨੇ ਕਿਹਨੇ ਕਰਾਏ? ਪਹਿਲਾਂ ਹੀ ਕਰਾ ਲੈਂਦਾ ਵੀ ਮੈਨੂੰ ਜਹਿਦਾਰੀ ਮਿਲ ਜਾਵੇ, ਕਿਸੇ ਨੇ ਪਹਿਲਾਂ ਹੀ ਕਰਾਇਆ ਹੋਵੇ, ਕਿਸੇ ਨੇ ਨਹੀਂ ਕਰਾਇਆ। ਵੱਡੇ ਫਰੋਡੀ ਹੋ ਗਏ ਵੱਡੇ। ਐਸੇ ਸੰਤ ਨਾ ਮੋਕੋ ਭਾਵੇਂ, ਡਾਲਾ ਸੋ ਪੇਡਾ ਗਟਕਾਵੇ, ਡਾਲਾ ਸੋ ਪੇਡਾ ਗਟਕਾਵੇ। ਬੰਦਾ ਹੀ ਮਾਰ ਦਿੰਦਾ ਰਹੇ ਪੈਸੇ ਵਾਸਤੇ। ਬਾਸਣ ਮਾਂਜ ਚਰਾਵੇ ਉੱਪਰ, ਕਾਠੀ ਧੋਏ ਜਲਾਵੇ। ਕਹਿੰਦੇ ਜਿਹੜੇ ਭਾਂਡੇ ਨੇ ਨਾ ਬਾਸਣ ਹੁੰਦੇ ਨੇ, ਇਹ ਤਾਂ ਚੁੱਲ੍ਹੇ 'ਤੇ ਜੋ ਚਾੜਦੇ ਨੇ ਪਹਿਲਾਂ ਮਾਂਜਦੇ ਨੇ, ਚੁੱਲ੍ਹੇ ਨੂੰ ਵੀ ਲਿਪਦੇ ਨੇ। ਉਹਦਾ ਇੱਕ ਅਸੀਂ ਦੋ ਦੋ ਸਵਾ ਦੋ ਦੋ ਫੁੱਟ ਥੱਲੇ, ਸਵਾ ਸਵਾ ਹੱਥ, ਤਕਰੀਬਨ 2 ਫੁੱਟ ਡੂੰਘੀ ਜ਼ਮੀਨ ਪੱਟ ਕੇ, ਕਹਿੰਦੇ ਥੱਲੇ ਸੁੱਚੀ ਜ਼ਮੀਨ, ਥੱਲੇ ਸੁੱਚੀ ਹੁੰਦੀ ਹੈ, ਉਹ ਮਿੱਟੀ ਪਰੇ ਸੁੱਟ ਕੇ ਉੱਥੇ ਚੁੱਲ੍ਹਾ ਚੌਂਕਾ ਬਣਾਉਂਦੇ ਸੀ। ਐਸੇ ਵੀ ਸੀਗੇ, ਇੱਕ ਇਹ ਸੀਗੇ ਬਸ ਚੁੱਲ੍ਹਾ ਲਿਪ ਲੈਣਾ, ਬਾਸਣ ਭਾਂਡੇ ਮਾਂਜ ਕੇ ਉੱਤੇ ਰੱਖਣੇ, ਲੱਕੜੀਆਂ ਧੋ ਕੇ ਜਲਾਉਣੀਆਂ, ਕਿਸੇ ਜਾਨਵਰ ਦੀ ਬਿਠਣਾ ਕੀਤੀ ਹੋਵੇ। ਕਾਠੀ ਧੋਏ ਜਲਾਵੇ, ਲੱਕੜੀਆਂ ਧੋ ਕੇ ਜਲਣੀਆਂ, ਲੋਕਾਂ ਨੂੰ ਭਰਮ ਪੈਦਾ ਕਰਨ ਵਾਸਤੇ ਵੀ ਸ਼ਰਧਾਵਾਨ ਲੋਕ ਹੁਣ ਵੀ ਬੜੇ ਵੀ ਭਗਤ ਨੇ। ਤਾਂ ਇੱਕ ਬੰਦੇ ਨੇ ਗੁਰਮਤਿ ਦੀ ਤਾਲ ਨਹੀਂ ਹੋਇਆ ਇਹਨਾਂ 'ਚ, ਇੱਕ ਬੰਦਾ ਵੀ ਨਹੀਂ ਹੋਇਆ, ਇੱਕ ਬੰਦੇ ਨੂੰ ਗਿਆਨ ਨਹੀਂ ਹੋਇਆ ਇਹਨਾਂ 'ਚ। ਖੋਦ ਕਰੇ ਦੂਏ ਚੂਲੇ, ਖੋਦ ਕਰੇ ਉਹੀ ਆ ਗਿਆ ਨਾ, ਦੋ ਚੁੱਲੇ ਬਣਾਉਂਦੇ ਨੇ, ਇੱਕ ਨੀ ਬਣਾਉਂਦੇ ਜੀ। ਤੇ ਇੱਕ ਵਾਰ ਜੇ ਦਾਲ ਬਣਾ ਲਈ, ਸਬਜ਼ੀ ਬਣਾ ਲਈ, ਚੁੱਲ੍ਹਾ ਜੂਠਾ ਹੋ ਗਿਆ, ਰੋਟੀ ਦੂਏ ਤੇ ਬਣਾਉਣੀ ਹੈ। ਵਸਦਾ ਖੋਦ ਕਰੇ ਦੋਏ ਚੁੱਲ੍ਹੇ, ਦੋ ਚੁੱਲ੍ਹੇ ਬਣਾਉਂਦੇ ਨੇ ਜ਼ਮੀਨ ਖੋਦ ਕੇ, ਸਾਰੇ ਮਾਣ ਸਿਖਾਵੇ, ਸਾਰੇ ਮਾਣ ਸਿਖਾਵੇ। ਆ ਮਾਣ ਸਿਖਾਉਂਦੇ ਨੇ, ਮਾਣ ਤੇ ਖਿਲਾਫ਼ ਖੜੇ ਨੇ, ਮਾਣ ਦਾ ਆਦਮੀ ਉਹ ਖਾ ਜਾਂਦੇ ਨੇ ਸਬੂਤਾ, ਉਹ ਆਦਮੀ ਉਹ ਖਾ ਕੇ ਜਾਓ ਜਾਂ ਡਾਲੀ ਤੋਂ ਬੇਟਾ ਲੜਕਾ ਤਾ ਆਦਮੀ ਮਾਰਨੇ ਵਾਲੇ ਨੇ। ਮਾਣ ਸਿਖਾਵੇ ਆਇਆ ਵੀ ਜਿੱਥੇ ਦਾਣੇ ਆਣ ਕੇ ਜੀ ਬਾਜ ਨਾ, ਕੋਈ ਮਾਂ ਸਾਰੇ ਖਾਂਦੇ ਨੇ, ਕਹਿੰਦੇ ਨੇ ਅਸੀਂ ਵੈਸ਼ਨੂ ਆ, ਮਾਸ ਖਾਂਦੇ ਨੇ ਸਾਰੇ, ਜੇਤੇ ਦਾਣੇ ਆਣ ਕੇ ਜੀ ਬਾਜ ਨਾ ਕੋਈ। ਜਿਹੜੇ ਅੰਨ ਦੇ ਦਾਣੇ ਦਾਲ ਬਣਾਉਂਦੇ ਉਹ ਜੀ ਬਾਜ ਨਾ ਕੋਈ, ਮਾਸ ਇਹ ਹੋ ਗਈ ਹੈ, ਸਾਗ ਸਬਜ਼ੀ ਔਰ ਮਾਸ 'ਚ ਕੋਈ ਫਰਕ ਨਹੀਂ ਹੈ। ਫਰਕ ਉਹਨਾਂ ਵਾਸਤੇ ਜਿਹੜੇ ਬੁੱਧੂ ਨੇ, ਫਰਕ ਉਹਨਾਂ ਵਾਸਤੇ ਜਿਹੜੇ ਅਗਿਆਨੀ ਨੇ, ਫਰਕ ਉਹਨਾਂ ਵਾਸਤੇ ਜਿਹੜੇ ਮੂਰਖ ਨੇ, ਕੋਈ ਫਰਕ ਨਹੀਂ। ਗੁਰਬਾਣੀ ਨਹੀਂ ਬੰਦੀ, ਜਿਹਨਾਂ ਦਾ ਗਿਆਨ ਘੱਟ ਹੈ ਉਹਨਾਂ ਨੂੰ ਫਰਕ ਹੈ, ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਖਾਤਰ ਕੋਈ ਫਰਕ ਨਹੀਂ। ਜਿਹਨਾਂ ਦਾ ਗਿਆਨ ਅਗਿਆਨੀ ਨੇ ਉਹਨਾਂ ਵਾਸਤੇ ਅੰਮ੍ਰਿਤ ਵੇਖਿਆ 2 ਨੇ, ਜਿਹੜੇ ਗਿਆਨਵਾਨ ਨੇ ਅੰਮ੍ਰਿਤ ਵੇਖਿਆ 1 ਨੇ। ਉਹਨਾਂ ਵਾਸਤੇ ਵੇਖਿਆ ਅੰਮ੍ਰਿਤ 1 ਹੈ, ਬੁੱਝੇ ਪੁਰਖ ਜਾਣ, ਉਹਨਾਂ ਖਾਤਰ ਕੋਈ ਫਰਕ ਨਹੀਂ। ਇਹ ਸਰੀਰ ਦੇ ਖਾਣ ਵਾਲੀਆਂ ਚੀਜ਼ਾਂ ਨੇ, ਇੱਥੇ ਨਾ ਅੰਮ੍ਰਿਤ ਹੈ ਕੋਈ ਨਾ ਵੇਖਿਆ, ਸਰੀਰ ਖੁਦ ਵੇਖਿਆ ਦਾ ਬਣਿਆ। ਜਿਹੜੀ ਚੀਜ਼ ਅਮਰ ਹੀ ਨਹੀਂ ਹੈ ਉਹਨੂੰ ਅੰਮ੍ਰਿਤ ਕਿਵੇਂ ਕਹਿ ਦੋਗੇ? ਮਾਇਆ, ਮਾਇਆ 'ਚ ਕੁਛ ਵੀ ਅਮਰ ਨਹੀਂ ਹੈ, ਮਾਇਆ ਦਾ ਅੰਮ੍ਰਿਤ ਕੋਈ ਹੁੰਦਾ ਹੀ ਨਹੀਂ। ਮਸੌਦਾ ਖੋਦ ਕਰੇ ਦੂਏ ਚੁੱਲ੍ਹੇ, ਸਾਰੇ ਮਾਣ ਸਿਖਾਵੇ, ਓਏ ਪਾਪੀ ਸਦਾ ਫਿਰੇ ਅਪਰਾਧੀ, ਮੁੱਖੋਂ ਅਪਰਸ ਕਹਾਵੇ, ਅਪਰਸ ਕਹਾਵੇ। ਪਾਪੀ ਨੇ, ਅਪਰਾਧੀ ਨੇ, ਅਪਰਾਧ ਕਰਦੇ ਨੇ, ਪਾਪ ਕਰਦੇ ਨੇ, ਕਪਟੀ ਨੇ, ਫਿਰਦੇ ਨੇ ਇੱਧਰ ਉੱਧਰ, ਸਦਾ ਅਪਰਾਧ ਕਰਦੇ ਨੇ, ਉਹ ਕਹਿੰਦੇ ਨੇ ਅਸੀਂ ਅਪਰਸ, ਸਾਨੂੰ ਜੇ ਹੱਥ ਛੂਹ ਨਾ ਦਿਓ ਅਸੀਂ ਪਿੱਟੇ ਜਾਵਾਂਗੇ। ਦੂਏ ਨੂੰ ਛੋੜ ਵੀ ਨਹੀਂ ਦਿੰਦੇ ਆਪਣੇ ਕੱਪੜੇ ਨੂੰ,
ਐ ਕਹਿੰਦੇ ਨੇ ਅਸੀਂ ਅਪਰਸਾਂ ਸਦਾ ਸਦਾ ਫਿਰੇ ਅਭਿਮਾਨੀ ਸਗਲ ਕੁਟੰਬ ਡੁਬਾਵੇ ਸਗਲ ਹਮੇਸ਼ਾ ਹੀ ਅਭਿਮਾਨੀ ਹੰਕਾਰ ਤੁਰੇ ਫਿਰਦੇ ਰਹਿੰਦੇ ਖੜੇ ਹੋ ਗਏ ਅਭਿਮਾਨ ਚ ਫਿਰਦੇ ਰਹਿੰਦੇ ਨੇ ਸਾਰਾ ਕੁਟੰਬੇ ਡੋਬਤਾ ਜਿੰਨੇ ਮੰਨਣ ਵਾਲੇ ਨੇ ਉਹਨੇ ਸਾਰੇ ਡੋਬਤੇ ਕੋਈ ਗੱਲਬਾਤ ਨਹੀਂ ਰਹਿਣ ਦਿੱਤਾ ਉਹਨਾਂ ਜਿੱਦ ਕੋ ਲਾਇਆ ਤਿੱਤ ਹੀ ਲਾਗਾ ਤੈਸੇ ਕਰਮ ਕਮਾਵੇ ਕਹੋ ਕਬੀਰ ਜਿਸ ਸਤਿਗੁਰ ਭੇਟੇ ਪੁਨਰਪ ਜਨਮ ਨਾ ਆਵੇ ਉਹ ਕਹਿੰਦਾ ਪਰਮੇਸ਼ਰ ਨੂੰ ਅਸਲ ਜਿਹਨਾਂ ਦੀ ਬੁੱਧੀ ਹੋਣੀ ਹੈ ਇਹਨਾਂ ਕਿ ਜੋ ਕਹਿੰਦੇ ਤੋਂ ਕਹਾ ਇਹਨਾਂ ਨੂੰ ਸਮਝਾ ਵੀ ਨਹੀਂ ਸਕਦੀ ਹੈ ਜਿੱਥੇ ਤੈ ਲਾਤਾ ਨਾ ਜਿੰਨੀ ਕੁ ਉਹਨੂੰ ਗਿਆਨ ਦੇ ਕੇ ਉੱਥੇ ਲੱਗਿਆ ਹੋਇਆ ਹੁਣ ਦੂਜੀ ਮਤਲਬ ਜਿਹੜਾ ਦੋ ਜਮਾਤਾਂ ਪੜ੍ਹ ਕੇ ਟੀਚਰ ਉਹ ਪ੍ਰਾਇਮਰੀ ਜੇ ਪੜ੍ਹਾਊ ਕਾਲਜ ਚ ਕਿਵੇਂ ਪੜ੍ਹਾ ਲੂ ਉਹ ਟੀਚਰ ਬਣ ਗਿਆ ਪੜ੍ਹਨਾ ਤਾਂ ਉਹਨੇ ਹੈ ਨਹੀਂ ਹੁਣ ਟੀਚਰ ਜੋ ਬਣ ਗਿਆ ਇਹ ਬਣ ਗਏ ਟੀਚਰ ਹੁਣ ਗੁਰੂ ਪੜ੍ਹਨਾ ਤਾਂ ਇਹਨਾਂ ਨੇ ਹੁਣ ਹੈ ਨਹੀਂ ਟੀਚਰ ਜਿਹੜਾ ਬਣ ਜੇ ਉਹਨੂੰ ਪੜ੍ਹਨਾ ਔਖਾ ਉਹ ਜਿੱਥੇ ਲਾ ਕੇ ਹੁਣ ਕਹਿੰਦੇ ਇੱਥੇ ਲੱਗੇ ਰਹਿਣਗੇ ਜਿੱਤ ਕੋ ਲਾਇਆ ਤਿੱਤ ਹੀ ਲਾਗਾ ਇੱਥੇ ਲੱਗਿਆ ਹੁਣ ਹੋਰ ਕੀ ਲੱਗਦਾ ਜਨਮ ਸਹੀ ਕਹੋ ਕਬੀਰ ਜਿਸ ਸਤਿਗੁਰ ਭੇਟੇ ਪੁਨਰਪ ਜਨਮ ਨਾ ਆਵੇ ਜੇ ਸਤਿਗੁਰ ਜੀ ਨੂੰ ਸੱਚ ਦਾ ਗਿਆਨ ਮਿਲ ਜਾਵੇ ਉਹ ਦੁਬਾਰਾ ਜਨਮ ਉਹਦਾ ਨਹੀਂ ਹੁੰਦਾ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੱਚ ਕੀ ਹੁੰਦਾ ਇਹਦਾ ਝੂਠ ਨਾਲ ਜੁੜੇ ਹੋਏ ਲੱਕੜੀਆਂ ਕੀ ਹੈ ਝੂਠ ਚੁੱਲ੍ਹੇ ਕੀ ਹੈ ਝੂਠ ਧਰਤੀ ਕੀ ਹੈ ਝੂਠ ਅਪਰਸ਼ ਸਪਰਸ਼ ਕੀ ਹੈ ਸਰੀਰ ਦਾ ਝੂਠ ਖਾਣਾ ਪੀਣਾ ਕੀ ਹੈ ਝੂਠ ਇਹਦਾ ਝੂਠ ਨਾਲ ਜੁੜੇ ਹੋਏ ਨੇ ਝੂਠ ਦਾ ਹੀ ਹੰਕਾਰ ਝੂਠ 'ਚ ਪੈਦਾ ਕੀ ਉਹਨਾਂ ਦੀ ਹੰਕਾਰ ਭਗਤੀ ਕੀ ਝੂਠੀ ਅਗਿਆਨਤਾ ਦੀ ਇਹੋ ਜਿਹੀ ਗੱਲ ਹੈ ਇਹਨਾਂ ਕੋਲ ਸੱਚ ਵਾਲਾ ਇਹਨੂੰ ਆਤਮ ਗਿਆਨੀ ਹੈ ਹੀ ਨਹੀਂ ਆਤਮਾ ਬਾਰੇ ਗੱਲੇ ਨਹੀਂ ਕਰਦੇ ਇਸ ਕਰਕੇ ਇਹ ਸਦਾ ਅਪਰਾਧੀ ਨੇ ਤੁਰੇ ਫਿਰਦੇ ਨੇ।